दसो साहब करें हो भी सकता है नहीं भी हो सकता है की मतलब मतलब थोड़े स्टेटस से डिपेंड करता है जे तो तुम कोई सीनियर अफसर हो फिर तो करे ही ने जे है डिपार्टमेंट के कोई जूनियर अफसर फिर भाई पूछ के दस देना दस यार जे मैं सीनियर अफसर हों तो मैं घरे थोड़ी आंदा फिर तो साहब मेरे घर आते ना मतलब ऑल दैट क्लियर तुम बड़ी जूनियर जी किस्म के अफसर हो फिर जूनियर अफसरों को सर घरे नहीं मिलते दफ्तर गल करो ओ यार कल मैं सारा दिन दफ्तर बैठा रहा पर साहब मिले नहीं मैं सोचा चलो घर जाके गल कर लें हैं छोटा जहा गिफ्ट सी दरअसल गिफ्ट देख के मेरा मन पसी जाता मैं बड़ी नरम जे दिल का इंसान हाँ पर जोड़े सर ने गिफ्ट रिश्वत समझते हैं सस्पेंड भी कर सकते हैं यार होर कि सस्पेंड कर देने हैं मैं तो पहले ही सस्पेंडेड हाँ वेरी गुड मेरा मतलब दलेर आदमी हो दलेर सिंह मिले हो साढ़े पिंड दे लगते हो कंबड़ा बंद करो फर्स्ट ऑफ ऑल यू टेल मी के मेरे शूज पॉलिश क्यों नहीं हुए सारे इसलिए तो एडवांस च कंब रहे हैं जी ये जवान कौन है भाई मैं सर नमस्ते सर ये की नाम होया भाई नाम नहीं नाम मेरा मंगत राय जी जनाब लिए एक छोटा जहा गिफ्ट गिफ्ट मीन्स रिश्वत नहीं सर रिश्वत नहीं ओ दिवाली आ रही है ना दिवाली एक दिवाली तो होने लग के गई है एक नवी दिवाली चल रही है विसाखी आ रही है चलो कोई नहीं विसाखी च एडजस्ट कर लेंगे एडजस्ट अख मीन्स रिश्वत कुत्ता किथे है कुत्ता कुत्ता दा सर तुहानू पता ही है भी ओदे ओह यस कुत्ते दे तां दंद खराब है नो प्रॉब्लम मैं आप ही पै जांदा ओए तेरी हिम्मत कितना पाई एस एस सिद्धू आई एस नू रिश्वत ऑफर करन दी ना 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 सर नौकर ली तुसी दसे नहीं नौकर ली कादा तोहा भाई सर साडे पिंड बर्बादपुरा तो ने उथे पहली बार किसी तरक्की हुई है जी ओह दैट्स ग्रेट मुबारक होवे बे हैं सेलिब्रेट करो दलेर सिंह इन्हां नू सत्तू कोल के पियो जेड़े पिंडो आए ने ओके मैं ऑफिस जा रहा सर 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 मैनू तुहाडे नाल भी जरा काम सीगा नो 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 काम नो काम कर कोई काम नहीं जेड़ा काम है ऑफिस आके मिलो ठीक है दलेर सिंह ऑफिस फोन कर दियो के साहब दफ्तर ली करों चल चुके जे साहब ना गल करनी है तो उन्हें तो पहला ऑफिस पहुंचो हाँ राम सिंह ओ राम सिंह ओ मैं क्या जी मैनू इन्नी उच्ची उच्ची आवाजा ना मारा करो आफ्टर ऑल मैं सीनियर पीएन ना यार तेनू तीन तीन आवाजा मारनिया पैंदियां तां तू हौली हौली तुर के आउना ओ सीनियर पीएन होने के नाते मैनू पहलियां दो आवाजा तां इग्नोर करनिया पैंदियां शट अप अपनी सीनियरिटी साहब नूं समझाई हुण ही घरों फोन आया चल चुके ने किसे भी वक्त पहुंचदे होने जल्दी तू मीं साफ करा मेरा ओए ओ सॉरी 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 मैं जाके पहले ना पानी लिया ना साहब ने आंधे दवाई खानी है तो तुसी आऊं करो मेज साफ करो तो मैं पानी लिया ओए की बकवास कर रहे ओ चलो मेज मैं साफ कर लेना पानी तुसी ले आओ मैं कहना तू अपनी औकात च रह औकात तो उदो पता चलती है जो साहब कुर्सी ते बैठे होंदे ने मैं बहुत वड़े वड़े चेयरमैन सैकटरियां दा पीए रह चुक्या एक बार मैं किसी पॉइंट ते अड़ जावां तां फिर सिद्धू तां की सिद्धू दा प्यो ही मैनू ओह तो हिला नहीं सकदा की हो रिहा गुड मॉर्निंग सर गुड मॉर्निंग तो ठीक है तुसी मेरे फादर साहब बारे जिक्र कर रहे सी कुछ सर मैं ये कह रहा सी कि एक्चुअली तुसी मेरे फादर वर्ग ही हो मैं अपने फादर तो भी इतना कुछ नहीं सीखा सर जो थोड़े तो सीखा सर सीट प्लीज राम सिंह पानी किथे है मैं लैण चले सी जी हुणे तैनू किन्नी बार कहया कि मेरे आउण तो पहला पानी इथे होना चाहिए मैं हुण लेना सर असिस्टेंट कमिश्नर नाल गल करो की दी गल करवावा सर पीएम दी अच्छा सर मेरी गल करोगे होर की दी करवाओगे सॉरी सर हाँ जी हेलो हाँ कमिश्नर साहब गल करेंगे क्लीन इट और गंदा करता हाँ जी मिश्रा जी हाँ गुड मॉर्निंग मैं तुम्हें पहले भी दस कि अपने टैक्स के टारगेट पूरे नहीं हो रहे जेड़ा भी टैक्स चोरी करता तो मैं सख्ती नाल पेश आओ आई वॉन्ट रिजल्ट्स ओके ये सर मंगत राय ईटीओ जलंधर थोड़ा मिलना चाहते हैं सवेर तो वेट कर रहे हैं सर सवेर का कदों तक 5 बजे आया पर बात फिर दिन आया सी जब 9 बजे ऑफिस लगता 9:10 ते मैं आ गया कदों का आया सवेर तो नहीं सर एक्चुअली आज सवेर तो नहीं कल सवेर तो बैठे फिर कल क्यों नहीं मिलाया उन्होंने
ਐਕਚੁਅਲੀ ਸਰ ਕੱਲ੍ਹ ਆਪ ਜੀ ਮੀਟਿੰਗ 'ਚ ਬਿਜ਼ੀ ਸਨ ਅਤੇ ਦੁਪਹਿਰੇ ਪੋਇਟਰੀ ਲਿਖ ਰਹੇ ਸਨ ਤਾਂ ਮੈਂ ਤੁਹਾਨੂੰ ਡਿਸਟਰਬ ਕਰਨਾ ਮੁਨਾਸਿਬ ਨਹੀਂ ਸਮਝਿਆ ਸਰ। ਕੱਲ੍ਹ ਬਸ ਦੁਪਹਿਰ ਵੈਸੇ ਬੈਠੇ ਬੈਠੇ ਮੂਡ ਬਣ ਗਿਆ, ਦੋ ਲਾਈਨਾਂ ਬਹੁਤ ਅੱਛੀਆਂ ਆਈਆਂ ਬੇਟੇ ਘਰ। ਬੈਠੋ ਬੇਟੇ ਇੱਧਰ ਆ ਜਾਓ, ਚੇਅਰ ਆ ਚੇਅਰ ਆ ਘੁੰਮਾ ਲਓ ਇਹਨੂੰ, ਹਾਂ ਇੱਧਰ ਘੁੰਮਾ ਲਓ, ਹਾਂ। ਅੱਛਾ ਜਿਹੜੀਆਂ ਕੱਲ੍ਹ ਦੋ ਲਾਈਨਾਂ ਬਣੀਆਂ ਨਾ ਉਹਦੇ ਕੱਲ੍ਹ ਸ਼ੁਰੂ ਕੀਤਾ ਦੁਪਹਿਰ ਹੀ, ਇੱਥੇ ਮੂਡ ਬਣ ਗਿਆ ਬਸ। ਤੇਰੇ ਦਿੱਤੇ ਜ਼ਖਮਾਂ ਚੋਂ ਅੱਜ ਤੱਕ ਵੀ ਧੂੰਆਂ ਨਿਕਲ ਰਿਹਾ ਹੈ, ਹੋ ਨਾ ਜਾਣ ਕਿਤੇ ਫੇਰ ਹਰੇ, ਇੱਕ ਵਾਰ ਆ ਕੇ ਨਮਕ ਛਿੜਕ ਜਾ। ਕੀ ਸ਼ੇਰ ਲਿਖਿਆ ਸਰ, ਕੀ ਬਾਤ ਹੈ, ਬਹੁਤ ਹੀ ਵਧੀਆ ਆਈਡੀਆ ਸਰ। ਇਹ ਬਸ ਸਵੇਰੇ ਬ੍ਰੇਕਫਾਸਟ ਕਰਦੇ ਕਰਦੇ ਲਾਸਟ ਲਾਈਨ ਬਣੀ, ਇੱਕ ਵਾਰ ਆ ਕੇ ਨਮਕ ਛਿੜਕ ਜਾਓ, ਨਮਕਦਾਨੀ ਅੱਜ ਫੜੀ, ਉੱਥੋਂ ਆਈਡੀਆ ਆ ਗਿਆ, ਮੈਂ ਸ਼ੇਅਰ ਕੰਪਲੀਟ ਕਰ ਦਿੱਤਾ। ਸਰ ਆਹ ਨਾਸ਼ਤੇ ਵਕਤ ਮਿਰਜ਼ਾ ਗਾਲਿਬ ਨੂੰ ਵੀ ਕਦੇ ਸ਼ੇਅਰ ਲਿਖਣ ਦਾ ਆਈਡੀਆ ਨਹੀਂ ਆਇਆ ਹੋਣਾ। ਵੈਲ ਹੀ ਵਾਸ ਅ ਵੈਰੀ ਗ੍ਰੇਟ ਪੋਇਟ ਐਕਚੁਅਲੀ, ਪਰ ਹੋ ਸਕਦਾ ਕਦੀ ਗਾਲੇ ਸਾਹਿਬ ਨਾਸ਼ਤੇ ਦੇ ਟਾਈਮ ਉੱਠੇ ਹੀ ਨਾ ਹੋਣ। ਸਰ ਆਪਾਂ ਇੰਨੀ ਪੋਇਟਰੀ ਲਿਖ ਲਈ, ਆਪਾਂ ਨੂੰ ਇੰਨੇ ਸ਼ੇਅਰ ਲਿਖ ਲਏ, ਕਿਉਂ ਨਾ ਇੱਕ ਬੁੱਕ 'ਚ ਪਵਾ ਲਈਏ। ਨਾਟ ਅ ਬੈਡ ਆਈਡੀਆ, ਬਟ ਪ੍ਰੋਬਲਮ ਇਜ਼ ਦਿਸ ਮਿਸਟਰ ਮੋਹਨ ਲਾਲ, ਕਿ ਆਪਣੀ ਕਿਤਾਬ ਪੜ੍ਹੇਗਾ ਕੌਣ? ਤੁਸੀਂ ਫਰੈਂਕ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਗੈਟ ਅਪ, ਖੜੇ ਹੋ ਜਾਓ, ਚੇਅਰ ਉੱਧਰ ਰੱਖੋ ਜਿੱਧਰ ਸੀਗੀ, ਯੂ ਗੋ ਐਂਡ ਡੂ ਯੋਰ ਵਰਕ, ਹਾਂ ਠੀਕ, ਲਿਬਰਟੀ ਲੈ ਜਾਂਦੇ। ਮੰਗਤ ਰਾਏ ਸਰ ਈਟੀਓ ਜਲੰਧਰ, ਕੌਣ ਮੰਗਤ? ਹਾਂ ਭੇਜੋ ਉਹਨੂੰ, ਠੀਕ ਹੈ ਸਰ। ਹਾਂ ਜੀ ਮਹਾਜਨ ਸਰ, ਗੁੱਡ ਮਾਰਨਿੰਗ, ਅਖਬਾਰ ਪੜ੍ਹੀ ਅੱਜ ਦੀ? ਹਿਮਾਚਲ 'ਚੋਂ ਦੋ ਟਰੱਕ ਸ਼ਰਾਬ ਦੇ ਪੰਜਾਬ 'ਚ ਸਮਗਲ ਹੁੰਦੇ ਫੜੇ ਗਏ, ਪਹਿਲਾਂ ਫੜੇ ਗਏ ਫਿਰ ਪੈਸੇ ਲੈ ਕੇ ਛੱਡ ਦਿੱਤੇ ਗਏ, ਕਿਹੜੇ ਅਫਸਰਾਂ ਨੇ ਫੜੇ, ਕਿਹਨਾਂ ਨੇ ਛੱਡੇ, ਮੈਨੂੰ ਡਿਟੇਲਸ ਚਾਹੀਦੀਆਂ ਸਾਰੀਆਂ। ਆਈ ਡੋਂਟ ਵਾਂਟ ਵਿਸਕੀ, ਆਈ ਵਾਂਟ ਐਕਸ਼ਨ ਓਨਲੀ। ਗੁੱਡ ਮਾਰਨਿੰਗ ਸਰ। ਹਾਂਜੀ ਗੁੱਡ ਮਾਰਨਿੰਗ, ਓ ਮੁਬਾਰਕ ਹੋਵੇ ਜੀ, ਹੈਂ ਕੰਗ੍ਰੈਚੁਲੇਸ਼ਨਸ, ਬੈਠੋ। ਪ੍ਰਮੋਸ਼ਨ ਹੋਈ ਨਾ ਤੁਹਾਡੀ? ਨਹੀਂ ਸਰ, ਪ੍ਰਮੋਸ਼ਨ ਐਕਚੁਅਲੀ ਹੋਈ ਹੈ ਸੰਗਤ ਰਾਏ ਦੀ, ਮੇਰਾ ਨਾਮ ਹੈ ਮੰਗਤ ਰਾਏ, ਤੁਸੀਂ ਮੈਨੂੰ ਸਰ ਸਸਪੈਂਡ ਕੀਤਾ ਹੋਇਆ। ਕਿਹੜੇ ਕੇਸ ਵਿੱਚ? ਸਰ ਤੁਹਾਡਾ ਦਾਸ ਇੱਕ ਛੋਟੀ ਜਿਹੀ ਰਿਸ਼ਵਤ ਲੈਂਦੇ ਫੜਿਆ ਗਿਆ ਸੀਗਾ, ਸਿਰਫ 20,000 ਰੁਪਏ। ਖੜੇ ਹੋ ਜਾਓ। ਹਾਊ ਡੇਅਰ ਯੂ, ਕਿਦਾਂ ਹਿੰਮਤ ਭਾਈ ਮੇਰੇ ਸਾਹਮਣੇ ਬੈਠਦੀ ਤੁਹਾਡੀ? ਸਰ ਐਕਚੁਅਲੀ ਮੈਂ ਇਹੀ ਐਕਸਪਲੇਨ ਕਰਨਾ ਚਾਹੁੰਦਾ ਸੀ। ਆਈ ਡੋਂਟ ਵਾਂਟ ਐਨੀ ਐਕਸਪਲੇਨੇਸ਼ਨ, ਓਕੇ? ਐਕਸਪਲੇਨ ਕਰਿਓ ਇਨਕੁਆਇਰੀ ਕਮੇਟੀ ਨੂੰ। ਸਰ ਮੈਨੂੰ ਫਸਾਇਆ ਗਿਆ, ਮੈਂ ਜਸਟ ਲੀਵ ਮਾਈ ਆਫਿਸ ਸਰ, ਜ਼ਬਰਦਸਤੀ ਗੈਟ ਆਊਟ ਆਫ ਹੇਅਰ। ਹੈਲੋ। ਹਾਂਜੀ ਕੀ ਹੋ ਰਿਹਾ? ਕਿਉਂ ਕੁਝ ਹੋਣਾ ਸੀ ਇੱਥੇ? ਮੈਂ ਤਾਂ ਵੈਸੇ ਪੁੱਛਿਆ ਵੀ ਉਹ ਭਜਨ ਸਿੰਘ ਹੋਣਾ ਨੇ ਆਪਣੇ ਬੇਟੇ ਦੀਆਂ ਫੋਟੋਆਂ ਭੇਜਣੀਆਂ ਸੀ ਆਪਣੀ ਟਿੰਮੀ ਵਾਸਤੇ। ਆਹੋ ਮਿਲ ਗਈਆਂ ਫੋਟੋਆਂ, ਮੈਂ ਹੁਣੇ ਵਿਖਾਣ ਲੱਗਿਆ ਟਿੰਮੀ ਨੂੰ। ਦੈਟਸ ਗ੍ਰੇਟ, ਟਿੰਮੀ ਨੂੰ ਫੋਟੋਆਂ ਦਿਖਾ ਲਓ ਤੁਸੀਂ, ਅਗਰ ਟਿੰਮੀ ਨੂੰ ਪਸੰਦ ਆਉਂਦਾ ਲੜਕਾ ਤੇ ਲੈਟ ਮੀ ਨੋ, ਆਪਾਂ ਸੰਡੇ ਨੂੰ ਬੁਲਾ ਲੈਂਦੇ ਉਹਨਾਂ ਨੂੰ। ਹਾਂ ਚੰਗਾ, ਓਕੇ। ਟਿੰਮੀ ਆ ਕੁਝ ਫੋਟੋਆਂ ਆ ਮੁੰਡੇ ਦੀਆਂ ਰਿਸ਼ਤੇ ਵਾਸਤੇ, ਵੇਖ ਜਰਾ। ਮਾਂ ਮੈਨੂੰ ਕੋਈ ਆਹ ਮੁੰਡਾ ਨਹੀਂ ਚਾਹੀਦਾ, ਆਈ ਵਾਂਟ ਸਮਵਨ ਡਿਫਰੈਂਟ, ਆਈ ਵਾਂਟ ਸਮਵਨ ਡਿਫਰੈਂਟ। ਹੈ ਕਿਉਂ, ਮੁੰਡੇ ਦੇ ਕੋਈ ਸਿੰਘ ਨਿਕਲੇ ਹੋਣੇ ਚਾਹੀਦੇ ਜਾਂ ਪੂਛ ਹੋਣੇ ਚਾਹੀਦੇ ਬਾਂਦਰ ਵਾਕਨ, ਡਿਫਰੈਂਟ ਦੀ ਲੱਗਦੀ। ਆਈ ਮੀਨ ਮੈਂ ਟ੍ਰੈਡੀਸ਼ਨਲ ਵਿਆਹ ਨਹੀਂ ਕਰਾਉਣਾ ਚਾਹੁੰਦੀ, ਆਈ ਵਾਂਟ ਸਮਥਿੰਗ ਡਿਫਰੈਂਟ ਮਾਮ। ਠੀਕ ਹੈ, ਡਿਫਰੈਂਟ ਬਾਅਦ 'ਚ ਸੋਚਾਂਗੇ, ਪਹਿਲੇ ਫੋਟੋਆਂ ਵੇਖ ਲੈ, ਪਸੰਦ ਕਰ ਲੈ, ਬਾਕੀ ਗੱਲਾਂ ਬਾਅਦ 'ਚ ਸੋਚਾਂਗੇ। ਉਹ ਹੋਰ ਆਰਾਮ ਨਾਲ ਦੇਖ ਲੈ ਕੀ ਕਰਦੀ ਹੈ। ਮਾਮ ਇਹ ਤਾਂ ਵਾਕਈ ਡਿਫਰੈਂਟ ਹੈ, ਆਈ ਮੀਨ ਨੋ ਹਾਰਮ ਇਨ ਮੀਟਿੰਗ, ਪਰ ਇਸ ਨੂੰ ਮਿਲਣ ਲਈ ਵੀ ਆਈ ਵਾਂਟ ਸਮਥਿੰਗ ਡਿਫਰੈਂਟ। ਗੱਲ ਹੋ ਗਈ ਜਨਾਬ, ਆ ਜਰਾ ਕਰ ਸਾਹਿਬ ਨਾਲ ਗੱਲ। ਨਮਸਤੇ ਜਨਾਬ। ਹਾਂ ਵੀ ਇਹ ਟਰੱਕ ਵਿੱਚ ਕੀ ਭਰਿਆ ਹੋਇਆ? ਟਰੱਕ ਤਾਂ ਬਸ ਸਮਝੋ ਬਿਲਕੁਲ ਖਾਲੀ ਆ ਜੀ। ਬਿਲਕੁਲ ਖਾਲੀ ਆ, ਓਏ ਦੇਖਣ ਨੂੰ ਤਾਂ ਭਰਿਆ ਲੱਗਦਾ। ਇਹ ਤਾਂ ਤੁਹਾਡੇ ਦੇਖਣ 'ਤੇ ਡਿਪੈਂਡ ਕਰਦਾ ਜੀ, ਵੈਸੇ ਤਾਂ ਟਰੱਕ ਬਿਲਕੁਲ ਖਾਲੀ ਆ, ਪਰ ਜੇ ਤੁਸੀਂ ਇੰਨੇ ਗੁੱਸੇ ਨਾਲ ਵੇਖੋਗੇ ਤਾਂ ਤੁਹਾਨੂੰ ਤਾਂ ਖਾਲੀ ਟਰੱਕ ਵੀ ਭਰਿਆ ਹੀ ਲੱਗੂਗਾ। ਜ਼ਿਆਦੀਆਂ ਬਜ਼ਾਰਤਾਂ ਨਾ ਪਾ, ਇਹ ਦੱਸ ਵੀ ਇਹਦੇ ਵਿੱਚ ਹੈ ਕੀ ਆ? ਜਨਾਬ ਫਰਨੀਚਰ ਆ ਜੀ, ਅਸੀਂ ਫਗਵਾੜੇ ਤੋਂ ਦਿੱਲੀ ਦਾ ਗੇੜਾ ਲੈ ਕੇ ਜਾ ਰਹੇ। ਟੈਕਸ ਦੇ ਕਾਗਜ਼ ਵਿਖਾਓ। ਟੈਕਸ ਤਾਂ ਆਪਾਂ ਹਮੇਸ਼ਾ ਭਰ ਕੇ ਚੱਲੀਦਾ ਜਨਾਬ, ਪਰ ਮੇਰੇ ਕੋਲ ਇੱਕ ਸਪੈਸ਼ਲ ਪਾਸ ਵੀ ਹੈਗਾ। ਸਪੈਸ਼ਲ ਪਾਸ? ਹਾਂ ਹਾਂ, ਤੁਸੀਂ ਚੈੱਕ ਕਰ ਲਓ, ਵੇਖ ਲਓ। ਹਾਂ ਕੀ ਆ ਓਏ, ਉਹ ਇਹਦੇ 'ਤੇ ਤਾਂ ਸਿਰਫ ਜੀਜਾ ਜੀ ਲਿਖਿਆ ਹੋਇਆ। ਉਹ ਚਲੋ ਜਾਓ ਵੀ, ਜਾਣ ਦੋ, ਕਾਗਜ਼ ਪੂਰੇ ਆ। ਠੀਕ ਹੈ ਨਾ ਜੀ, ਨਮਸਤੇ ਜਨਾਬ। ਨਮਸਤੇ ਜੀ। ਨਮਸਤੇ ਜਨਾਬ, ਇਹ ਕਿਹੜਾ ਸਪੈਸ਼ਲ ਪਾਸ ਹੋਇਆ?
ਤੇ ਜੀਜਾ ਜੀ ਕੌਣ ਹੈ? ਤੁਸੀਂ ਹਾਲੇ ਨਵੇਂ ਇੰਸਪੈਕਟਰ ਭਰਤੀ ਹੋਏ ਹੋ। ਜਿਹੜੇ ਬੰਦੇ ਨੂੰ ਜੀਜੇ ਜੀ ਦਾ ਨਹੀਂ ਪਤਾ ਉਹ ਤਾਂ ਮਹਿਕਮੇ 'ਚ ਨੌਕਰੀ ਨਹੀਂ ਕਰ ਸਕਦਾ। ਨੌਕਰੀ ਨਹੀਂ ਕਰ ਸਕਦਾ ਜੀਜਾ ਜੀ? ਇਸ ਕਰਕੇ ਉਦਣ ਜਿਹੜਾ ਸ਼ਰੀਫ ਗਰਮ ਸਰਦ ਹੁੰਦਾ ਫੋਨ ਚੱਕਦੇ ਐਵੇਂ ਕਿਤੇ ਤੁਹਾਨੂੰ ਵੱਲ ਪੈ ਜੇ। ਕੌਣ ਮਰ ਗਿਆ ਜੀ? ਮਾਈ ਵਾਈਫ। ਵਾਈਫ? ਅਰੇ ਪੀ ਐਨ ਯਾਰ। ਨਹੀਂ ਯਾਰ ਕੋਈ ਨਹੀਂ ਮਰਿਆ। ਓਕੇ ਹਾਂ ਕੀ ਹੈ? ਮੇਰਾ ਮੂੰਹ ਕੀ ਦੇਖ ਰਹੇ? ਜਾ ਕੇ ਰਿਸੀਵ ਕਰੋ ਉਹਨਾਂ ਨੂੰ। ਮੇਰਾ ਮੂੰਹ ਬਹੁਤ ਵਾਰੀ ਵੇਖਿਆ, ਜਾਓ ਚੀਜ਼ਾਂ ਨੂੰ ਰਿਸੀਵ ਕਰੋ ਜਾ ਕੇ। ਅੱਛਾ ਮਾਂ ਜੀ, ਤੁਸੀਂ ਵੀ ਸ਼ਾਮ ਲਈ ਕੋਈ ਵਧੀਆ ਜਿਹਾ ਸੂਟ ਕੱਢ ਕੇ ਪ੍ਰੈਸ ਕਰਾ ਲਓ ਪਾਉਣ ਲਈ। ਬੇਟਾ, ਉਹਨਾਂ ਨੇ ਸਾਡੀ ਟਿੰਮੀ ਨੂੰ ਰਿਸ਼ਤੇ ਲਈ ਦੇਖਣ ਆਉਣਾ, ਨਾ ਕਿ ਮੈਨੂੰ। ਟਿੰਮੀ ਤਾਂ ਪਸੰਦ ਆਈ ਜਾਣੀ ਹੈ ਜੀ, ਕਿਤੇ ਦਾਦੀ ਪਿੱਛੇ ਰਿਸ਼ਤਾ ਨਾ ਰਹਿ ਜੇ। ਬਹੁਤੀ ਬਕਵਾਸ ਨਾ ਕਰ, ਉਹ ਗਮਲਾ ਚੁੱਕ ਪੌੜੀਆਂ ਦੇ ਵਿਚਕਾਰ ਰੱਖਿਆ ਹੋਇਆ, ਕੋਈ ਡਿੱਗ ਪਏਗਾ? ਜੇ ਮੁੰਡਾ ਆਉਂਦੇ ਗਮਲੇ ਨਾਲ ਲੜ ਕੇ ਡਿੱਗ ਪਵੇ ਤਾਂ ਕਿੰਨਾ ਡਿਫਰੈਂਟ ਸਵਾਗਤ ਹੋਊਗਾ। ਮਾਮ, ਆਈ ਵਾਂਟ ਸਮਥਿੰਗ ਡਿਫਰੈਂਟ ਲਾਈਕ ਦਿਸ। ਟਿੰਮੀ, ਅਕਲ ਕਰ, ਫਾਲਤੂ ਨਹੀਂ ਬੋਲੀਦਾ, ਗੱਲਾਂ ਮਾਰਨ ਨਾਲ ਚੰਗਾ ਕੋਈ ਸਾਫ ਸਫਾਈ 'ਚ ਹੱਥ ਮੁੰਡਾ। ਦਲੇਰ ਸਿੰਘ! ਹਾਂਜੀ? ਆ ਪਹਿਲਾਂ ਜਿਹੜਾ ਸੱਪ ਤੇ ਨਿਓਲਾ ਟੰਗੇ ਨਾ ਕੰਨ ਨਾਲ, ਇਹਨੂੰ ਲਾ ਕੇ ਬਾਹਰ ਮਾਰ। ਖਬਰਦਾਰ ਖਬਰਦਾਰ ਜੇ ਕਿਸੇ ਨੇ ਇਹਨੂੰ ਹੱਥ ਲਾਇਆ ਤੇ। ਕੀ ਗੱਲ ਜੀ, ਵੱਢਦੇ ਆ? ਆਹੋ ਵੱਢਦੇ ਆ। ਇਹ ਜੀਜਾ ਜੀ ਆਪ ਲੈ ਕੇ ਆਏ ਸੀ ਕਲਕੱਤੇ ਤੋਂ? ਡੈਡ ਦੇ ਜੀਜਾ ਜੀ ਨੂੰ ਕੋਈ ਹੋਰ ਚੀਜ਼ ਨਹੀਂ ਮਿਲੀ ਕਲਕੱਤੇ ਤੋਂ ਲਿਆਉਣ ਨੂੰ, ਲੜਦੇ ਹੋਏ ਸੱਪ ਤੇ ਨਿਓਲਾ। ਆਈ ਥਿੰਕ ਹੀ ਟ੍ਰਾਈ ਟੂ ਬੀ ਡਿਫਰੈਂਟ। ਕਿਉਂ ਨਾ ਆਪਾਂ ਇਹਨੂੰ ਕਿਸੇ ਬਹਾਨੇ ਨਾਲ ਬਾਹਰ ਸੁੱਟ ਦਈਏ। ਐਂ ਕਰਦੇ ਜੀ, ਮੈਂ ਇਹਨੂੰ ਕਿਤੇ ਦੂਰ ਨਹਿਰ ਸਿੱਟੇ ਨਾ, ਜਦੋਂ ਜੀਜਾ ਜੀ ਆਉਣਗੇ ਉਹਨਾਂ ਨੂੰ ਕਹਿ ਦਾਂਗੇ ਵੀ ਰਾਤ ਲਾਈਟ ਚਲੀ ਗਈ ਸੀ ਤੇ ਬਿੱਲੀ ਚੂਹਾ ਸਮਝ ਕੇ ਖਾ ਗਈ। ਬੀਬੀ ਜੀ, ਐਸਾ ਕਰਤ ਹੈ, ਇਹ ਸਾਂਪ ਔਰ ਨੇਵਲੇ ਮੇ ਆਲੂ ਡਾਲ ਕੇ ਮਿਕਸ ਵੈਜ ਬਣਾ ਲਈ ਥਾ, ਬੜਾ ਮਜ਼ਾ ਆਈ। ਤੂੰ ਚੁੱਪ ਕਰ ਦਾਦੇ ਮੋਣੀ ਜਹੀ, ਤੂੰ ਚੁੱਪ ਕਰਕੇ ਆਪਣਾ ਸਾਫ ਸਫਾਈ ਕਰ ਜਿਹੜਾ ਕਰਨ ਲੱਗਿਆ ਹੋਇਆ। ਆ ਸੁੱਟੇ ਨਾਲ ਕਿਤੇ ਜੀਆ ਹੀ ਮਾਈਂਡ ਹੀ ਨਾ ਕਰ ਜਾਣ। ਦੇਖੋ ਜੀ, ਸੋਚਣ ਵਾਲੀ ਗੱਲ ਇਹ ਹੈ ਕਿ ਮੰਗਤ ਰਾਏ ਆਪਣਾ ਦੋਸਤ ਆ, ਇਹਨੂੰ ਆਪਾਂ ਬਚਾਉਣਾ ਕਿਵੇਂ? ਟਰਾਈ ਟੂ ਅੰਡਰਸਟੈਂਡ ਜੀਜਾ ਜੀ, ਇੱਕ ਵਾਰੀ ਸਸਪੈਂਡ ਕਰਨਾ ਪਏਗਾ ਇਹਨਾਂ ਨੂੰ। 20,000 ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜੇ ਗਏ। ਮੈਂ ਇਹਨੂੰ ਸਮਝਾਤਾ ਹੈ ਕਿ ਸ਼ਰਿਆਮ ਰਿਸ਼ਵਤ ਨਹੀਂ ਲਈਦੀ, ਥੋੜ੍ਹਾ ਉੱਲਾ ਰੱਖ ਲਿਆ। ਦੇਖੋ ਜੀਜਾ ਜੀ, ਇਹ ਕੇਸ ਮੰਤਰੀ ਸਾਹਿਬ ਦੀ ਨੌਲੇਜ ਵਿੱਚ ਹੈ, ਆਈ ਐਮ ਹੈਲਪਲੈਸ। ਪਰ ਸਰ, ਮੇਰੀ ਬੇਨਤੀ ਇਹ ਹੈ ਕਿ ਉਹ 20,000 ਰੁਪਇਆ ਮੈਂ ਆਪਣੇ ਲਈ। ਤੁਸੀਂ ਬਾਹਰ ਬਹਿ ਕੇ ਚਾਹ ਪਿਓ, ਮੈਂ ਜੀਜਾ ਨੂੰ ਸਾਰੀ ਗੱਲ ਸਮਝਾ ਦਿੰਦਾ। ਉਹ ਬੈਠੇ ਰਹਿੰਦੇ ਇੱਥੇ, ਐਸੀ ਕਿਹੜੀ ਗੱਲ ਹੈ? ਜੀਜਾ ਜੀ, ਇੱਕ ਜੂਨੀਅਰ ਜਾਂ ਰਿਸ਼ਵਤ ਖੋਰ ਸਸਪੈਂਡਡ ਕਰਮਚਾਰੀ ਮੇਰੇ ਸਾਹਮਣੇ ਮੇਰੇ ਨਾਲ ਬਹਿ ਕੇ ਚਾਹ ਪੀ ਰਿਹਾ, ਅੱਛਾ ਲੱਗਦਾ? ਕਿਉਂ, ਸਸਪੈਂਡਡ ਬੰਦੇ ਨੂੰ ਚਾਹ ਪੀਣੀ ਮਨਾ ਹੁੰਦੀ? ਤੁਸੀਂ ਬਾਹਰ ਬਹਿ ਕੇ ਚਾਹ ਪੀਓ, ਚਲੋ ਲੈ ਜਾਓ ਕੱਪ ਨਾਲ ਆਪਣਾ। ਚਲੋ ਠੀਕ ਹੈ ਜੀ, ਮੈਂ ਵੀ ਫਿਰ ਬਾਹਰ ਬਹਿ ਕੇ ਚਾਹ ਪੀ ਲੈਣਾ। ਉਹ ਜੀਜਾ ਜੀ, ਸਮਝਿਆ ਕਰੋ ਤੁਸੀਂ, ਦੇਖੋ ਸਰਕਾਰੀ ਦਫ਼ਤਰਾਂ ਦੇ ਆਪਣੇ ਕੋਲ ਤੌਰ ਤਰੀਕੇ ਹੁੰਦੇ ਆ। ਹੈਲੋ, ਚਲੋ ਬਾਹਰ ਬਹਿ ਕੇ ਚਾਹ ਪੀ। ਠੀਕ ਹੈ ਜੀ, ਮੈਂ ਜਾਣਾ ਫਿਰ ਬਾਹਰ। ਨਹੀਂ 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 ਨਹੀਂ, ਇਹਨੂੰ ਬਾਹਰ ਕੱਢਣ ਦਾ ਮਤਲਬ ਹੈ ਕਿ ਮੈਨੂੰ ਬਾਹਰ ਕੱਢਣਾ, ਇਹਦੀ ਬੇਇੱਜ਼ਤੀ ਦਾ ਮਤਲਬ ਹੈ ਕਿ ਮੇਰੀ ਬੇਇੱਜ਼ਤੀ ਕਰਨਾ। ਮੈਂ ਬਾਹਰ ਚਲੇ ਜਾਣਾ, ਤੁਸੀਂ ਦੋਵੇਂ ਤਾਂ ਬਹਿ ਕੇ ਚਾਹ ਪੀ ਲਓ। ਓਹੋ, ਸਾਡੇ ਬੈਠਿਆਂ ਤੁਸੀਂ ਬਾਹਰ ਜਾਓਗੇ, ਇਹ ਵੀ ਤਾਂ ਸਾਡੀ ਬੇਇੱਜ਼ਤੀ ਹੈ। ਜਾਣ ਲੈ ਲਓ ਮੇਰੀ। ਜੀਜਾ ਜੀ, ਦੇਖੋ ਐਕਚੁਅਲੀ ਮੈਂ ਮੰਤਰੀ ਸਾਹਿਬ ਕੋਲ ਜਾਣਾ, ਮੀਟਿੰਗ ਹੈ ਮੇਰੀ ਉਹਨਾਂ ਨਾਲ। ਜੇ ਮੰਤਰੀ ਜੀ ਕੋਲ ਚੱਲੇ ਹੀ ਹੋ ਤੇ ਮੰਗਤ ਰਾਮ ਦੇ ਬਿਹਾਫ ਤੇ ਮਾਫੀ ਮੰਗ ਲੈਣਾ। ਕੀ ਗੱਲ ਕਰ ਰਹੇ ਤੁਸੀਂ? ਹੈਂ, ਮੈਂ ਮਾਫੀ ਕਿਉਂ ਮੰਗਾ? ਗਲਤੀ ਇਹਨੇ ਕੀਤੀ, ਰਿਸ਼ਵਤ ਲੈਂਦਾ ਇਹ ਫੜਿਆ ਗਿਆ, ਮਾਫੀ ਮੈਂ ਮੰਗਾ ਉੱਥੇ ਜਾ ਕੇ? ਵਾਟ ਯੂ ਟਾਕਿੰਗ ਅਬਾਊਟ? ਬਈ ਹੈ ਤਾਂ ਤੁਹਾਡੇ ਅੰਡਰ ਹੀ ਨਾ, ਤੁਹਾਡੀ ਵੀ ਤਾਂ ਉਨੀ ਕੁ ਬੇਇੱਜ਼ਤੀ ਹੈ। ਮੇਰਾ ਮਤਲਬ ਹੈ, ਸਾਡਾ ਯਾਰ ਮਿੱਤਰ ਹੈ, ਇਹਨੂੰ ਬਚਾਉਣਾ ਸਾਡਾ ਫਰਜ਼ ਹੈ। ਇਸ ਕੇਸ ਵਿੱਚ ਮੈਂ ਕੁਝ ਨਹੀਂ ਕਰ ਸਕਦਾ, ਆਈ ਐਮ ਐਕਸਟ੍ਰੀਮਲੀ ਸੌਰੀ। ਭੱਟੀ ਸਾਹਿਬ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਇਹਨਾਂ ਦੇ ਹੱਥ ਵਾਸ ਕੁਝ ਨਹੀਂ ਹੈਗਾ, ਆਪਾਂ ਕੋਈ ਵੱਡੀ ਸਿਫਾਰਿਸ਼ ਲੱਭਦੇ ਹਾਂ। ਗੈਟ ਆਊਟ, ਗੈਟ ਆਊਟ, ਗੈਟ ਆਊਟ। ਬਦਤਮੀਜ਼ ਲੋਕ, ਇੱਕ ਤਾਂ ਰਿਸ਼ਵਤਾਂ ਲੈਂਦੇ ਸਾਰਿਆਂ ਫੜੇ ਜਾਂਦੇ, ਉੱਤੋਂ ਅਫਸਰਾਂ ਨਾਲ ਜ਼ਬਾਨ ਲੜਾਉਂਦੇ। ਦੱਸੋ, ਮੈਂ ਵੀ ਚੱਲਦਾ ਹੀ ਹਾਂ ਜੀ। ਜਿਵੇਂ ਤੁਸੀਂ ਬੈਠੋ ਤਾਂ ਮੈਂ ਸਾਰੀ ਗੱਲ ਸਮਝਾਉਂਦਾ। ਹੁਣ ਸਮਝਣ ਨੂੰ ਰਹਿ ਕੀ ਗਿਆ? ਜਿੱਤੇ ਜੇ ਤੁਸੀਂ ਬੀਏ ਪਾਸ ਕੀਤੀ ਹੁੰਦੀ ਨਾ, ਤੁਸੀਂ ਸਭ ਸਮਝ ਜਾਂਦੇ ਕਿ ਨਾ ਸਰਕਾਰੀ ਦਫ਼ਤਰਾਂ ਦਾ ਕੋਈ ਡੈਕੋਰਮ ਹੁੰਦਾ ਹੈ। ਨਾ ਤੁਸੀਂ ਮੈਨੂੰ ਬਾਰ ਬਾਰ ਜਿਤਾਉਣਾ ਚਾਹੁੰਦੇ ਹੋ ਕਿ ਮੈਂ ਬੀਏ ਫੇਲ? ਨਹੀਂ ਜਿਹਦੇ, ਦੇਖੋ ਤੁਸੀਂ ਆਪਣੇ ਕੰਮ ਦੇ ਬੜੇ ਮਾਹਰ ਹੋਵੋਗੇ, ਪਰ ਦੇਖੋ ਸਰਕਾਰੀ ਦਫ਼ਤਰਾਂ ਦੀਆਂ ਆਪਣੀਆਂ ਕੋਈ ਮਜਬੂਰੀਆਂ ਹੁੰਦੀਆਂ। ਤੁਸੀਂ ਚੰਗੇ ਪੜ੍ਹੇ ਲਿਖੇ ਆਦਮੀ ਹੋ, ਆਪਣੇ ਜੀਜੇ ਨੂੰ ਦਫ਼ਤਰ ਬੁਲਾ ਕੇ ਬੀਏ ਫੇਲ ਕਰਕੇ ਜਲੀਲ ਕਰ ਰਹੇ ਹੋ। ਨਹੀਂ ਵੈਸੇ, ਮੈਂ ਤੁਹਾਨੂੰ ਕਦੋਂ ਦਫ਼ਤਰ ਬੁਲਾਇਆ ਸੀ ਆਪਣੇ? ਮੇਰੇ ਕਹਿਣ ਨਾਲ ਕਦੋਂ ਤੁਹਾਨੂੰ ਮੈਂ ਬੀਏ ਫੇਲ ਕਿਹਾ?
ਆਈ ਐਮ ਐਕਸਟ੍ਰੀਮਲੀ ਸੌਰੀ, ਮਾਫੀ ਮੰਗਦਾ ਤੁਹਾਡੇ ਕੋਲੋਂ। ਨਾ ਨਾ, ਅਸੀਂ ਕੌਣ ਹੁੰਨੇ ਆ ਮਾਫੀ ਦੇਣ ਵਾਲੇ? ਅਸੀਂ ਤਾਂ ਬੀਏ ਫੇਲ, ਤੁਸੀਂ ਐਡੇ ਵੱਡੇ ਆਈਐਸ ਅਫਸਰ। ਓ ਚਾ, ਮੇਰੀ ਗੱਲ ਸੁਣ, ਇੱਥੇ ਬਹਿ ਕੇ ਚਾਹ ਪੀਓ। ਚਾਹ ਪੀਓ। ਨਾ ਨਾ ਨਾ, ਮੈਨੇ ਚਾਹ ਨਹੀਂ ਪੀਣੀ, ਤੁਸੀਂ ਪੀਓ, ਤਿੰਨ ਕੱਪ ਆ, ਪੀ ਲਓ। ਟਾਕਿੰਗ ਅਬਾਊਟ, ਕੀ ਗੱਲ ਕਰ ਰਹੇ ਜੀਜਾ ਜੀ? ਧੰਨ ਹੋ ਜੀਜਾ ਜੀ। ਬਈ ਉਹ ਮਠਿਆਈਆਂ ਵਗੈਰਾ ਮੈਂ ਲੈਂਦੀ ਹਾਂ ਸਾਰੀਆਂ, ਅਤੇ ਉਹ ਤੇਰੇ ਉਹ ਸੈਮੀ ਨੋਨ ਵੈਜ ਸਨੈਕਸ, ਟੈਟੋ ਟੰਗੜੀ ਵੀ ਲੈਂਦੇ ਆ, ਅਤੇ ਪਕੌੜੇ ਵਗੈਰਾ ਘਰੇ ਕੱਢ ਲਿਓ। ਓਕੇ, ਪਕੌੜੇ ਤਾਂ ਆਪਾਂ ਕੱਢ ਲਾਂਗੇ ਘਰੇ, ਪਰ ਜੀਜਾ ਨੂੰ ਮੈਸੇਜ ਕਰਕੇ ਫਟਾਫਟ ਬੁਲਵਾ ਲਓ। ਚਿੰਦੀ ਭੈਣ ਨੂੰ ਫੋਨ ਕਰੋ ਕਿ ਉਹ ਆ ਜਾਵੇ, ਜਦੋਂ ਰਿਸ਼ਤਾ ਵਗੈਰਾ ਹੋ ਜਾਏਗਾ ਨਾ, ਜੀਜਾ ਨੂੰ ਉਦੋਂ ਦੱਸ ਦਿਆਂਗੇ ਬਸ। ਉਹਨਾਂ ਨੂੰ ਬਾਅਦ 'ਚ ਪਤਾ ਲੱਗੇਗਾ ਅਤੇ ਉਹ ਮਾਇੰਡ ਨਹੀਂ ਕਰ ਜਾਣਗੇ। ਜੇ ਕਿਤੇ ਮੁੰਡਾ ਵੇਖਣ ਵਾਸਤੇ ਜੀਜਾ ਨੂੰ ਵਿੱਚ ਬਿਠਾ ਲਿਆ ਨਾ, ਪੱਕੀ ਗੱਲ ਇਹ ਰਿਸ਼ਤਾ ਨਹੀਂ ਜੀ ਹੋ ਸਕਦਾ। ਕੋਈ ਊਟ ਪਟਾਂਗ ਬੋਲ ਦੇਣਾ ਉਹਨੇ, ਕੋਈ ਉਹਦੇ ਸੜਕ 'ਤੇ ਜਾਂਦਾ, ਰਿਕਸ਼ਾ ਨਹੀਂ ਹੋਣ ਦਿੰਦਾ, ਉਹਨੇ ਰਿਸ਼ਤਾ ਕਿੱਥੋਂ ਹੋਣ ਦੇਣਾ? ਐਡੀ ਵੀ ਨਹੀਂ ਲੈਕੇ ਵਾਲੀ ਗੱਲ ਨਹੀਂ ਕਰਨ ਲੱਗੇ, ਤੁਸੀਂ ਚਿੰਦੀ ਭੈਣ ਜੀ ਨੂੰ ਫੋਨ ਤਾਂ ਕਰੋ, ਉਹਨਾਂ ਨੂੰ ਛੇਤੀ ਲੈ ਕੇ ਆ ਜਾਣਗੇ। ਨਹੀਂ, ਮੇਰੇ ਨਾਲ ਦਫ਼ਤਰ ਲੜ ਕੇ ਗਿਆ ਜੋ। ਬੇਟਾ, ਜੀਜੇ ਨੂੰ ਨਾਰਾਜ਼ ਨਹੀਂ ਕਰੀਦਾ। ਦੇਖੋ ਜੀ, ਅੱਜ ਟਿੰਮੀ ਦੇ ਰਿਸ਼ਤੇ ਦਾ ਦਿਨ ਹੈ ਅਤੇ ਜੀਜਾ ਜੀ ਕਿਸੇ ਕੀਮਤ 'ਤੇ ਨਾਰਾਜ਼ ਨਹੀਂ ਹੋਣੇ ਚਾਹੀਦੇ, ਤੁਸੀਂ ਫੋਨ ਤਾਂ ਕਰੋ। ਹੈਲੋ। ਹਾਂਜੀ ਜੀਜਾ ਜੀ, ਕਿਹਦੇ ਨਾਲ ਗੱਲ ਕਰਨੀ ਆ? ਛਿੰਦੀ ਭੈਣ ਨਾਲ? ਨਹੀਂ ਨਹੀਂ, ਗੱਲ ਤਾਂ ਤੁਹਾਡੇ ਨਾਲ ਹੀ ਕਰਨੀ ਹੈ ਜੀ। ਮੈਂ ਤਾਂ ਸਾਹਿਬ ਦੇ ਦਫ਼ਤਰ ਆਇਆ ਸੀ, ਉੱਥੇ ਤਾਂ ਗੱਲ ਕੀਤੀ ਨਹੀਂ। ਨਹੀਂ ਦੇਖੋ ਜੀਜਾ ਜੀ, ਮਤਲਬ ਦਫ਼ਤਰ ਦੀ ਗੱਲ ਦਫ਼ਤਰ 'ਚ ਕਰਦੀ, ਗੱਲ ਘਰ 'ਚ। ਠੀਕ ਆ, ਤੁਸੀਂ ਆਪਣੇ ਘਰ ਗੱਲਾਂ ਕਰੋ, ਮੈਂ ਆਪਣੇ ਘਰ ਕਰਦਾ। ਜੀਜਾ ਜੀ ਰੁੱਸ ਗਿਆ ਜੀਜਾ, ਫੋਨ ਪਟਕਾ ਕੇ ਮਾਰਿਆ ਸੀ। ਉਹ ਬੇਟਾ, ਜੀਜੇ ਨੂੰ ਨਾਰਾਜ਼ ਨਹੀਂ ਕਰੀਦਾ, ਤੂੰ ਬਸ ਹੁਣ ਦੁਬਾਰਾ ਫੋਨ ਕਰ। ਵੈਸੇ ਮੈਂ ਕਹਿੰਦਾ ਕਿ ਜੀਜੇ ਨੂੰ ਰਿਸ਼ਤੇ ਬਾਰੇ ਦੱਸਣ ਦੀ ਲੋੜ ਕੀ ਹੈ? ਜਦੋਂ ਸਾਰੀ ਪੱਕ ਠੱਕ ਹੋ ਜਾਏਗੀ ਉਦੋਂ ਜੀਜੇ ਦੀ ਵੀ ਨਜ਼ਰ ਲਗਵਾ ਦਿਆਂਗੇ ਰਿਸ਼ਤੇ 'ਤੇ। ਨਜ਼ਰ ਲਗਵਾ ਨਹੀਂ ਦਿਆਂਗੇ, ਨਜ਼ਰ ਮਰਵਾ ਦਿਆਂਗੇ। ਜੀਜੇ ਦੀ ਨਜ਼ਰ ਇੰਨੀ ਨੈਸ਼ ਹੈ ਨਾ, ਜਿੱਥੇ ਉਹ ਸਰਸਰੀ ਨਜ਼ਰ ਵੀ ਮਾਰਦੇ ਨਾ, ਨਜ਼ਰ ਆਪਣੇ ਆਪ ਲੱਗ ਜਾਂਦੀ ਹੈ ਉੱਥੇ। ਉਹ ਬੇਟਾ, ਇਸ ਤਰ੍ਹਾਂ ਨਹੀਂ ਕਹੀਦਾ, ਉਹ ਜੀਜਾ ਕਾਹਦਾ ਜਿਹੜਾ ਰੁੱਸੇ ਨਾ, ਫਿਰ ਜੀਜਿਆਂ ਦਾ ਤਾਂ ਕੰਮ ਹੀ ਹੁੰਦਾ ਰੁੱਸਣਾ। ਤੂੰ ਬਸ ਹੁਣ ਦੁਬਾਰਾ ਫੋਨ ਕਰ ਅਤੇ ਮਾਫ਼ੀ ਮੰਗ। ਕਿਸ ਚੀਜ਼ ਦੀ? ਜਿਹੜੀ ਗਲਤੀ ਤੇਰੇ ਤੋਂ ਹੋਈ ਹੈ। ਮੈਂ ਮਾਫ਼ੀ ਬਿਲਕੁਲ ਨਹੀਂ ਮੰਗਾਂਗਾ ਉਹਦੇ ਕੋਲੋਂ। ਠੀਕ ਹੈ, ਨਾ ਮੰਗੋ ਮਾਫ਼ੀ, ਮੈਂ ਮਾਫ਼ੀ ਮੰਗ ਲੈਂਦੀ ਹਾਂ, ਤੁਸੀਂ ਆਪਣੇ ਨੱਕ ਦੇ ਨਾ ਬਹਿਣ ਦੇਣਾ ਮੱਖੀ। ਹਸਬੈਂਡ ਕੋਲੋਂ ਕਦੀ ਨਹੀਂ ਮਾਫ਼ੀ ਮੰਗੀ, ਜੀਜੇ ਕੋਲੋਂ ਪੱਜ ਪੱਜ ਕੇ ਮਾਫ਼ੀ ਮੰਗਦੀ ਹੈ। ਹੈਲੋ। ਸਤਿ ਸ਼੍ਰੀ ਅਕਾਲ ਜੀਜਾ ਜੀ, ਮੈਂ ਰਾਣੀ ਬੋਲਦੀ ਹਾਂ। ਹਾਂ ਬੋਲੋ। ਜੀਜਾ ਜੀ, ਲੱਗਦਾ ਤੁਸੀਂ ਮਾਈਂਡ ਕਰ ਗਏ। ਨਹੀਂ ਨਹੀਂ, ਮੈਂ ਤਾਂ ਮਾਈਂਡ ਕਰਦਾ ਹੀ ਨਹੀਂ ਹੈਗਾ, ਸਾਨੂੰ ਤਾਂ ਮਾਣ ਹੀ ਬੜਾ ਹੈ, ਸਾਡਾ ਭਰਾ ਐਡਾ ਵੱਡਾ ਆਈਐਸ ਅਫਸਰ ਲੱਗਿਆ, ਬਸ ਛੋਟਾ ਮੋਟਾ ਕੰਮ ਲੈ ਕੇ ਕਈ ਵਾਰ ਉਹਨਾਂ ਕੋਲ ਚੱਲ ਜਾਈਦਾ। ਜੀਜਾ ਜੀ, ਤੁਹਾਡਾ ਕੰਮ ਹੋ ਜਾਏਗਾ, ਮਾਫ਼ੀ ਮੰਗ ਰਹੇ ਸੀ, ਕਹਿ ਰਹੇ ਸੀ ਕਿ ਮੈਂ ਜੀਜਾ ਜੀ ਨੂੰ ਪ੍ਰੋਪਰ ਟੈਨਸ਼ਨ ਨਹੀਂ ਦੇ ਸਕਿਆ। ਕਿੰਨੇ ਟੈਨਸ਼ਨ ਦੇ ਸਕਿਆ, ਮੈਂ ਕਮਾਲ ਕਰ ਰਿਹਾ, ਤੁਸੀਂ ਮੇਰੇ ਕੋਲ ਆਇਆ, ਮੈਂ ਚਾਹ ਮੰਗਾਈ, ਕਾਜੂ ਵਾਲੇ ਬਿਸਕੁਟ ਨਾਲ ਮੰਗਾਏ ਨੇ, ਮੇਰੇ ਸਾਹਮਣੇ ਆਠ ਬਿਸਕੁਟ, ਚਾਹ 'ਚ ਡੋਬ ਡੋਬ ਕੇ ਖਾ ਗਿਆ ਕਾਜੂ ਵਾਲੇ, ਹੋਰ ਟੈਨਸ਼ਨ ਕੀ ਹੁੰਦੀ ਹੈ? ਚੁੱਪ ਕਰੋ ਨਾ। ਇਹ ਪਿੱਛੋਂ ਕੀ ਬੋਲ ਰਿਹਾ? ਕੁਛ ਨਹੀਂ ਕੁਛ ਨਹੀਂ, ਜੀਜਾ ਜੀ ਕਹਿ ਰਹੇ ਸੀ ਕਿ ਤੁਹਾਡਾ ਜਿਹੜਾ ਉਹ ਬੰਦਾ ਹੈ ਨਾ ਮੰਗਤ ਰਾਏ, ਉਹ ਬਹਾਲ ਹੋ ਜਾਏਗਾ, ਤੁਹਾਡੀ ਸਿਫਾਰਿਸ਼ ਪਤਾ ਕਿਵੇਂ ਟਾਲ ਸਕਦੇ ਨੇ। ਲੈ ਲੈ, ਦਫ਼ਤਰ ਦੇ ਵਿੱਚ ਉਹਨਾਂ ਨੇ ਮੇਰੇ ਬੰਦੇ ਮੰਗਤ ਰਾਏ ਦੀ ਬੇਇੱਜ਼ਤੀ ਕਰਤੀ। ਦਰਅਸਲ ਜੀਜਾ ਜੀ, ਗੱਲ ਇਹ ਹੈਗੀ ਹੈ ਕਿ ਅੱਜ ਸਵੇਰੇ ਨੇ ਉਹਨਾਂ ਨੇ ਨਾ 2 ਸਟਰੋਂਗ ਕੈਪਸੂਲ ਖਾ ਲਏ ਸੀਗੇ, ਜਿਹਦੀ ਗਰਮੀ ਨਾ ਤਾਂ ਇਹਨਾਂ ਦੇ ਸਿਰ 'ਤੇ ਚੜ ਗਈ ਹੈ। ਨਹੀਂ, ਬਾਅਦ 2 ਸ਼ਕੰਜਵੀ ਦੇ ਗਲਾਸ ਪੀ ਕੇ ਇਹਨਾਂ ਨੂੰ ਹੋਸ਼ ਆਇਆ ਸੀ ਜਾ ਕੇ, ਅਤੇ ਹੋਸ਼ ਆਉਂਦੇ ਨਾ ਸਭ ਤੋਂ ਪਹਿਲਾਂ ਇਹਨਾਂ ਨੇ ਇਹੀ ਕਿਹਾ ਸੀਗਾ ਕਿ ਮੈਂ ਜੀਜਾ ਜੀ ਦਾ ਕੰਮ ਨਾ ਜ਼ਰੂਰ ਕਰਾਂਗਾ, ਹਾਂ ਜ਼ਰੂਰ ਕਰਾਂਗਾ, ਤੁਸੀਂ ਮਾਇੰਡ ਨਾ ਕਰਨਾ। ਉਹਨਾਂ ਨੂੰ ਸਮਝਾਓ ਕਿ ਅੰਗਰੇਜ਼ੀ ਦਵਾਈਆਂ ਘੱਟ ਖਾਇਆ ਕਰੋ, ਸਾਡੇ ਕੋਲ ਹਰ ਬਿਮਾਰੀ ਦਾ ਦੇਸੀ ਇਲਾਜ ਹੈ, ਆਪਣੇ ਮਹੱਲੇ 'ਚੋਂ ਸੁੰਦਰ ਲਾਲ ਹਕੀਮ ਹੈ ਨਾ, ਜਿਹੜੀ ਮਰਜ਼ੀ ਦਵਾਈ ਕਹੋ ਭੇਜ ਦਿੰਦੇ। ਅੱਛਾ ਜੀਜਾ ਜੀ, ਜੀਜਾ ਜੀ ਮੈਂ ਤੁਹਾਨੂੰ ਅੱਧੇ ਘੰਟੇ ਬਾਅਦ ਫੋਨ ਕਰਾਂ? ਅੱਧੇ ਘੰਟੇ ਨਹੀਂ, ਤੁਸੀਂ ਇੱਦਾਂ ਕਰੋ ਮੈਨੂੰ 45 ਮਿੰਟ ਬਾਅਦ ਫੋਨ ਕਰ ਲਓ, ਅਜੇ ਮੈਂ ਕੁਛ ਦੇਰ ਨਾ ਕਸ਼ਮੀਰ ਮਸਲੇ ਬਾਰੇ ਸੋਚਣਾ ਚਾਹੁੰਦਾ, ਇਸ ਦੌਰਾਨ ਮੈਂ ਫੋਨ ਅਟੈਂਡ ਨਹੀਂ ਕਰਾਂਗਾ। ਕਸ਼ਮੀਰ ਦਾ ਮਸਲਾ? ਚੰਗਾ, ਸਤਿ ਸ਼੍ਰੀ ਅਕਾਲ ਜੀਜਾ ਜੀ। ਸਾਰੀਆਂ ਛੋਟੀਆਂ ਲੈ ਰਹੀਆਂ, ਕਿੱਦਾਂ ਉਸ ਮੰਗਤ ਰਾਏ ਨੂੰ ਬਹਾਲ ਕਰਾਂਗਾ ਮੈਂ? ਇਹ ਸੋਚਣਾ ਮੇਰਾ ਕੰਮ ਨਹੀਂ ਹੈ, ਇਹ ਸੋਚਣਾ ਤੁਹਾਡਾ ਕੰਮ ਹੈ। ਅੱਧੇ ਪੌਣੇ ਘੰਟੇ ਦੇ ਬਾਅਦ ਜੀਜਾ ਜੀ ਨੂੰ ਫੋਨ ਕਰਕੇ ਇਨਵਾਈਟ ਕਰ ਲੈਣਾ, ਉਹ ਆ ਜਾਣਗੇ। ਵਾਹ ਵਾਹ ਸਰਦਾਰ ਜੀ, ਅੱਜ ਕੀ ਗੱਲ ਹੈ, ਸ਼ਾਮ ਨੂੰ ਤੁਸੀਂ ਘਰ ਹੀ ਬੈਠੇ ਹੋ? ਹੋਰ ਪਿੱਪਲ ਥੱਲੇ ਜਾ ਕੇ ਬਹਿ ਜਾ। ਮੇਰਾ ਮਤਲਬ ਹੈ ਤੇਰੀ ਤਬੀਅਤ ਤੇ ਠੀਕ ਹੈ ਨਾ, ਆਮ ਤੌਰ ਤੇ ਤੁਸੀਂ ਸ਼ਾਮ ਨੂੰ ਘਰ ਹੀ ਨਹੀਂ ਹੁੰਦੇ। ਮੈਨੂੰ ਇਹ ਸਮਝ ਨਹੀਂ ਆਉਂਦੀ, ਜੇ ਮੈਂ ਬਾਹਰ ਰਵਾਂ ਕਹਿੰਦੇ ਘਰ ਨਹੀਂ ਰਹਿੰਦੇ, ਜੇ ਮੈਂ ਘਰ ਬੈਠਾਂ ਕਹਿੰਦੇ ਬਾਹਰ ਨਹੀਂ ਜਾਂਦੇ। ਜਦੋਂ ਕੋਈ ਬੰਦਾ ਦਫ਼ਤਰ ਜਾਂਦਾ ਹੈ ਤਾਂ ਪਤਾ ਹੁੰਦਾ ਕਿ ਬੰਦੇ ਨੇ 9 ਵਜੇ ਜਾਣਾ ਅਤੇ 5 ਵਜੇ ਸ਼ਾਮ ਨੂੰ ਆਉਣਾ। ਤੁਹਾਡਾ ਤਾਂ ਮੈਨੂੰ ਸਿਸਟਮ ਹੀ ਅੱਜ ਤੱਕ ਸਮਝ ਨਹੀਂ ਆਇਆ, ਰੋਟੀ ਪਕਾ ਕੇ ਰੱਖੋ ਅਤੇ ਜਨਾਬ ਬਾਹਰੋਂ ਖਾ ਆਉਂਦੇ ਨੇ, ਜਦੋਂ ਨਾ ਬਣਾਓ ਉਦੋਂ ਕਰਾ ਕੇ ਖੱਪ ਆਈ ਜਾਂਦੇ, ਮੈਂ ਭੁੱਖਾ ਹੈ, ਮੈਨੂੰ ਰੋਟੀ ਦਿਓ, ਮੈਨੂੰ ਰੋਟੀ ਦਿਓ। ਹੋਇਆ ਕੱਲ ਨਾਲ ਗੱਲ ਕਰ, ਅਸੀਂ ਸੋਸ਼ਲ ਵਰਕਰ ਹੁੰਦੇ ਹਾਂ, ਸੋਸਾਇਟੀ ਨੂੰ ਜਦੋਂ ਵੀ ਸਾਡੀ ਲੋੜ ਪੈਂਦੀ
ਇਹ ਲੈ ਮੇਰਾ ਕਾਰਡ, ਇੱਥੇ ਮੇਰੇ ਟੈਲੀਫੋਨ ਨੰਬਰ ਤੇ ਮੋਬਾਈਲ ਨੰਬਰ ਲਿਖੇ ਹੋਏ ਆ। ਮੈਂ ਕੀ ਕਰਾਂ ਤੁਹਾਡੇ ਕਾਰਡ ਦਾ? ਰੱਖ ਲਓ, ਨਵੇਂ ਛਪਵਾਏ ਆ। ਇਹ ਕਿੱਦਾਂ ਦਾ ਕਾਰਡ ਹੈ? ਜਸਪਾਲ ਭੱਟੀ, ਜੀਜਾ ਜੀ ਆਫ ਸੀਨੀਅਰ ਆਈਏਐਸ ਐਸਐਸ ਸਿੱਧੂ। ਇਹ ਮੈਂ ਇਸ ਕਰਕੇ ਛਪਵਾਇਆ ਕਿ ਮੇਰਾ ਦਰਜਾ ਤੇਰੇ ਭਰਾ ਨਾਲੋਂ ਉੱਚਾ ਹੈਗਾ। ਮੈਨੂੰ ਕਿਸੇ ਕੰਮ ਲਈ ਤੇਰੇ ਭਰਾ ਵਾਂਗਰ ਸੀਐਮ ਜਾਂ ਚੀਫ ਸੈਕਟਰੀ ਦੀ ਪਰਮਿਸ਼ਨ ਦੀ ਲੋੜ ਨਹੀਂ ਪੈਂਦੀ। ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਵਿੱਚ ਮੇਰਾ ਭਰਾ ਕਿੱਥੇ ਪਾ ਗਿਆ। ਹੈਲੋ, ਲੈ ਤੇਰਾ ਭਰਾ ਹੀ ਆ। ਸਿੱਧੂ ਸਾਹਿਬ, ਮੈਂ ਤੁਹਾਨੂੰ ਕਿਹਾ ਸੀ ਕਿ 45 ਮਿੰਟ ਬਾਅਦ ਫੋਨ ਕਰਨਾ, ਤੁਸੀਂ 40 ਮਿੰਟ ਬਾਅਦ ਹੀ ਕਰਤਾ। ਮੈਨੂੰ ਲੱਗਦਾ ਜੀਜਾ ਜੀ ਮੇਰੀ ਘੜੀ 5 ਮਿੰਟ ਅੱਗੇ ਹੈ। ਹਾਂ ਤਾਂ ਘੜੀ ਆਲ ਇੰਡੀਆ ਰੇਡੀਓ ਨੂੰ ਮਿਲਾ ਲਓ ਬਈ, ਮੈਂ ਇਸ ਵਕਤ ਬਿਜ਼ੀ ਹੈਗਾ, ਮੀਟਿੰਗ ਦੇ ਵਿੱਚ ਹੈਗਾ, ਮੈਂ ਗੱਲ ਨਹੀਂ ਕਰ ਸਕਦਾ। ਕਿਸ ਤਰ੍ਹਾਂ ਦੇ ਰੁੱਖੇ ਆਦਮੀ ਹੋ ਤੁਸੀਂ? ਕਿਹੜੀ ਮੀਟਿੰਗ 'ਚ ਬਿਜ਼ੀ ਹੈਗੇ ਹੋ? ਜਿਹੜੀ ਮੀਟਿੰਗ ਹੁੰਦੀ ਆ ਨਾ, ਇਹ ਸਿਰਫ ਆਈਏਐਸ ਅਫਸਰਾਂ ਦੀ ਹੁੰਦੀ, ਸਾਡੀ ਵੀ ਮੀਟਿੰਗ ਹੁੰਦੀ ਹੈ, ਅਸੀਂ ਵੀ ਬਿਜ਼ੀ ਆਦਮੀ ਹੈ। ਤੂੰ ਮੇਰੀ ਗੱਲ ਧਿਆਨ ਨਾਲ ਸੁਣ ਜਰਾ। ਮੇਰੇ ਕੋਲ ਨਹੀਂ ਟਾਈਮ ਹੈਗਾ, ਮੈਂ ਕਿਚਨ 'ਚ ਬਿਜ਼ੀ ਹਾਂ, ਮੈਂ ਕੋਈ ਗੱਲ ਨਹੀਂ ਸੁਣ ਸਕਦੀ। ਹੈਲੋ ਜੀਜਾ ਜੀ, ਗੁੱਸਾ ਥੁੱਕੋ, ਤਿਆਰ ਹੋਵੋ, ਛਿੰਦੀ ਨੂੰ ਨਾਲ ਲਓ ਤੇ ਛੇਤੀ ਦਿਨ ਸਾਡੇ ਵੱਲ ਆ ਜਾਓ। ਹੁਣ ਇਸ ਵਕਤ? ਜੀਜਾ ਜੀ ਪਲੀਜ਼, ਮੈਨੂੰ ਪਤਾ ਤੁਸੀਂ ਮੈਨੂੰ ਮਨਾ ਨਹੀਂ ਕਰ ਸਕਦੇ। ਹਾਂ ਵੀ ਤੈਨੂੰ ਤਾਂ ਮੈਂ ਵਾਕਈ ਨਾ ਨਹੀਂ ਕਰ ਸਕਦਾ, ਪਰ ਅੱਜ ਖਾਸ ਗੱਲ ਕੀ ਹੈ? ਜੀਜਾ ਜੀ, ਸਾਡੀ ਟੀਮ ਨੂੰ ਮੁੰਡਾ ਵੇਖਣ ਆ ਰਿਹਾ ਤੇ ਤੁਹਾਡਾ ਹੋਣਾ ਬਹੁਤ ਜ਼ਰੂਰੀ। ਪਰ ਉਹਦੇ 'ਚ ਮੈਂ ਕੀ ਕਰਾਂਗਾ? ਜੀਜਾ ਜੀ ਤੁਸੀਂ ਸੋਸ਼ਲ ਵਰਕਰ ਹੋ, ਤੁਹਾਨੂੰ ਸਾਰੇ ਸ਼ਹਿਰ ਦੇ ਬਾਰੇ 'ਚ ਪਤਾ ਹੈ, ਤੇ ਜੇ ਮੁੰਡਾ ਤੁਹਾਡੀ ਨਜ਼ਰਾਂ 'ਚ ਲੰਘਿਆ ਹੋਏਗਾ ਤਾਂ ਚੰਗੀ ਗੱਲ ਹੈ, ਤੁਸੀਂ ਵੈਸੇ ਬੜੇ ਸਿਆਣੇ ਹੋ। ਮੈਂ ਦੇਖਿਆ ਤੁਹਾਡੀ ਫੈਮਿਲੀ ਦੇ ਵਿੱਚ ਇੱਕ ਤੁਸੀਂ ਹੋ ਭਾਬੀ ਜੀ, ਜਿਹੜੀ ਮੇਰੀ ਕਾਬਲੀਅਤ ਨੂੰ ਸਮਝਦੇ ਹੋ। ਜੀਜਾ ਜੀ ਐਸੀ ਗੱਲ ਨਹੀਂ ਹੈ, ਸਿੱਧੂ ਸਾਹਿਬ ਵੀ ਬਹੁਤ ਇੱਜ਼ਤ ਕਰਦੇ ਤੁਹਾਡੀ, ਤੇ ਫਿਰ ਤੁਸੀਂ ਆ ਰਹੇ ਹੋ ਨਾ? ਹਾਂ, ਇੰਨੇ ਪਿਆਰ ਨਾਲ ਬੁਲਾਓਗੇ ਤਾਂ ਫਿਰ ਮੈਂ ਆ ਹੀ ਜਾਣਾ। ਛਿੰਦੀ, ਓ ਛਿੰਦੀ, ਓਹੋ ਕਿਉਂ ਵਾਜਾਂ ਮਾਰੀ ਜਾ ਰਹੇ ਹੋ, ਕੀ ਗੱਲ ਹੈ? ਜਰਾ ਸਿੱਧੂ ਸਾਹਿਬ ਵੱਲ ਜਾਣਾ ਪਏਗਾ। ਕਿਉਂ, ਉੱਥੇ ਕੀ ਹੈ? ਉੱਧਰ ਨਾ ਟਿੰਬੀ ਨੂੰ ਦੇਖਣ ਵਾਸਤੇ ਕੋਈ ਮੁੰਡੇ ਵਾਲੇ ਆ ਰਹੇ ਆ। ਇਹ ਤੇ ਬੜੀ ਵਧੀਆ ਖੁਸ਼ਖਬਰੀ ਹੈ। ਤੂੰ ਜਲਦੀ ਜਲਦੀ ਤਿਆਰ ਹੋ ਜਾ ਫਿਰ। ਮੈਂ ਤਾਂ ਤਿਆਰ ਹਾਂ। ਤਿਆਰ ਹਾਂ ਤਾਂ ਫਿਰ ਸਿਰ ਕਲੇਰ ਲੈ। ਮੇਰਾ ਕਹਿਣ ਦਾ ਮਤਲਬ ਹੈ ਕਿ ਸੂਟ ਸਾਟ ਬਦਲੋ, ਚੱਲੀਏ। ਮੈਂ ਹੁਣੇ ਤਿਆਰ ਹੋਈ। ਆ ਦੇਖਿਆ ਕਿੱਡੀ ਖੁਸ਼ ਹੈ। ਇਹੀ ਅਗਰ ਇਹਨੇ ਮੇਰੇ ਰਿਸ਼ਤੇਦਾਰਾਂ ਵੱਲ ਜਾਣਾ ਹੁੰਦਾ, ਇਹਦਾ ਲੱਕ ਦੁੱਖ ਰਿਹਾ ਹੋਣਾ ਸੀ ਜਾਂ ਸਿਰ ਦੁੱਖ ਰਿਹਾ ਹੋਣਾ ਸੀ। ਆ ਜਾਓ ਆ ਜਾਓ ਆ ਜਾਓ, ਵੈਲਕਮ ਵੈਲਕਮ ਭਜਨ ਸਿੰਘ ਜੀ, ਆ ਜਾਓ ਬੇਟਾ, ਆ ਜਾਓ ਆ ਜਾਓ ਆ ਜਾਓ। ਵਾਹ ਜੀ ਵਾਹ ਬੇਟਾ, ਘਰ ਤਾਂ ਬਹੁਤ ਖੂਬਸੂਰਤ ਬਣਾਇਆ। ਆਪ ਬਣਾਇਆ ਸੀ? ਨਹੀਂ ਜੀ, ਮਿਸਤਰੀ ਲਾਲੇ ਸੀ, ਕਿਉਂਕਿ ਆਹ ਤਾਂ ਫਿਰ ਮੁਸ਼ਕਲ ਹੈ, ਡਿਊਟੀ 'ਤੇ ਵੀ ਜਾਣਾ ਤਾਂ ਘਰ ਵੀ ਬਣਾਉਣਾ, ਟੂ ਡਿਫੀਕਲਟ। ਸਾਨੂੰ ਇਹ ਆਈਡੀਆ ਨਹੀਂ ਆਇਆ, ਅਸੀਂ ਐਵੇਂ ਆਪ ਲੱਗੇ ਰਹੇ। ਬੈਠੋ ਜੀ, ਬੈਠੋ ਬੈਠੋ, ਪਲੀਜ਼ ਬੈਠੋ ਬੈਠੋ। ਹੋਰ ਸੁਣਾਓ ਸਰਦਾਰ ਭਜਨ ਸਿੰਘ ਜੀ, ਘਰ ਲੱਭਣ 'ਚ ਕੋਈ ਦਿੱਕਤ ਤਾਂ ਨਹੀਂ ਆਈ? ਨਹੀਂ ਜੀ ਨਹੀਂ, ਉਹ ਅਸੀਂ ਪਹਿਲਾਂ ਪਿਛਲੀ ਲਾਈਨ 'ਚ ਚਲੇ ਗਏ ਸੀਗੇ, ਉੱਥੇ ਸਾਨੂੰ ਕਿਸੇ ਨੇ ਦੱਸਿਆ ਵੀ ਉਹਨਾਂ ਦੇ ਘਰ ਦੀ ਨਿਸ਼ਾਨੀ ਹੈ, ਵੀ ਉਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਕੁੱਤੇ ਤੋਂ ਡਰਨ ਦੀ ਲੋੜ ਨਹੀਂ ਹੈ। ਲੋਕੀ ਤਾਂ ਲਿਖਦੇ ਨੇ ਕੁੱਤੇ ਤੋਂ ਸਾਵਧਾਨ, ਤੇ ਤੁਸੀਂ ਲਿਖਿਆ ਕੁੱਤੇ ਤੋਂ ਡਰਨ ਦੀ ਲੋੜ ਨਹੀਂ? ਦੇਖੋ ਜੀ, ਦਰਅਸਲ ਸਾਡੇ ਕੁੱਤੇ ਦੇ ਮੂੰਹ 'ਚ ਦੰਦ ਹੀ ਕੋਈ ਨਹੀਂ, ਚੌਕਲੇਟ ਖਾ ਖਾ ਕੇ ਸਾਰੇ ਖਰਾਬ ਕਰ ਲਏ, ਈਵਨ ਲੱਡੂਆਂ ਦਾ ਬੜਾ ਸ਼ੌਕੀਨ ਹੈ, ਵੱਢਣਾ ਜੀ ਉਹਨੇ ਸਵਾ। ਪਰ ਭੌਂਕਦਾ ਤਾਂ ਹੋਣਾ? ਨਹੀਂ ਦੇਖੋ ਜੀ, ਜਦ ਮੂੰਹ 'ਚ ਦੰਦ ਹੀ ਕੋਈ ਨਹੀਂ ਰਿਹਾ, ਭੌਂਕਣ ਦੀ ਕੋਸ਼ਿਸ਼ ਕਰਦਾ, ਮੂੰਹ 'ਚੋਂ ਫੂਕ ਨਿਕਲ ਜਾਂਦੀ, ਬੜਾ ਅੰਬੈਰਸ ਫੀਲ ਕਰਦਾ, ਉਹਨੇ ਅੱਜ ਕੱਲ੍ਹ ਭੌਂਕਣਾ ਵੀ ਬੰਦ ਕੀਤਾ ਹੋਇਆ। ਬੇਟਾ ਜੀ ਤੁਸੀਂ ਕੋ ਖੜੇ ਹੋ ਗਏ, ਇੱਧਰ ਆ ਬੈਠੋ। ਨਾ ਨਾ ਤੁਸੀਂ ਬੈਠੋ, ਤੁਸੀਂ ਇੱਧਰ ਆ ਜਾਓ ਬੇਟਾ ਜੀ, ਬੇਟਾ ਉੱਧਰ ਬੈਠ, ਉੱਧਰ ਬੈਠ ਜਾ, ਮੇਰੇ ਕੋਲ ਥੱਲੇ ਨਹੀਂ ਰਾਜੇ, ਇੱਥੇ। ਓਹੋ ਬੇਟਾ ਧਿਆਨ ਨਾਲ, ਧਿਆਨ ਨਾਲ ਗੋਡਾ ਮਾਰ ਦਿਓ ਮਾੜਾ ਜਿਹਾ। ਸਾਡੀ ਕੁੜੀ ਲਈ ਰਿਸ਼ਤੇ ਤਾਂ ਬਹੁਤ ਆਉਂਦੇ ਆ ਜੀ, ਪਰ ਮੁੰਡਾ ਕੋਈ ਪਸੰਦ ਨਹੀਂ ਆਉਂਦਾ। ਵੈਸੇ ਪੁੱਤਰ ਜੀ ਤੁਹਾਡਾ ਪਿੱਛਾ ਕਿਹੋ ਜਿਹਾ ਹੈ? ਪਿੱਛਾ ਤਾਂ ਮੈਂ ਜੀ ਬਿਲਕੁਲ ਠੀਕ ਹੈ ਜੀ, ਤੁਸੀਂ ਆਪੇ ਦੇਖ ਲਓ ਜੀ। ਇਸ ਪਿੱਛੇ ਦੀ ਨਹੀਂ ਗੱਲ ਕਰ ਰਹੇ, ਉਹ ਫੈਮਿਲੀ ਬੈਕਗ੍ਰਾਉਂਡ ਬਾਰੇ ਪੁੱਛ ਰਹੇ ਹਾਂ। ਬੇਟੇ ਜੀ ਮੈਂ ਤੁਹਾਨੂੰ ਇਹ ਪੁੱਛ ਰਹੀ ਸੀ ਕਿ ਤੁਹਾਡੇ ਦਾਦੇ ਪਰਦਾਦੇ ਕੀ ਕਰਦੇ ਸੀ? ਦੇਖੋ ਮੈਂ ਜੀ, ਮੈਂ ਉਹਨਾਂ ਨੂੰ ਉੱਦਾਂ ਤਾਂ ਦੇਖਿਆ ਨਹੀਂ ਹੋਇਆ, ਲੇਕਿਨ ਫੋਟੋਆਂ 'ਚ ਦੇਖਿਆ ਹੋਇਆ ਜੀ।
ਤੇ ਫੋਟੋਆਂ 'ਚ ਉਹਨਾਂ ਦੀਆਂ ਸ਼ਕਲਾਂ ਇੱਦਾਂ ਦੀਆਂ ਲੱਗਦੀਆਂ ਜਿੱਦਾਂ ਲੱਖਾਂ ਦੇ ਕਰਜ਼ੇ ਥੱਲੇ ਦੱਬੇ ਹੋਣ ਜੀ। ਗੱਲ ਠੀਕ ਹੈ ਜੀ, ਉਹ ਤਾਂ ਲੱਖਾਂ ਦੇ ਕਰਜ਼ੇ ਥੱਲੇ ਦੱਬੇ ਹੋਏ ਸੀ, ਪਰ ਸਾਡੀ ਕਿਸਮਤ ਚੰਗੀ ਨਿਕਲੀ, ਇਹਨਾਂ ਦੀ 2 ਕਰੋੜ ਦੀ ਲਾਟਰੀ ਨਿਕਲ ਆਈ ਅਤੇ ਸਾਰੇ ਕਰਜ਼ੇ ਲੱਥ ਗਏ ਜੀ। ਅਤੇ ਦੂਜੀ ਲਾਟਰੀ ਸਾਡੀ ਇਹ ਨਿਕਲੀ ਹੈ ਕਿ ਸਾਡੇ ਕਾਕਾ ਜੀ MBBS ਕਰ ਗਏ, ਹੁਣ ਤਾਂ ਇਹ IAS ਵੀ ਕਲੀਅਰ ਕਰ ਗਏ। ਮੇਰਾ ਖਿਆਲ ਹੈ ਕਿ ਅਸੀਂ ਹਰਪ੍ਰੀਤ ਅਤੇ ਟਿਮੀ ਨੂੰ ਇਕੱਲਿਆਂ ਬਿਠਾ ਦਿੰਦੇ ਹਾਂ, ਆਪਸ ਗੱਲਬਾਤ ਕਰ ਲੈਂਦੇ ਨੇ। ਵਾਟ ਡੂ ਥਿੰਕ ਹਰਪ੍ਰੀਤ? ਆਈ ਡੋਂਟ ਮਾਈਂਡ। ਸਾਡੀ ਟਿਮੀ ਲਈ ਰਿਸ਼ਤੇ ਤਾਂ ਬਹੁਤ ਆ ਰਹੇ ਆ ਜੀ, ਪਰ ਉਹਦੇ ਕੋਈ ਨੱਕ ਥੱਲੇ ਹੀ ਨਹੀਂ ਆਉਂਦਾ। ਲੱਗਦਾ ਤੁਹਾਡੇ ਹੋਰ ਰਿਸ਼ਤੇ ਵਾਲੇ ਆ ਗਏ, ਚਲੋ ਆਪਾਂ ਚੱਲਦੇ। ਨਹੀਂ ਨਹੀਂ, ਭਜਨ ਸਿੰਘ ਜੀ ਬੈਠੋ ਤੁਸੀਂ, ਮੈਨੂੰ ਲੱਗਦਾ ਜੀਜਾ ਜੀ ਹੁਣੇ ਆਏ ਹੋਣੇ ਆ। ਮੇਰੇ ਜੀਜਾ ਜੀ ਉਹ 3 ਬੈਲਾਂ ਇਕੱਠੀਆਂ ਮਾਰਦੇ ਆ। ਜੀਜਾ ਜੀ ਭਜਨ ਸਿੰਘ ਜੀ, ਇਹ ਸਾਡੇ ਜੀਜਾ ਜੀ ਪੱਟੀ ਸਾਹਿਬ, ਬੈਠੋ ਜੀਜਾ ਜੀ। ਇਹ ਸਾਡੀ ਭੈਣ ਛਿੰਦੀ। ਸਤਿ ਸ਼੍ਰੀ ਅਕਾਲ ਜੀ। ਬਾਈ ਦੀ ਬੇ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ? ਪਤਾ ਹਾਂਜੀ ਕੀ ਹੈ? ਤੁਸੀਂ ਮੇਰੀ ਕੁਆਲੀਫਿਕੇਸ਼ਨ ਤੋਂ ਕੀ ਲੈਣਾ, ਮੈਨੂੰ ਤੁਸੀਂ ਨੌਕਰੀ ਤੇ ਰੱਖਣਾ, ਕੁੜੀ ਦੀ ਕੁਆਲੀਫਿਕੇਸ਼ਨ ਪੁੱਛੋ। ਐਕਚੁਅਲੀ ਸਾਡੇ ਜੀਜਾ ਜੀ ਵਿੱਚ ਕੁਆਲਿਟੀਜ਼ ਬਹੁਤ ਨੇ, ਬਹੁਤ ਵੱਡੇ ਸੋਸ਼ਲ ਵਰਕਰ ਨੇ ਜੀਜਾ ਜੀ। ਇਹ ਤੁਸੀਂ ਮੇਰਾ ਕਾਰਡ ਰੱਖੋ ਜੀ, ਕਦੀ ਵੀ ਲੋੜ ਪੈ ਜੇ ਨੇਰੇ ਸਵੇਰੇ ਆਵਾਜ਼ ਮਾਰ ਲਿਓ। ਆਵਾਜ਼ ਮਾਰਨ ਦੀ ਕੀ ਲੋੜ ਹੈ, ਤੁਹਾਡੇ ਟੈਲੀਫੋਨ ਨਹੀਂ ਲੱਗਿਆ ਹੋਇਆ? ਨਹੀਂ ਨਹੀਂ, ਸਾਡੇ ਤਾਂ ਲੱਗਿਆ, ਹੋ ਸਕਦਾ ਤੁਸੀਂ ਬਿੱਲ ਨਾ ਪੇ ਕੀਤਾ, ਤੁਹਾਡਾ ਕੱਟਿਆ ਗਿਆ ਹੋਵੇ। ਐਜ਼ ਆਈ ਟੋਲਡ ਯੂ ਜੀਜਾ ਜੀ ਸਾਡੇ ਬਹੁਤ ਮਜ਼ਾਕੀਆ ਹੈਗੇ ਨੇ। ਪਰ ਮਜ਼ਾਕ ਦਾ ਵੀ ਕੋਈ ਟਾਈਮ ਹੁੰਦਾ ਹੈ? ਸਾਡਾ ਤਾਂ ਕੋਈ ਨਹੀਂ ਹੁੰਦਾ, ਤੁਹਾਡਾ ਕਿੰਨੇ ਤੋਂ ਕਿੰਨੇ ਹੁੰਦਾ? ਤੁਸੀਂ ਲੋਕ ਜਾ ਕੇ ਬਾਹਰ ਲੌਂਚ ਬੈਠੋ, ਮੈਂ ਚਾਹ ਨਾਸ਼ਤਾ ਉੱਥੇ ਭਿਜਵਾਉਂਦੀ ਹਾਂ। ਇੱਕ ਮਿੰਟ ਸਰ ਇੱਧਰ ਆਇਓ। ਨਹੀਂ ਇੱਥੇ ਦੱਸ ਦਿਓ, ਜ਼ਰੂਰੀ ਗੱਲ ਹੈ, ਇੱਕ ਮਿੰਟ ਇੱਧਰ ਆਓ ਨਾ। ਨਾ ਰਿਸ਼ਤੇ ਨਾਲ ਜ਼ਰੂਰੀ ਕਿਹੜੀ ਗੱਲ ਹੋ ਸਕਦੀ ਹੈ ਇਸ ਵਕਤ? ਦੇਖੋ ਟਿੰਮੀ ਦੇ ਰਿਸ਼ਤੇ ਦੀ ਗੱਲ ਹੋ ਰਹੀ ਹੈ, ਜਰਾ ਸੋਚ ਸਮਝ ਕੇ ਬੋਲੋ। ਮੈਂ ਤਾਂ ਸਾਰੀ ਗੱਲ ਸੋਚ ਸਮਝ ਕੇ ਕਰਦਾ, ਮੈਂ ਤਾਂ ਹਮੇਸ਼ਾ ਹੀ ਸੋਚ ਸਮਝ ਕੇ ਬੋਲਦਾ ਨਾ। ਤੁਸੀਂ 2 ਮਿੰਟ ਵਿੱਚ ਚੁੱਪ ਰਹੋ ਨਾ ਤੇ ਟਿੰਮੀ ਦਾ ਰਿਸ਼ਤਾ ਪੱਕਾ ਹੋ ਜਾਏ। ਲਓ ਜੀ, ਇਹ ਕਹਿੰਦੀ ਚੁੱਪ ਰਹਿਣ ਨਾਲ ਰਿਸ਼ਤਾ ਹੋ ਜਾਏਗਾ। ਉਹ ਭਜਨ ਸਿੰਘ ਜੀ ਤੁਸੀਂ ਆਪ ਹੀ ਦੱਸੋ, ਚੁੱਪ ਰਹਿਣ ਨਾਲ ਵੀ ਕਦੀ ਗੱਲ ਬਣੀ ਹੈ? ਉਹ ਜੇ ਚੁੱਪ ਹੀ ਰਹਿਣਾ ਸੀ ਮੈਨੂੰ ਇੱਥੇ ਬੁਲਾਇਆ ਕਰ ਲਿਆ। ਚਲੋ ਚੱਲਦੇ ਹਾਂ। ਬੋਲਣ ਦਿਓ ਜੀ, ਇਹਨਾਂ ਨੂੰ ਬੋਲਣ ਦਿਓ, 4 ਲਫ਼ਜ਼ ਬੋਲਣਗੇ ਘਰ ਦੀ ਕੋਈ ਪੋਲ ਹੀ ਖੁੱਲੇਗੀ। ਓਏ ਪੋਲ ਮੇਰੀ ਖੁੱਲੇਗੀ? ਉਹ ਪੋਲ ਤਾਂ ਖੁੱਲੇਗੀ ਤੇਰੀ, ਉਹ ਤੂੰ ਉਹੀ ਨਹੀਂ ਜਿਹੜਾ ਲਾਟਰੀ ਸਕੈਂਡਲ 'ਚ ਫੜਿਆ ਗਿਆ ਸੀਗਾ? ਕੀ ਇਹ ਕੀ ਕਹਿ ਰਹੇ ਨੇ ਭਾਈ ਸਾਹਿਬ, ਤੁਸੀਂ ਮੇਰੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਕੋਸ਼ਿਸ਼ ਨਹੀਂ ਜੀ, ਮੈਂ ਤਾਂ ਬੇਇੱਜ਼ਤੀ ਕਰ ਹੀ ਰਿਹਾ। ਬੇਇੱਜ਼ਤੀ ਤੇਰੀ ਉਦੋਂ ਹੀ ਬੜੀ ਹੋ ਗਈ ਸੀਗੀ ਜਦੋਂ ਉਦੋਂ ਨਕਲੀ ਲਾਟਰੀ ਛਾਪਦਾ ਹੋਇਆ ਫੜਿਆ ਗਿਆ ਸੀਗਾ। ਉਹ ਯਾਦ ਨਹੀਂ, ਉਦੋਂ ਤੇਰੀ ਜ਼ਮਾਨਤ ਮੈਂ ਹੀ ਤਾਂ ਕਰਾਈ ਸੀ। ਮੀਨਸ ਤੁਸੀਂ ਦੋਵੇਂ ਇੱਕ ਦੂਸਰੇ ਨੂੰ ਜਾਣਦੇ ਹੋ? ਦੇਖੋ ਜੀ, ਤੁਹਾਡੇ ਜੀਜਾ ਜੀ ਨੂੰ ਕੋਈ ਗਲਤ ਫੈਮਿਲੀ ਹੋ ਗਈ ਹੈ। ਮੇਰੀ 2 ਕਰੋੜ ਦੀ ਲਾਟਰੀ ਨਿਕਲੀ ਜ਼ਰੂਰ ਸੀ, ਪਰ ਮੈਂ ਕਿਸੇ ਲਾਟਰੀ ਸਕੈਂਡਲ 'ਚ ਫੜਿਆ ਨਹੀਂ ਗਿਆ। ਉਹ ਲਾਟਰੀ ਕਿਸੇ ਗਰੀਬ ਆਦਮੀ ਦੀ ਨਿਕਲੀ ਸੀ, ਤੁਸੀਂ ਉਹ ਤੋਂ ਬਲੈਕ 'ਚ ਲਾਟਰੀ ਖਰੀਦੀ ਸੀ ਆਪਣੀ ਬਲੈਕ ਮਨੀ ਵਾਈਟ ਕਰਨ ਲਈ। ਜਿਸ ਘਰ ਵਿੱਚ ਇਹੋ ਜਿਹਾ ਜੀਜਾ ਹੋਏ ਅਸੀਂ ਉੱਥੇ ਰਿਸ਼ਤਾ ਹੀ ਨਹੀਂ ਕਰਨਾ। ਇਹ ਰਿਸ਼ਤਾ ਕਰਨ ਲੱਗਿਆਂ ਤਾਂ ਵੈਸੇ 4 ਵਾਰੀ ਮੈਨੂੰ ਵੀ ਸੋਚਣਾ ਪੈਣਾ। 4 ਵਾਰ ਸੋਚਣ ਦੀ ਲੋੜ ਹੀ ਕੀ ਹੈ, ਸਿਰਫ 2 ਵਾਰ ਸੋਚੋ, ਉਹਨੂੰ 2 ਨਾਲ ਗੁਣਾ ਕਰ ਦਿਓ। ਜੋ ਮਰਜ਼ੀ ਸੋਚਿਓ ਜੀ, ਪਰ ਸੋਚੋ ਠੰਡੇ ਦਿਮਾਗ ਨਾਲ, ਆ ਠੰਡੇ ਪਕੌੜੇ ਤੇ ਠੰਡਾ ਕੋਲਡ ਡਰਿੰਕ ਪੀ ਕੇ ਸਾਡੇ ਫ੍ਰਿਜ 'ਚ ਬੜੀ ਦੇਰ ਬਾਅਦ ਬਰਫ਼ ਜੰਮੀ ਹੈ। ਸਾਡੇ ਹੈਰੀ ਪੁੱਤਰ ਨੂੰ ਬੁਲਾਓ ਤੁਸੀਂ, ਸਾਨੂੰ ਦੇਰ ਹੋ ਰਹੀ ਹੈ। ਹਾਂ ਜਲਦੀ ਕਰ ਲਓ ਜੀ, ਇਹਨਾਂ ਨੂੰ ਘਰ ਪੁਲਿਸ ਡਿਗਰੀ ਹੋਣੀ ਹੈ। ਕੱਲ੍ਹ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ, ਇੱਕ ਦੂਜੇ ਨੂੰ ਪਸੰਦ ਵੀ ਕਰਦੇ ਹਾਂ, ਤੇ ਫਿਰ ਤੂੰ ਆਪਣੇ ਡੈਡ ਨੂੰ ਸਿੱਧਾ ਸਿੱਧਾ ਕਹਿ ਕਿਉਂ ਨਹੀਂ ਦਿੱਤਾ ਕਿ ਮੈਨੂੰ ਹਰਪ੍ਰੀਤ ਪਸੰਦ ਹੈ? ਮੈਂ ਹਜੇ ਮੰਮੀ ਡੈਡੀ ਨੂੰ ਦੱਸਣ ਹੀ ਵਾਲੀ ਸੀ ਕਿ ਅਚਾਨਕ ਮੰਮੀ ਨੇ ਮੈਨੂੰ ਤੇਰੀ ਤਸਵੀਰ ਦਿਖਾਈ ਤੇ ਕਹਿਣ ਲੱਗੀ ਇਹ ਮੁੰਡਾ ਤੈਨੂੰ ਪਸੰਦ ਹੈ। ਮੈਂ ਸੋਚਿਆ ਅਸੀਂ ਤਾਂ ਫੜੇ ਗਏ। ਟਿੰਮੀ, ਜਦੋਂ ਮੇਰੇ ਘਰਦਿਆਂ ਨੇ ਤੇਰੇ ਡੈਡ ਦਾ ਨਾਮ ਦੱਸਿਆ ਨਾ, ਤੇ ਫਿਰ ਮੈਂ ਮਨ ਦੇ ਵਿੱਚ ਸੋਚਿਆ ਹਰਪ੍ਰੀਤ ਇਹ ਤਾਂ ਤੇਰੀ ਲਾਟਰੀ ਲੱਗ ਗਈ। ਤੁਹਾਡੇ ਘਰੇ ਲਾਟਰੀਆਂ ਬਹੁਤ ਲੱਗਦੀਆਂ ਨੇ। ਫਿਰ ਮੈਂ ਸੋਚਿਆ ਕਿ ਚਲੋ ਟਿੰਮੀ ਦੇ ਘਰ ਜਾ ਕੇ ਟਿੰਮੀ ਨੂੰ ਸਰਪ੍ਰਾਈਜ਼ ਦਿੰਦੇ ਹਾਂ। ਕਿਉਂ, ਕੈਸਾ ਲੱਗਾ ਸਰਪ੍ਰਾਈਜ਼? ਬਹੁਤ ਵਧੀਆ ਸੀ। ਤੇ ਚੱਲ ਫਿਰ ਆਪਾਂ ਦੋਵੇਂ ਮਿਲ ਕੇ ਆਪਣੇ ਪੇਰੈਂਟਸ ਨੂੰ ਸਰਪ੍ਰਾਈਜ਼ ਦਿੰਦੇ ਹਾਂ। ਚੱਲ। ਤੁਸੀਂ ਕੁਝ ਖਾਧਾ ਤੇ ਹੈ ਨਹੀਂ? ਬਸ ਜੀ, ਸਾਨੂੰ ਭੁੱਖ ਨਹੀਂ। ਭੁੱਖ ਤਾਂ ਬਾਅਦ ਦੀ ਗੱਲ ਆ ਜੀ, ਪਹਿਲਾਂ ਡਿਜ਼ਰਵ ਤਾਂ ਕਰਨ। ਆਪਣੇ ਜੀਜੇ ਦਾ ਮੂੰਹ ਬੰਨੋ, ਐਵੇਂ ਆਪਾਂ ਤਵਾ ਜਾ ਬੋਲੀ ਜਾ ਰਹੇ ਹਾਂ। ਤੁਸੀਂ ਜਰਾ ਘੱਟ ਬੋਲੋ, ਬਣਿਆ ਬਣਾਇਆ ਰਿਸ਼ਤਾ ਨਾ ਵਿਗੜ ਜਾਵੇ। ਕਿਹੜੇ ਰਿਸ਼ਤੇ ਦੀ ਗੱਲ ਕਰ ਰਹੇ ਹੋ ਭੈਣ ਜੀ? ਕਿਹੜਾ ਬਣਿਆ ਬਣਾਇਆ ਰਿਸ਼ਤਾ? ਡੈਡ, ਸਾਡਾ ਰਿਸ਼ਤਾ ਤੇ ਵਾਕਈ ਬਣਿਆ ਬਣਾਇਆ। ਮੈਨੂੰ ਟਿੰਮੀ ਪਸੰਦ ਹੈ। ਦੁਮ ਛੱਡੇ ਨੂੰ ਤੇਰੇ, ਰਿਸ਼ਤਾ ਪੱਕਾ ਕਰਨ ਤੋਂ ਪਹਿਲਾਂ ਕੁੜੀ ਦਾ ਖਾਨਦਾਨ ਤਾਂ ਦੇਖ ਲੈਂਦਾ। ਲੈ, ਕੀ ਹੋਇਆ ਸਾਡੇ ਖਾਨਦਾਨ ਨੂੰ ਭਰਾਜੀ? ਬਿਨਾ ਦੰਦਾਂ ਵਾਲਾ ਕੁੱਤਾ ਰੱਖਿਆ ਤੁਸੀਂ ਤੇ ਵੱਢਣ ਵਾਲਾ ਜੀਜਾ। ਖਬਰਦਾਰ ਖਬਰਦਾਰ, ਜੇ ਸਾਡੇ ਕੁੱਤੇ ਬਾਰੇ ਕੋਈ ਲਫ਼ਜ਼ ਬੋਲਿਆ ਤੇ। ਓਏ ਲਾਟਰੀ ਮਾਸਟਰ, ਚੁੱਪ ਕਰਕੇ ਇੱਥੋਂ ਦੀ ਖਿਸਕ ਜਾ। ਪਿਛਲੀ ਵਾਰ ਤਾਂ ਤੇਰੀ ਜ਼ਮਾਨਤ ਹੋ ਗਈ ਸੀ ਨਾ, ਇਸ ਵਾਰ ਤੇਰੀ ਜ਼ਮਾਨਤ ਵੀ ਨਹੀਂ ਹੋਣੀ। ਅਸੀਂ ਵੀ ਆਖਰ ਸੋਸ਼ਲ ਵਰਕਰ ਹੁੰਦੇ ਆ। ਸਮਾਨ ਚੱਕ ਲਾਂ ਜੀ, ਗੱਲ ਬਣਦੀ ਲੱਗਦੀ ਨਹੀਂ। ਉਹ ਤੂੰ ਦਫਾ ਹੋ ਨੈਸ਼ ਜਾ, ਤੁਸੀਂ ਮੇਰੀ ਗੱਲ ਸੁਣੋ। ਖਬਰਦਾਰ ਇੱਕ ਲਫ਼ਜ਼ ਬੋਲਿਆ, ਹਰਪ੍ਰੀਤ ਨੂੰ ਸਾਡੀ
ਕੁੜੀ ਦਾ ਹੱਥ ਛੱਡ ਦੇ। ਡੈਡ ਮੈਂ ਤੁਹਾਨੂੰ ਦੱਸ ਦਿਆਂ ਮੈਂ ਟਿੰਮੀ ਤੋਂ ਬਗੈਰ ਇੱਕ ਪਲ ਨਹੀਂ ਰਹਿ ਸਕਦਾ, ਮੈਂ ਜਾਨ ਦੇ ਦੇਣੀ ਜੇ। ਰਾਹ 'ਚ ਨਹਿਰ ਆਉਂਦੀ ਹੈ, ਉੱਥੇ ਛਾਲ ਮਾਰ ਕੇ ਚਾਹ ਪੂਰਾ ਕਰ ਲਈ, ਆ ਗਿਆ ਵੱਡਾ ਲੈਲਾ। ਡੈਡ ਲੈਲਾ ਨਹੀਂ ਮਜਨੂੰ ਹੁੰਦਾ। ਉਹ ਮੈਨੂੰ ਪਤਾ ਹੈ, ਪਤਾ ਹੈ। ਤੂੰ ਚੱਲ ਨਿਕਲਦੀ ਕਰੋ, ਹਟੋ ਜੀ ਪਿੱਛੇ। ਟਿੰਮੀ ਚੱਲ ਚੱਲ ਪੁੱਤਰ ਚੱਲ ਚੱਲ। ਚਲੋ ਗਏ ਤਾਂ ਗਏ ਫਿਰ ਹੁਣ। ਮੇਰੇ ਖਿਆਲ ਆਪਾਂ ਵੀ ਹੁਣ ਚੱਲੀਏ, ਹੈ ਨਾ, ਦੇਰ ਹੋ ਰਹੀ ਹੈ। ਅਤੇ ਦੇਖੋ ਜੀ, ਅਗਰ ਦੁਬਾਰਾ ਕਦੀ ਰਿਸ਼ਤੇ ਦੇ ਮਾਮਲੇ 'ਚ ਕੋਈ ਸਲਾਹ ਦੀ ਲੋੜ ਪਈ ਨਾ ਤਾਂ ਸਾਨੂੰ ਦੱਸ ਦਿਓ ਫਿਰ ਟਾਈਮ ਸਿਰ, ਹੈਂ। ਚੱਲ ਫਿਰ, ਹੈਂ, ਚੱਲੀਏ, ਹੋ ਗਿਆ ਕੰਮ। ਤੁਹਾਡੇ ਸਸਪੈਂਸ਼ਨ ਵਾਲੇ ਕੇਸ ਵਾਲੀ ਫਾਈਲ ਅੰਦਰ ਭੇਜੀ ਹੋਈ ਹੈ, ਸਾਹਿਬ ਦੇ ਟੇਬਲ 'ਤੇ ਪਈ ਹੈ, ਪਰ ਅੱਜ ਜ਼ਰਾ ਨਾ ਸਾਹਿਬ ਦਾ ਮੂਡ ਖਰਾਬ ਹੈ। ਉਹ ਮਹਾਰਾਜ, ਮੂਡ ਦੀ ਕੀ ਗੱਲ ਹੈ, ਮੂਡ ਠੀਕ ਕਰ ਦਿੰਦੇ ਹਾਂ, ਜੀਜੇ ਤੋਂ ਫੋਨ ਕਰਾਇਆ। ਜੀਜਾ ਜੀ ਨਾਲ ਵੀ ਸਵੇਰ ਦੀ ਦੋ ਵਾਰ ਝੜਪ ਹੋ ਚੁੱਕੀ ਹੈ, ਮੂਡ ਖਰਾਬ ਹੈ ਬਈ, ਸਿਰਫ ਕਵਿਤਾਵਾਂ ਲਿਖ ਰਹੇ ਨੇ, ਸਪੈਸ਼ਲ ਇੰਸਟਰਕਸ਼ਨਸ ਨੇ, ਨੋ ਵਿਜ਼ਟਰਸ, ਨੋ ਫਾਈਲ। ਉਹ ਮਹਾਰਾਜ, ਮੈਂ ਤਾਂ ਉਹਨਾਂ ਦਾ ਖਾਸ ਬੰਦਾ, ਹੈ, ਮੈਨੂੰ ਥੋੜੀ ਮਨਾ ਕਰਨਗੇ। ਬਾਬਾ ਠੀਕ ਹੈ, ਜਾਣਾ ਤਾਂ ਚਲੇ ਜਾਓ, ਪਰ ਜੇ ਮੈਨੂੰ ਪੁੱਛਿਆ ਤਾਂ ਮੈਨੂੰ ਕਹਿਣਾ ਪੈਣਾ ਬਈ ਮੇਰੇ ਤੋਂ ਬਿਨਾਂ ਪੁੱਛੇ ਗਏ। ਕੋਈ ਨਹੀਂ, ਸਿਆਹੀ ਕਿੰਨੀ ਵੀ ਗੂੜੀ ਕਿਉਂ ਨਾ ਹੋਵੇ। ਵਾਹ ਸਰ, ਕਿਆ ਬਾਤ ਹੈ, ਸਿਆਹੀ ਕਿੰਨੀ ਵੀ ਗੂੜੀ ਕਿਉਂ ਨਾ ਹੋਵੇ। ਲਫ਼ਜ਼ਾਂ ਦੇ ਮਾਣੇ ਬਦਲੇ ਵੀ ਜਾ ਸਕਦੇ ਨੇ, ਥੁੱਕ ਕੇ ਚਟਿਆ ਵੀ ਜਾ ਸਕਦਾ ਹੈ, ਅਫਸਰ ਪੱਟਿਆ ਵੀ ਜਾ ਸਕਦਾ। ਕਿਆ ਲਾਈਨ ਲਿਖੀ ਹੈ ਸਰ, ਕਿ ਥੁੱਕ ਕੇ ਚਟਿਆ ਵੀ ਜਾ ਸਕਦਾ ਹੈ, ਅਫਸਰ ਪੱਟਿਆ ਵੀ ਜਾ ਸਕਦਾ ਹੈ। ਜਸਟ ਕੰਪਲੀਟਡ ਸਰ, ਮੇਰਾ ਸਸਪੈਂਸ਼ਨ ਦਾ ਕੇਸ ਤੁਹਾਡੇ ਕੋਲ ਹੈ, ਜੇ ਤੁਸੀਂ ਮੈਨੂੰ ਬਹਾਲ ਕਰਦੇ ਹੋ ਤਾਂ ਇਹ ਤਾਂ ਤੁਹਾਡੇ ਲਈ ਥੁੱਕ ਕੇ ਚੱਟਣ ਵਾਲੀ ਗੱਲ ਹੋ ਗਈ ਨਾ। ਅੰਦਰ ਕਿਸ ਤਰ੍ਹਾਂ ਆਏ ਤੁਸੀਂ, ਕਿਹਨੂੰ ਪੁੱਛ ਕੇ ਅੰਦਰ ਆਏ? ਸਰ ਮੈਂ ਤਾਂ ਤੁਹਾਡੀਆਂ ਕਵਿਤਾਵਾਂ ਸੁਣ ਕੇ ਅੰਦਰ ਆ ਗਿਆ ਸਰ, ਮੈਂ ਤਾਂ ਤੁਹਾਡਾ ਫੈਨ ਹਾਂ। ਬੈਠੋ ਨਾ ਬੇਟੇ, ਇੱਧਰ ਕਿਤੇ ਚੇਅਰ ਘੁਮਾ ਲਓ, ਇੱਧਰ। ਹਾਂਜੀ, ਇਹਨਾਂ ਚੇਅਰ ਇੱਧਰ ਘੁਮਾ ਲਓ, ਇੱਧਰ ਨਜ਼ਦੀਕ ਆ ਜਾਓ ਜ਼ਰਾ। ਮੈਨੂੰ ਨਹੀਂ ਸੀ ਪਤਾ ਬੇਟੇ ਕਿ ਤੁਸੀਂ ਆਰਟ ਲਵਰ ਵੀ ਹੋ, ਆਈ ਨੈਵਰ ਨਿਊ ਕਿ ਤੁਹਾਡਾ ਸਾਹਿਤ ਨਾਲ ਇੰਨਾ ਪ੍ਰੇਮ ਹੈ। ਸਾਡੇ ਖਾਨਦਾਨ ਦਾ ਤੇ ਲਿਟਰੇਚਰ ਨਾਲ ਬਹੁਤ ਗਹਿਰਾ ਸੰਬੰਧ। ਮੀਨਸ ਤੁਸੀਂ ਬੁੱਲੇ ਸ਼ਾਹ ਦੀ ਫੈਮਿਲੀ 'ਚੋਂ? ਨਹੀਂ ਸਰ, ਬੁੱਲੇ ਸ਼ਾਹ ਦੀ ਫੈਮਿਲੀ ਨਹੀਂ, ਅਸੀਂ ਭੁੱਲੇ ਸ਼ਾਹ ਦੀ ਫੈਮਿਲੀ 'ਚੋਂ। ਦਰਅਸਲ ਸਾਡੇ ਚਾਚਾ ਜੀ ਬਹੁਤ ਵੱਡੇ ਪਬਲਿਸ਼ਰ ਨੇ ਸਰ। ਇਹ ਬੇਟੇ ਸਿਰਫ ਮਤਲਬ ਸਿਹਰੇ ਸਿੱਖਿਆ ਹੀ ਛਾਪਦੇ ਆ ਕਿ ਕਵਿਤਾਵਾਂ ਵੀ ਛਾਪ ਦਿੰਦੇ ਆ? ਹੈਲੋ ਸਰ, ਕੀ ਗੱਲ ਕਰਦੇ ਹੋ, ਕਹੋ ਤੇ ਤੁਹਾਡੀ ਹਾਰਟ ਬਾਉਂਡ ਕਿਤਾਬ 'ਚ ਪਵਾ ਦਈਏ। ਬੁੱਲੇ ਸ਼ਾਹ ਉਹਨਾਂ ਨੂੰ ਵੀ ਫਿਰ ਮਿਲਣਾ ਪੈਣਾ ਹੈ। ਸਰ ਮੇਰੀ ਸਸਪੈਂਸ਼ਨ ਜ਼ਰਾ ਆ ਹੋ ਜਾਏਗਾ, ਕੁਛ ਤੁਹਾਨੂੰ ਦੱਸਿਆ ਨਾ ਕਿ ਮੈਂ ਸੋਰਟ ਆਊਟ ਕਰਾਂਗਾ, ਮੇਰੇ ਕੋਲ ਇਹ ਕੇਸ ਸਰ। ਸਰ ਜੀਜਾ ਜੀ ਨੂੰ ਕਹਿਣ ਦੀ ਲੋੜ ਤਾਂ ਨਹੀਂ? ਰੱਬ ਦਾ ਵਾਸਤਾ, ਉਹਨਾਂ ਦਾ ਨਾਮ ਨਾ ਲਓ, ਮੈਂ ਆਪੇ ਕਰਾਂਗਾ ਕੁਛ ਨਾ ਕੁਛ। ਉੱਠੋ ਜਾਓ ਹੁਣ, ਬਸ ਮੁੱਕ ਗਈਆਂ ਕਵਿਤਾਵਾਂ। ਅਕਲ ਵਾਲੀ ਗੱਲ ਹੈ ਕਦੀ ਉਹ ਵਿਆਹਣਗੇ ਆਪਣਾ ਮੁੰਡਾ ਸਾਡੀ ਟਿੰਮੀ ਨਾਲ। ਨਮਨ ਤੂੰ ਇਹ ਦੱਸ ਕਿ ਜਿਹੜੇ ਤੇਰੇ ਭਰਾ ਤੇ ਭਰਜਾਈ ਹੈ ਉਹਨਾਂ ਨੂੰ ਉਹ ਲਾਟਰੀ ਵਾਲੀ ਫੈਮਿਲੀ ਪਸੰਦ ਆ? ਤੁਸੀਂ ਫੈਮਿਲੀ ਨੂੰ ਛੱਡੋ, ਤੁਸੀਂ ਇਹ ਦੇਖੋ ਕਿ ਮੁੰਡਾ ਕਿੰਨਾ ਵਧੀਆ ਹੈ, ਇੰਨਾ ਵੈਲ ਐਜੂਕੇਟਿਡ, ਆਈਏਐਸ ਪਾਸ ਹੈ, ਕੱਲ ਉਹਨੇ ਡੀਸੀ ਲੱਗ ਜਾਣਾ। ਡੀਸੀ ਲਵਾ ਕੇ ਮੇਰੇ ਤੇ ਰੋਹ ਪਾਉਣਾ ਚਾਹੁੰਦੇ ਤੁਸੀਂ? ਰੋਹ ਨਹੀਂ, ਤੁਹਾਡੀ ਇੱਜ਼ਤ ਵਧਾਉਣਾ ਚਾਹੁੰਦੇ ਆ। ਦੇਖੋ ਤੁਹਾਡਾ ਸਾਲਾ ਕਮਿਸ਼ਨਰ, ਐਕਸਾਈਜ਼ ਦਾ ਸਾਰਾ ਮਹਿਕਮਾ ਉਹਦੇ ਅੰਡਰ ਹੈ ਤੇ ਅੱਗਿਓਂ ਉਹਦਾ ਜਵਾਈ ਡੀਸੀ, ਸੋਚੋ ਕਿੰਨੀ ਤੁਹਾਡੀ ਟੌਰ ਹੋਏਗੀ ਹੈ। ਉਹ ਟੌਰ ਸਾਡੀ ਵੈਸੇ ਬੜੀ ਆ ਬਈ, ਸੋਸ਼ਲ ਵਰਕਰ ਹੁੰਦੇ ਆ ਅਸੀਂ। ਮੈਨੂੰ ਕੁਛ ਨਹੀਂ ਪਤਾ, ਤੁਸੀਂ ਭਜਨ ਸਿੰਘ ਕੋਲ ਜਾ ਕੇ ਮਾਫੀ ਮੰਗੋਗੇ। ਮੈਂ ਮਾਫੀ ਮੰਗਾਂਗਾ, ਅਸੀਂ ਦਿਨ 'ਚ 36 ਆਦਮੀਆਂ ਕੋਲੋਂ ਮਾਫੀ ਮੰਗਾਈ ਦੀ ਆ, ਸੋਸ਼ਲ ਵਰਕਰ ਹੁੰਦੇ ਆ ਬਈ। ਉਹ ਮੇਰੇ ਤੋਂ ਵੀ ਡੇਟ ਆਉਣ ਵਾਲਾ ਕਿਹੜਾ ਹੋ ਗਿਆ ਬਈ? ਅੱਧੀ ਰਾਤ ਤੱਕ ਮੈਂ ਪੜ੍ਹਦੀ ਵਾ ਤੈਨੂੰ ਚਿੱਠੀਆਂ ਲਿਖਣ ਦੀ ਮਾਰੀ, ਹੋਈ ਬੋਲ ਕੋਈ ਸੁਣਨਾ ਲਵੇ ਨੀ ਬਿੱਲ ਮੈਨੂੰ ਵੀ ਹੋ ਬਿਮਾਰੀ। ਅੱਧੀ ਰਾਤ ਤੱਕ ਮੈਂ ਜੀਜਾ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਅੱਧੀ ਰਾਤ ਨੂੰ ਕਿਵੇਂ ਅਚਾਨਕ? ਜੀਜਾ ਫੁੱਫੜ ਦੇ ਭੂਆ ਕਿਸੇ ਵੇਲੇ ਵੀ ਖੜਕਾ ਸਕਦੇ ਆ ਬੂਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਜੀ ਕੀ ਗੱਲ ਕਰ ਰਹੇ, ਤੁਹਾਡਾ ਆਪਣਾ ਘਰ ਆਓ ਜੀ, ਵੈਲਕਮ। ਜੀਜਾ ਜੀ ਇੰਨੀ ਸੋਹਣੀ ਸ਼ਕਲ ਤੇ ਇਹ ਕੀ ਹੁਲੀਆ ਬਣਾਇਆ ਹੈ? ਓਏ ਸਾਲੇ ਹਾਰ ਜੀ, ਇੱਕ ਫੋਕ ਸਿੰਗਰ ਨੂੰ ਹਿੱਟ ਹੋਣ ਲਈ ਪੌਪ ਸਿੰਗਰ ਬਣਨਾ ਹੀ ਪੈਂਦਾ, ਤੇ ਇੱਕ ਪੌਪ ਸਿੰਗਰ ਨੂੰ ਹਿੱਟ ਹੋਣ ਲਈ ਇਹ ਚੰਗੀ ਭਲੀ ਬੂਥੀ ਦਾ ਹੁਲੀਆ ਵਿਗਾੜਨਾ ਹੀ ਪੈਂਦਾ। ਪਰ ਇਸ ਵਿਗੜੇ ਹੋਏ ਹੁਲੀਏ ਨਾਲ ਅੱਧੀ ਰਾਤ ਨੂੰ ਕਿਸੇ ਦੇ ਘਰ ਜਾਂਦਾ ਹੋਇਆ ਬੰਦਾ ਚੰਗਾ ਲੱਗਦਾ? ਕਿਸੇ ਦਾ ਘਰ? ਓਏ ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ, ਭਲਾ ਅੱਜ ਤੱਕ ਕੋਈ ਬਿਨਾਂ ਕਿਸੇ ਕੰਮ ਦੇ ਅੱਧੀ ਰਾਤ ਨੂੰ ਕਿਸੇ ਦੇ ਘਰੇ ਗਿਆ? ਨਹੀਂ ਨਹੀਂ, ਤੁਸੀਂ ਤਾਂ ਆਪਣੇ ਘਰ ਆਏ ਹੋ ਜੀ, ਮੇਰਾ ਮਤਲਬ ਕੰਮ ਦੱਸੋ। ਕੰਮ ਇਹ ਆ ਕਿ ਤੁਹਾਡੇ ਗੁਆਂਢ ਵਿੱਚ ਬਾਜਵਿਆਂ ਦੇ ਮੁੰਡੇ ਦਾ ਅੱਜ ਵਿਆਹ ਸੀ,
ਤੇ ਉੱਥੇ ਸਾਡਾ ਆਰਕੈਸਟਰਾ ਬੁੱਕ ਸੀ। ਅਸੀਂ ਹੋ ਗਏ 4 ਘੰਟੇ ਲੇਟ। ਜੇ ਹੁਣ ਗਏ ਤੇ ਛਿੱਤਰ ਫੇਰਨਗੇ। 20,000 ਐਡਵਾਂਸ ਵੀ ਫੜਿਆ ਹੋਇਆ। ਫੇਰ ਕੀ 20,000 ਵਾਪਸ ਕਰਕੇ ਆਓ ਤੇ ਸਾਡੇ ਬਿਹਾਫ ਤੇ ਉਹਨਾਂ ਕੋਲੋਂ ਮਾਫੀ ਮੰਗ ਕੇ ਆਓ ਕਿ ਭੱਲਾ ਸਾਹਿਬ ਜਾ ਨਹੀਂ ਸਕਦੇ। ਪਰ ਜੀਜਾ ਜੀ, ਉੱਥੇ ਤਾਂ ਹੁਣ ਸਾਰਾ ਪ੍ਰੋਗਰਾਮ ਖਰਾਬ ਹੋ ਚੁੱਕਾ ਹੋਣਾ। ਨਾ ਤੂੰ ਆਪਣੇ ਜੀਜੇ ਵੱਲ ਦਾ ਕਿ ਤੀਜੇ ਵੱਲ ਦਾ। ਜਾਓ ਸ਼ਾਬਾਸ਼, ਮਾਫੀ ਮੰਗ ਕੇ ਆਓ। ਮੈਂ ਮਾਫੀ ਮੰਗ ਕੇ ਆਵਾਂ? ਜੀ ਜੀ, ਇਹ ਕਿੱਥੇ ਮਾਫੀ ਮੰਗਣਗੇ, ਇੱਥੇ 36 ਬੰਦਿਆਂ ਕੋਲੋਂ ਆਪ ਮਾਫੀ ਮੰਗਵਾਉਂਦੇ ਨੇ ਰੋਜ਼। ਨਹੀਂ ਨਹੀਂ, ਮੇਰੇ ਕਹਿਣ ਦਾ ਸਿਰਫ ਇੰਨਾ ਹੀ ਮਤਲਬ ਸੀਗਾ, ਜੇ ਮੈਂ ਉੱਥੇ ਚਲਾ ਗਿਆ, ਉਹਨਾਂ ਨੇ ਬਿਨਾਂ ਗੱਲ ਸੁਣਿਆ ਹੀ ਮੇਰੀ ਲੱਤ ਤੋੜਤੀ, ਮੇਰੀ ਇੱਜ਼ਤ ਤਾਂ ਮਿੱਟੀ 'ਚ ਮਿਲ ਜਾਏਗੀ। ਸ਼ਾਬਾਸ਼, ਜੇ ਤੇਰੀ ਲੱਤ ਟੁੱਟ ਗਈ ਤਾਂ ਤੇਰੀ ਇੱਜ਼ਤ ਮਿੱਟੀ 'ਚ ਰੁੜ ਜੂ, ਜੇ ਤੇਰੇ ਮਹੱਲੇ 'ਚ ਤੇਰੇ ਜੀਜੇ ਦੀ ਲੱਤ ਤੋੜਤੀ ਫਿਰ ਤੇਰੀ ਇੱਜ਼ਤ ਵੱਜੂ। ਫਿਰ ਮੇਰੇ ਲਈ ਕੀ ਹੁਕਮ ਹੈ? ਜਾਓ ਸ਼ਾਬਾਸ਼, ਮਾਫੀ ਮੰਗ ਕੇ ਆਓ। ਚਲ ਠੀਕ ਹੈ, ਮੈਂ ਜਾਣਾ। ਤੂੰ ਇੱਦਾਂ ਕਰ, ਇਹਨਾਂ ਵਾਸਤੇ ਨਾ ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰ। ਇਹ ਟਾਈਮ ਕੋਈ ਚਾਹ ਪਾਣੀ ਦਾ? ਜੀਜਾ ਜੀ, ਕਿਉਂ ਫਿਕਰ ਕਰਦੇ ਹੋ? ਮੈਂ ਦਾਲ ਭਿੰਡੀਆਂ ਤੇ ਪਨੀਰ ਹੈ, ਮਿੰਟਾਂ 'ਚ ਬਣਾ ਦੇਣਾ ਤੁਹਾਡੇ ਲਈ। ਇਹ ਤਾਂ ਸਾਡੇ ਡਰਾਈਵਰ ਲਈ ਹੋ ਗਿਆ ਨਾ, ਸਾਡੇ ਲਈ। ਉਸਤਾਦ ਜੀ, ਨਾਲੇ ਅੱਜ ਤਾਂ ਐਤਵਾਰ ਹੈ। ਹਾਂ ਸੱਚ, ਐਤਵਾਰ ਨੂੰ ਤਾਂ ਅਸੀਂ ਵੈਜੀਟੇਰੀਅਨ ਖਾਣੇ ਨੂੰ ਹੱਥ ਤੱਕ ਨਹੀਂ ਲਾਉਂਦੇ। ਮੈਨੂੰ ਲੱਗਦਾ ਕਿ ਇਹਨਾਂ ਵਾਸਤੇ ਮੀਟ ਮੁਰਗੇ ਦਾ ਇੰਤਜ਼ਾਮ ਵੀ ਕਰਨਾ ਪਏਗਾ। ਚਲੋ ਕੋਈ ਗੱਲ ਨਹੀਂ। ਅੱਛਾ ਜੀ, 20,000 ਰੁਪਇਆ ਦਿਓ, ਮੈਂ ਜ਼ਰਾ ਮਾਫੀ ਮੰਗਾਵਾਂ। ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ। ਸਾਲੇ ਹਾਰ ਜੀ, ਕੀ ਝਾਕਦੇ ਹੋ ਮੇਰੇ ਵੱਲ ਨੂੰ? 20,000 ਕੱਢੋ, ਤੁਹਾਨੂੰ ਕਹਿ ਰਹੇ ਨੇ। ਮੈਂ 20,000 ਇਸ ਵੇਲੇ ਕਿੱਥੋਂ ਕੱਢਾਂ? ਜੇ ਤੁਹਾਡੇ ਕੋਲ ਨਹੀਂ ਤਾਂ ਆਸ ਗੁਆਣ ਤੋਂ ਮੰਗ ਲਓ, ਅਗਲੇ ਪ੍ਰੋਗਰਾਮ ਦੇ ਐਡਵਾਂਸ ਦੇ ਵਿੱਚ ਵਾਪਸ ਮੋੜ ਦਿਆਂਗੇ। ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜੇ ਜੀਜੇ ਹੈ ਹਰ ਵਕਤ ਕੋਈ ਨਾ ਕੋਈ ਮੁਸੀਬਤ ਕਿਉਂ ਖੜੀ ਕਰੀ ਰੱਖਦੇ ਆ। ਆਓ ਪਾਓ ਜੇ, ਚਾਵਲ ਥੋੜੇ ਜਿਹੇ ਲਓ। ਪਾਓ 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 ਪਾਓ। ਹਾਏ ਹਾਏ, ਤੁਹਾਨੂੰ ਕੀ ਹੋ ਗਿਆ? ਉਹ ਵਿਆਹ ਵਾਲੇ ਘਰ ਗਿਆ ਸੀ ਨਾ, ਉਹ ਕਹਿੰਦੇ ਆਇਆ ਤਾਂ ਕੁਝ ਖਾ ਕੇ ਜਾਓ। ਭਾਜੀ, ਕਿਸੇ ਨੇ ਲਾਲੀ ਜੁੱਤੀ ਤੇ ਕਿਸੇ ਨੇ ਚੱਕ ਲਿਆ ਡੰਡਾ। ਪਰ ਇਹੋ ਜਿਹਾ ਕੰਮ ਤਾਂ 2 ਮਿੰਟ 'ਚ ਨਿਬੜ ਜਾਂਦਾ ਹੁੰਦਾ, ਤੇ ਮਾਫੀ ਮੰਗਣ ਨੂੰ ਇੰਨਾ ਟਾਈਮ ਲੱਗ ਗਿਆ? ਉਹ ਜੀਜਾ ਜੀ, ਮਾਫੀ ਮੰਗਣ ਨੂੰ ਤਾਂ 2 ਮਿੰਟ ਹੀ ਲੱਗੇ ਸੀਗੇ, ਬਾਕੀ ਅੱਧਾ ਘੰਟਾ ਹਸਪਤਾਲ 'ਚ ਪੱਟੀਆਂ ਕਰਾਉਣ ਨੂੰ ਲੱਗ ਗਿਆ। ਇਹਨਾਂ ਨੇ ਤੁਹਾਡੀ ਬੜੀ ਵੇਟ ਕੀਤੀ ਖਾਣੇ ਲਈ, ਤੁਸੀਂ ਆਏ ਨਹੀਂ ਨਾ, ਇਸ ਤੋਂ ਤੁਹਾਡੇ ਤੋਂ ਬਗੈਰ ਸ਼ੁਰੂ ਕਰਤਾ ਇਹਨਾਂ ਨੇ। ਜੁੱਤੀ ਦੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਲੈਂਦੇ ਆ। ਆ ਨਿੱਕੀ ਜੀ ਗੱਲ ਤੋਂ ਘਬਰਾਈਦਾ ਨਹੀਂ ਹੁੰਦਾ, ਬਹਿ ਕੇ ਖਾਣਾ ਖਾਓ। ਨਹੀਂ ਜੀ, ਤੁਸੀਂ ਖਾਓ ਜੀ, ਮੈਂ ਤਾਂ ਹਸਪਤਾਲ ਦੇ ਵਿੱਚੋਂ 2 ਬੋਤਲਾਂ ਗਲੂਕੋਜ਼ ਦੀਆਂ ਲਵਾ ਕੇ ਆਇਆ। ਹਰਪ੍ਰੀਤ ਲਈ ਮਨਾ ਕਰ ਦਿੱਤਾ ਨਾ, ਤੇ ਫਿਰ ਮੈਨੂੰ ਕੁਝ ਡਿਫਰੈਂਟ ਸੋਚਣਾ ਪਊ। ਤੇਰੇ ਪਾਪਾ ਮੰਨ ਜਾਣਗੇ, ਪਰ ਹਰਪ੍ਰੀਤ ਦੇ ਡੈਡੀ ਨੂੰ ਕੌਣ ਮਨਾਏਗਾ? ਉਹਦੇ ਵਾਸਤੇ ਕੁਝ ਡਿਫਰੈਂਟ ਸੋਚਣਾ ਪੈਣਾ। ਓਹੋ ਡੈਡ, ਤੁਸੀਂ ਕਦੋਂ ਤੱਕ ਆਪਣੀ ਝੂਠੀ ਆਕੜ ਪਿੱਛੇ ਸਾਨੂੰ ਟੌਰਚਰ ਕਰਦੇ ਰਹੋਗੇ? ਝੂਠੀ ਆਕੜ ਕਹਿੰਦਾ ਤੂੰ? ਓਏ, ਉਹਨਾਂ ਨੇ ਸਾਨੂੰ ਘਰ ਬੁਲਾ ਕੇ ਬੇਇੱਜ਼ਤ ਕੀਤਾ। ਬੇਇੱਜ਼ਤੀ ਤਾਂ ਇਹਨਾਂ ਦੀ ਮਾਰਕੀਟ ਵਿੱਚ ਆਮ ਹੀ ਹੁੰਦੀ ਰਹਿੰਦੀ ਹੈ, ਪਰ ਇਸ ਤਰ੍ਹਾਂ ਘਰ ਬੁਲਾ ਕੇ ਕਿਸੇ ਨੇ ਪਹਿਲੀ ਵਾਰ ਅਪਮਾਨ ਕੀਤਾ। ਮੈਂ ਇਸ ਅਪਮਾਨ ਦਾ ਬਦਲਾ ਲਾਂਗਾ। ਡੈਡ, ਬਦਲਾ ਬਾਅਦ ਦੇ ਵਿੱਚੋਂ ਲੈ ਲਈਓ, ਪਲੀਜ਼ ਪਹਿਲਾਂ ਸਾਡਾ ਵਿਆਹ ਹੋ ਲੈਂਦੇ ਹੋ। ਬਾਅਦ 'ਚ ਬਦਲਾ ਕਿਵੇਂ ਲਾਂਗਾ? ਫਿਰ ਤਾਂ ਤੂੰ ਜੋਰੂ ਦਾ ਗੁਲਾਮ ਬਣ ਜਾਣਾ, ਜਿਵੇਂ ਮੈਂ ਬਣ ਗਿਆ। ਡੈਡ ਡੈਡ, ਮੈਂ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਕਿ ਸਿੱਧੂ ਸਾਹਿਬ ਬਹੁਤ ਹੀ ਚੰਗੇ ਬੰਦੇ ਹੈ। ਚੰਗੇ? ਜੇ ਇੰਨੇ ਹੀ ਚੰਗੇ ਹੁੰਦੇ ਤਾਂ ਘਰ ਮਾਫੀ ਮੰਗਣ ਨਾ ਆਉਂਦੇ। ਕਿਉਂ ਜੀ? ਅਸੀਂ ਮਾਫੀ ਮੰਗਣੀ ਆਏ ਹਾਂ ਜੀ। ਤੁਸੀਂ ਬਿਨਾਂ ਦਰਵਾਜ਼ਾ ਖੜਕਾਏ ਅੰਦਰ ਕਿਵੇਂ ਆ ਗਏ? ਨਹੀਂ, ਦਰਅਸਲ ਦਰਵਾਜ਼ਾ ਅਸੀਂ ਖੜਕਾਉਣਾ ਚਾਹੁੰਦੇ ਸੀ, ਪਰ ਉਹ ਤੁਹਾਡੇ ਦਰਵਾਜ਼ਾ ਹੈ ਨਹੀਂ ਹੈ। ਮੈਨੂੰ ਲੱਗਦਾ ਦਰਵਾਜ਼ਾ ਚੋਰੀ ਹੋ ਗਿਆ ਤੁਹਾਡਾ। ਨਹੀਂ ਨਹੀਂ, ਅਸੀਂ ਰਿਪੇਅਰ ਵਾਸਤੇ ਭੇਜਿਆ, ਜਦੋਂ ਅਸੀਂ ਖੜਕਾਉਂਦੇ ਸੀ ਨਾ, ਉਹਦੇ ਵਿੱਚੋਂ ਆਵਾਜ਼ ਨਹੀਂ ਆਉਂਦੀ ਸੀ। ਤੇ ਫਿਰ ਤੁਸੀਂ ਦਰਵਾਜ਼ੇ ਤੇ ਘੰਟੀ ਕਿਉਂ ਨਹੀਂ ਲਵਾਉਂਦੇ? ਘੰਟੀ ਨਾਲ ਮੇਰੀ ਵਾਈਫ ਨੂੰ ਮਾਈਕਰੋਸਕੋਪ ਹੋ ਜਾਂਦਾ ਹੈ। ਮਾਈਕਰੋਸਕੋਪ ਨਹੀਂ ਹੁੰਦਾ, ਮਾਈਗ੍ਰੇਨ ਹੁੰਦੀ ਹੈ। ਓਹੋ, ਜਦੋਂ ਸਿਰ ਦੁਖਦਾ ਹੈ ਤਾਂ ਕੀ ਪਤਾ ਲੱਗਦਾ ਹੈ ਕਿ ਮਾਈਕਰੋਸਕੋਪ ਹੋ ਰਿਹਾ ਕਿ ਮਾਈਗ੍ਰੇਨ ਹੋ ਰਹੀ ਹੈ? ਬਸ ਸਿਰ ਫੜਦਾ ਸੀ। ਨਹੀਂ ਸਰਦਾਰ ਸਾਹਿਬ, ਮੈਨੂੰ ਲੱਗਦਾ ਗਲਤੀ ਕਰ ਗਏ ਤੁਸੀਂ। ਤੁਹਾਨੂੰ ਰਿਪੇਅਰਿੰਗ ਵਾਸਤੇ ਆਪਣਾ ਦਰਵਾਜ਼ਾ ਨਹੀਂ ਸੀ ਭੇਜਣਾ ਚਾਹੀਦਾ, ਤੁਹਾਨੂੰ ਆਪਣੀ ਵਾਈਫ ਰਿਪੇਅਰਿੰਗ ਵਾਸਤੇ ਭੇਜਣੀ ਚਾਹੀਦੀ ਸੀ। ਸਲਾਹ ਹੀ ਹੈ ਜੀ, ਤੁਸੀਂ ਮਾਫੀ ਮੰਗਣ ਆਏ ਕਿ ਟੈਕਨੀਕਲ ਸਲਾਹਾਂ ਦੇਣ ਆਏ ਹੋ? ਫਿਰ ਮੰਗੋ ਨਾ। ਹੁਣ ਇਹ ਖੜੇ ਖੜੇ ਮਾਫੀ ਮੰਗੀ ਜਾਣਗੇ, ਇਹਨਾਂ ਨੂੰ ਬੈਠਣ ਲਈ ਤਾਂ ਕਹੋ। ਮਾਫ ਕਰਨਾ ਜੀ, ਤੁਹਾਨੂੰ ਬੈਠਣ ਵਾਸਤੇ ਪੁੱਛਿਆ ਹੀ ਨਹੀਂ। ਮਾਫੀ ਇਹ ਮੰਗਣ ਆਇਆ, ਤੂੰ ਮਾਫ ਕਰੋ ਕਹੀ ਜਾਂਦੀ ਹੈ। ਚਲੋ ਜੀ, ਉੱਧਰ ਬੈਠ ਕੇ ਮਾਫੀ ਮੰਗੋ। ਬਹਿ ਕੇ ਤਸੱਲੀ ਨਾਲ ਮਾਫੀ ਮੰਗਦੇ ਹਾਂ, ਤਸੱਲੀ ਨਾਲ ਆ ਜਾਓ।
ਯੂ نو ਐਕਚੁਅਲੀ ਉਹਦਨ ਸਾਰੀ ਗਲਤੀ ਸਾਡੇ ਜੀਜਾ ਜੀ ਦੀ ਸੀ। ਚਲੋ ਜੀ ਗਲਤੀ ਕਿਸੇ ਦੀ ਵੀ ਹੋਵੇ, ਤੁਸੀਂ ਗਲਤੀ ਮੰਨ ਲਈ ਹੈ, ਬਸ ਗੱਲ ਖਤਮ। ਇਹ ਤਾਂ ਭੈਣ ਜੀ ਰਿਸ਼ਤਾ ਹੀ ਇਹੋ ਜਿਹਾ, ਵਿਆਹ ਤੋਂ ਬਾਅਦ ਕੁੜੀ ਵਾਲਿਆਂ ਨੂੰ ਤਾਂ ਰੋਜ਼ ਹੀ ਮਾਫੀ ਮੰਗਣੀ ਹੀ ਪੈਂਦੀ ਹੈ। ਦੇਖੋ ਜੀ ਇਹਨਾਂ ਨੇ ਮਾਫੀ ਮੰਗ ਲਈ, ਅਸੀਂ ਮਾਫੀ ਦੇ ਦਿੱਤੀ। 2,50,000 2,50,000 2,50,000 ਹੋ ਸਾਲਾ ਕੋਟੀ ਦਾ, ਹੋਏ ਹੋਏ ਸਾਲਾ ਕੋਟੀ ਦਾ ਤੇ ਸਾਲੇ ਹਾਰ 2,50,000 ਦੀ, ਸਾਲਾ ਕੋਟੀ ਦਾ ਤੇ ਸਾਲੇ ਹਾਰ 2,50,000 ਦੀ। ਲੱਖ ਬੰਦਾ ਤਾਂ ਉਹੀ ਇਕੱਠਾ ਹੋ ਜਾਂਦਾ ਸਾਡੀ ਸ਼ਾਨ ਚ। ਕਿੰਨੇ ਵਿਹਲੇ ਲੋਕ ਹੈ, ਮੇਰਾ ਮਤਲਬ ਕਿੰਨੇ ਕਦਰਦਾਨ ਆ ਤੁਹਾਡੇ ਜਿਹੜੇ ਆਪਣਾ ਵੇਲ ਕੱਢ ਕੇ ਤੁਹਾਨੂੰ ਸੁਣਨ ਆਉਂਦੇ ਆ। ਠੀਕ ਆ ਠੀਕ ਆ, ਕੰਮ ਦੀ ਗੱਲ ਨੋਟ ਕਰੋ, ਕੱਲ੍ਹ ਨੂੰ ਮੋਹਾਲੀ ਕਲੱਬ ਦੇ ਵਿੱਚ ਸਾਡਾ ਪ੍ਰੋਗਰਾਮ ਆ ਅਤੇ ਉੱਥੇ 4,000-5,000 ਬੰਦਾ ਤਾਂ ਇਕੱਠਾ ਕਰਨਾ, ਸੀਟੀਆਂ 'ਤੇ ਤਾੜੀਆਂ ਮਾਰ ਲਈ। ਉਹ ਮੈਂ ਕਿਹਾ ਜੀਜਾ ਜੀ ਤੁਹਾਡਾ ਤਾਂ ਨਾਂ ਸੁਣਦੇ ਇੰਨੇ ਬੰਦੇ ਇਕੱਠੇ ਹੋ ਜਾਂਦੇ ਆ, ਮੈਨੂੰ ਬੰਦੇ ਇਕੱਠੇ ਕਰਨ ਦੀ ਕੀ ਲੋੜ ਹੈ? ਉਹ ਤਾਂ ਠੀਕ ਹੈ, ਪਰ ਉੱਥੇ ਹੋਰ ਵੀ ਕਈ ਛੋਟੇ ਮੋਟੇ ਕਲਾਕਾਰ ਆ ਰਹੇ ਆ, ਜਿਵੇਂ ਗੁਰਦਾਸ ਮਾਨ, ਦਲੇਰ ਮਹਿੰਦੀ, ਹਰਭਜਨ ਮਾਨ ਵਗੈਰਾ ਵਗੈਰਾ, ਪਰ ਮੈਂ ਚਾਹੁੰਦਾ ਕਿ ਐਕਸਕਲੂਸਿਵ 4,000-5,000 ਬੰਦਾ ਸਿਰਫ ਮੇਰੇ ਗੀਤਾਂ 'ਤੇ ਤਾੜੀਆਂ 'ਤੇ ਸੀਟੀਆਂ ਮਾਰੇ। ਪਰ ਇਹਦੇ 'ਚ ਮੈਂ ਕੀ ਕਰ ਸਕਦਾ? ਜੁੱਤੀ ਤੰਗ ਅਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ। ਇਹ ਵੀ ਗੱਲ ਹੁਣ ਮੈਨੂੰ ਸਮਝਾਉਣੀ ਪਊ, ਤੂੰ ਕੀ ਕਰਨਾ? ਉਹ ਸੋਸ਼ਲ ਵਰਕਰ ਆ, ਇੰਨੇ ਤਾਂ ਤੇਰੇ ਲਿੰਕ ਹੋਣੇ ਆ ਭੀੜ ਇਕੱਠੇ ਕਰਨ ਵਾਲੇ ਠੇਕੇਦਾਰਾਂ ਨਾਲ। ਜਸਪਾਲ ਜੀ ਤੁਸੀਂ ਮੱਖਣ ਸਿੰਘ ਨੂੰ ਕਿਉਂ ਨਹੀਂ ਕੰਟੈਕਟ ਕਰਦੇ ਜਿਹੜੇ ਜਲਸੇ ਤੇ ਰੈਲੀਆਂ ਨੂੰ ਕਰਾਊਡ ਸਪਲਾਈ ਕਰਦਾ? ਮੱਖਣ ਸਿੰਘ ਉਹਦੇ ਨਾਲ ਮੇਰੇ ਰਿਲੇਸ਼ਨ ਠੀਕ ਨਹੀਂ ਹੈਗੇ। ਜੇ ਨਹੀਂ ਰਿਲੇਸ਼ਨ ਠੀਕ ਤਾਂ ਠੀਕ ਕਰੋ, ਨਹੀਂ ਫਿਰ ਸਾਡੇ ਨਾਲ ਖਰਾਬ ਹੋ ਜਾਓਗੇ। 2,50,000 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 2
टिमी मैनू एक गल दस, हुण तू दस क्यों बैठी है? हुण सब कुछ ठीक हो गया, साडे घर दे मन गए, एवरीथिंग हैज फॉलन इन प्लेस। मेरे कुछ अरमान सीगे जिन्हां ते पानी फिर गया। तेरे माइंड दे विच कोई होर बंदा सी? मैं किन्नियां फिल्मां देखियां ने। किहदे नाल? मेरा मतलब है मैं किन्नियां फिल्मां देखियां, किन्ने नॉवल पढ़े। मैं चाहुंदी सी साडा व्याह करो भज के हुंदा। पर टिम्मी जी असी घरों तां भजदे जे साडे घरदिआं नूं कोई इतराज़ हुंदा। जरा सोचो, मैं किसी होर मुंडे नाल लावां लई बैठी हाँ ते दूजी लाह ते तेरी एंट्री हुंदी आ ते तू कहना ठहरो, ये शादी नहीं हो सकती। पर मैनूं इहदे विच हिंदी बोलण दी की लोड़ है? कुछ डायलॉग ना हिंदी से चंगे लगते हैं। अच्छा, फिर तो मैंने अपने मोटरसाइकिल पर बिठाना है तो उत्थे पुजा के ले जाना है। फिर साडे इश्क दी खबरां सारे शहर च फैल जांदी ने, अखबारां च, रेडियो च, टीवी च, सारी दुनिया च। वाह शाबाश, क्या जबरदस्त प्लान है। चल टिमी हुणे चलिए। चलो किथे? डॉक्टर दे। क्यों? मैनूं लगदा तैनूं फिल्मी दौरा पै गया। देखो जी तरह जी, जे तो मारनिया कलियां ताड़ियां तो फिर 200 रुपये बंदा लगू, तो जे नाल सीटियां भी मारनिया तो फिर 50 रुपये होर ला लो, और तुसी टोटल 200 लो ना, ताड़ियां सीटियां सब विच ही बस। गल मकाओ। देखो जी इन्हें तो सानू घर भी नहीं मारा खानिया। महाराज घर सीटियां मारन की किनू लोड़ पैंदी है, बुढ़ी नू या वाटी नू? वीर जी तुसी ते मखौल करदे हो, मेरा मतलब सी लेबर बहुत महंगी पैंदी है। ओ 200 रुपये पर है, ठीक है जनाब, एक बार जबान हो गई सो हो गई। तुसी ऐ करो, एलो फड़ो एडवांस पूरे 5000 रुपए, बस साढ़े जीजा जी स्टेज पर आंदे ही एक बार ताड़ियाँ सीटियाँ ना बल्ले बल्ले करा दो बस। तुसी फिकर ना करो जी, साड़ा रोज का काम है। एक मिनट। हेलो जी, हाँ मक्खन बोल रहे हैं जी। हाँ जी हाँ जी हाँ जी हाँ जी महाराज, किन्ने बंदे चाहिए आ? हाँ जी 2000 जी। हाँ पहुँच जाएंगे जी, पहुँच जाएंगे। हाँ जी हाँ जी। अच्छा ये दसो, कली हाय हाय करनी है कि नाल आंडे ते टमाटर भी सुटने जे? हाँ जी हाँ, अतनी डोट डेट नोट है जी। हाँ जी हाँ जी, तुसी फिकर ना करो, साडा रोज का काम है जी। की करिए, काम ही बहुत है। लाओ जी, इंतजार दी कड़ियां खत्म होइयां ते हुण तुहाडे सामने आ रहे ने पशु गायकी दे बादशाह, डंगर मेले दी शान ते जिन्हां दी मार्केट दे विच चल रही कैसेट, कुत्तियां तो बच बलिए।
ਤੇ ਲਓ ਜੀ ਪੇਸ਼ ਹੈ ਫੇਮਸ ਐਨੀਮਲ ਸਿੰਗਰ ਜਸਵਿੰਦਰ ਭੱਲਾ। ਆ ਫੜ ਬਈ ਲਓ ਉਸਤਾਦ ਜੀ। ਮੇਰੇ ਰੱਬ ਵਰਗੇ ਸਰੋਤਿਓ, ਇਸੇ ਮਹੀਨੇ ਦੀ 20 ਤਰੀਕ ਨੂੰ ਮੇਰੀ ਨਵੀਂ ਐਲਬਮ ਬਾਂਦਰ ਸੱਜਣਾ ਦਾ ਰਿਲੀਜ਼ ਹੋ ਰਹੀ ਆ, ਜਿਹਦੇ ਵਿੱਚੋਂ ਦੋ ਬੋਲ ਤੁਹਾਡੀ ਨਜ਼ਰ ਪੇਸ਼ ਕਰਨ ਜਾ ਰਿਹਾ। ਇਹਨੂੰ ਸਾਂਭ ਪਤਲੀਏ ਨਾਰੇ ਸਾਡੇ ਮੂੰਹ ਤੇ ਨੌਂਦਰਾਂ ਮਾਰੇ, ਇਹਨੂੰ ਸਾਂਭ ਪਤਲੀਏ ਨਾਰੇ ਸਾਡੇ ਮੂੰਹ ਤੇ ਨੌਂਦਰਾਂ ਮਾਰੇ। ਨੀ ਬਾਂਦਰ ਸੱਜਣਾ ਦਾ, ਨੀ ਬਾਂਦਰ ਸੱਜਣਾ ਦਾ, ਨੀ ਬਾਂਦਰ ਸੱਜਣਾ। ਉਹ ਜਨਾਬ, ਅਸੀਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਗਲਤੀ ਹੋ ਗਈ। ਉਹ ਜਨਾਬ, ਤੁਸੀਂ ਭੱਲਾ ਸਾਹਿਬ ਦਾ ਸਾਰਾ ਸ਼ੋਅ ਫਲੋਪ ਕਰਾਤਾ, ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ ਹੈ। ਉਹ ਜਨਾਬ, ਕੀ ਕਰੀਏ, ਕੰਮ ਦਾ ਰਸ਼ ਹੀ ਇੰਨਾ, ਮੱਤ ਮਾਰੀ ਹੋਈ ਹੈ। ਗਲਤੀ ਨਾਲ ਐਜੀਟੇਸ਼ਨ ਤੇ ਨਾਰੇਬਾਜ਼ੀ ਕਰਨ ਵਾਲਾ ਕਰਾਊਡ ਤੁਹਾਡੇ ਫੰਕਸ਼ਨ ਤੇ ਭੇਜਿਆ ਗਿਆ। ਸਾਡੇ ਜੀਜਾ ਜੀ ਨੇ ਅਜੇ ਗਾਣਾ ਵੀ ਨਹੀਂ ਸ਼ੁਰੂ ਕੀਤਾ ਸੀਗਾ, ਅੰਡੇ ਤੇ ਟਮਾਟਰ ਪੈ ਗਏ, ਮਤਲਬ ਸਾਡੀ ਤਾਂ ਇੱਜ਼ਤ ਮਿੱਟੀ 'ਚ ਮਿਲ ਗਈ ਨਾ। ਉਹ ਜਨਾਬ, ਅਜੇ ਤੁਸੀਂ ਉਹਨਾਂ ਦਾ ਸੋਚੋ, ਸਕੂਲ ਬੋਰਡ ਦੇ ਚੇਅਰਮੈਨ ਤੇ ਅੰਡੇ ਟਮਾਟਰ ਸੁੱਟਣ ਲਈ ਸਾਨੂੰ ਹਾਇਰ ਕੀਤਾ ਸੀ, ਤੇ ਉੱਥੇ ਸੀਟੀਆਂ ਤੇ ਤਾੜੀਆਂ ਮਾਰਦੇ ਵਾਪਸ ਆ ਰਹੇ ਹੋਣੇ ਆ। ਹੀ ਦਾ ਕੀ ਮਤਲਬ ਹੋਇਆ, ਇੱਕ ਤਾਂ ਪੈਸਿਆਂ ਦਾ ਨੁਕਸਾਨ ਹੋ ਗਿਆ, ਉੱਤੋਂ ਬੇਇੱਜ਼ਤੀ ਕਰਾਤੀ। ਸ਼ਟ ਅਪ। ਉਹ ਕੀ ਹੋਇਆ ਭੈਣ, ਤੂੰ ਸਮਾਨ ਲੈ ਕੇ ਕਿੱਦਾਂ ਆ ਗਈ ਅਚਾਨਕ? ਸ਼ੋਅ ਤੋਂ ਬਾਅਦ ਤੁਹਾਡੇ ਜੀਜਾ ਜੀ ਨੇ ਸਾਰਾ ਗੁੱਸਾ ਮੇਰੇ ਤੇ ਕੱਢ ਦਿੱਤਾ। ਉਹ ਭੱਲਾ ਸਾਹਿਬ ਨੇ ਸਿਰਫ ਗੁੱਸਾ ਹੀ ਕੱਢਿਆ ਕਿ ਤੈਨੂੰ ਵੀ ਘਰੋਂ ਕੱਢਤਾ? ਮੈਨੂੰ ਵੀ ਘਰੋਂ ਕੱਢ ਦਿੱਤਾ। ਓਹੋ, ਮਿਠਾਈ ਖਾਓ, ਹਰਪ੍ਰੀਤ ਤੇ ਟਿਮੀ ਦਾ ਰਿਸ਼ਤਾ ਪੱਕਾ। ਤੈਨੂੰ ਤਾਂ ਪਤਾ ਹੀ ਹੈ, ਡਾਕਟਰਾਂ ਨੇ ਮੈਨੂੰ ਮਿਠਾਈ ਮਨਾ ਕੀਤੀ। ਤੇ ਜਦੋਂ ਤੁਸੀਂ ਚਾਰ ਚਾਰ ਅੰਬ ਤੇ ਦੁੱਧ ਵਿੱਚ ਜਲੇਬੀ ਪਾ ਕੇ ਖਾਂਦੇ ਹੋ, ਉਦੋਂ ਨਹੀਂ ਤੁਹਾਨੂੰ ਡਾਕਟਰ ਯਾਦ ਆਉਂਦੇ? ਵੀ ਏਦਾਂ ਦੀ ਮਿਠਾਈ ਖਾਣ ਦਾ ਕੀ ਫਾਇਦਾ ਜੇ ਨਾ ਮੂੰਹ ਹੀ ਕੌੜਾ ਹੋ ਜਾਏ। ਐਵੇਂ ਉਂਤਰੀਆਂ ਗੱਲਾਂ ਨਾ ਕਰੋ, 23 ਤਰੀਕ ਦਾ ਠਾਕਾ ਪੱਕਾ ਹੋਇਆ, ਤੁਸੀਂ ਬਸ ਇੱਕ ਵਧੀਆ ਜਿਹਾ ਕੁੜਤਾ ਪਜਾਮਾ ਸਵਾ ਲਓ। ਮੇਰੇ ਸਾਹਮਣੇ ਮੁਲਕ ਦੇ ਹੋਰ ਬੜੇ ਵੱਡੇ ਮਸਲੇ ਆ, ਮੇਰੇ ਕੋਲ ਫਜ਼ੂਲ ਦੀਆਂ ਰਸਮਾਂ ਦਾ ਟਾਈਮ ਨਹੀਂ ਹੈਗਾ। And I am glad to inform you that you are suspended with immediate effect. Good morning sir. Ek kulle shah apne chacha ji. Tenu nazar nahi aa reha ki main dictation de reha? Bahar baitho, chacha ji nu naal le jao. Sir, ek kulle shah publisher oh tuhadi kitab chapange na? Tenu nazar nahi aa reha ki publisher aaya? Dictation baad ch vi lai ja sakdi hai. Bahar baitho. Yes sir. ਇਹਨਾਂ ਬਾਰੇ ਤੁਸੀਂ ਕਹਿ ਰਹੇ ਸੀ ਕਿ ਬੜੇ ਮਸ਼ਹੂਰ ਪਬਲਿਸ਼ਰ ਨੇ, ਬਹੁਤ ਕਿਤਾਬਾਂ ਛਾਪੀਆਂ ਇਹਨਾਂ ਨੇ, ਪਰ ਮੈਨੂੰ ਤਾਂ ਕੋਈ ਜੰਤਰੀਆਂ ਛਾਪਣ ਵਾਲੇ ਲੱਗ ਰਹੇ। ਸਾਡੀ ਜ਼ਿਆਦਾ ਮਹਾਰਤ ਤੇ ਹੜਤਾਲਾਂ ਦੇ ਪੋਸਟਰ ਛਪਣ ਦੀ। ਹੜਤਾਲਾਂ ਦੇ ਪੋਸਟਰ? ਪਿਛਲੇ ਮਹੀਨੇ ਤੁਹਾਡੇ ਮਹਿਕਮੇ 'ਚ ਹੜਤਾਲ ਹੋਈ ਸੀ ਨਾ, ਯੂਨੀਅਨ ਨੇ ਤੁਹਾਡੇ ਪੋਸਟਰ ਛਪਾਏ ਸੀ, ਐਸ ਐਸ ਸਿੱਧੂ ਹਾਏ ਹਾਏ, ਇਹ ਸਾਡੀ ਪ੍ਰੈਸ ਤੇ ਛਪੇ ਸੀ। ਚਾਚਾ ਜੀ, ਤੁਸੀਂ ਕਿਤਾਬਾਂ ਦੀ ਗੱਲ ਕਰੋ, ਪੋਸਟਰ ਤਾਂ ਇਹਨਾਂ ਦੇ ਖਿਲਾਫ ਛਪਦੇ ਰਹਿੰਦੇ। ਦਰਅਸਲ ਅਸੀਂ ਮਸ਼ਹੂਰ ਮਸ਼ਹੂਰ ਕਵੀਆਂ ਦੀਆਂ ਕਵਿਤਾਵਾਂ ਹੀ ਛਾਪਦੇ ਹਾਂ। ਓਹੋ, ਕੀ ਗੱਲ ਕੀਤੀ ਚਾਚਾ ਜੀ, ਜਦੋਂ ਤੁਸੀਂ ਇਹਨਾਂ ਦੀ ਕਿਤਾਬ ਛਾਪ ਦਿਓਗੇ ਤੇ ਮਸ਼ਹੂਰ ਤਾਂ ਆਪੇ ਹੋ ਜਾਣਗੇ ਨਾ। ਇਹ ਵੀ ਠੀਕ ਹੈ, ਇੱਕ ਮੁਖੜਾ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ। ਮੈਂ ਕਦੋਂ ਦੀ ਅਣਜਾਣ ਫਾਈਲਾਂ ਦੇ ਥੱਲੇ ਲੁਕੀ ਬੈਠੀ ਹਾਂ, ਮੈਂ ਕਦੋਂ ਦੀ ਅਣਜਾਣ ਫਾਈਲਾਂ ਦੇ ਥੱਲੇ ਲੁਕੀ ਬੈਠੀ ਹਾਂ, ਸਰਕਾਰੀ ਫੈਸਲਿਆਂ ਦੇ ਵਾਂਗੂ ਰੁਕੀ ਬੈਠੀ ਹਾਂ। ਕਿਆ ਬਾਤ ਹੈ ਸਰ, ਕਿਆ ਸ਼ੇਅਰ ਹੈ, ਕਿਆ ਬਾਤ ਹੈ। ਤੁਸੀਂ ਵੀ ਦੱਸ ਦਿਓ ਜੀ, ਕੀ ਸੋਚ ਰਹੇ ਹੋ? ਮੈਂ ਸੋਚ ਰਿਹਾ
ਤੁਹਾਡੀ ਸਰਕਾਰੀ ਪੋਇਟਰੀ ਨਾਲ ਮੇਰੀ ਪ੍ਰਿੰਟਿੰਗ ਪ੍ਰੈਸ ਹੀ ਨਾ ਖਰਾਬ ਹੋ ਜਾਏ। ਉਹ ਕੀ ਗੱਲ ਪੇ ਕਰਦੇ ਹੋ ਚਾਚਾ ਜੀ, ਹੈ ਇਹ ਤਾਂ ਐਡੇ ਵੱਡੇ ਅਫਸਰ ਨੇ, ਇਹਨਾਂ ਦੀ ਕਵਿਤਾਵਾਂ ਨਾਲ ਤੇ ਮਸ਼ੀਨਾਂ ਦੀ ਐਕਸਾਈਜ਼ ਵੀ ਮਾਫ ਹੋ ਜਾਂਦੀ ਹੈ। ਐਕਸਾਈਜ਼? ਵਾਹ ਵਾਹ, ਬਹੁਤ ਖੂਬ। ਇੱਕ ਵਾਰੀ ਦੁਬਾਰਾ ਕਹੋ ਜੀ। ਲਓ ਜੀ, ਕਵੀ ਕਹਿੰਦਾ ਹੈ। ਕਿਹੜਾ ਕਵੀ ਕਹਿੰਦਾ? ਮੈਂ ਕਹਿੰਦਾ ਜੀ। ਫਿਰ ਆਪਣਾ ਨਾਂ ਲਵੋ ਨਾ, ਜੇ ਕਿਸੇ ਹੋਰ ਦਾ ਨਾਂ ਛਪ ਗਿਆ ਤੇ ਮਿਹਨਤ ਸਾਰੀ ਬਰਬਾਦ ਹੋ ਜਾਏਗੀ। ਮੈਂ ਕਹਿੰਦਾ ਜੀ, ਕਈ ਸਾਲਾਂ ਤੋਂ ਅਣਜਾਣ ਫਾਈਲਾਂ ਦੇ ਥੱਲੇ ਮੈਂ ਲੁਕੀ ਬੈਠੀ ਹਾਂ। ਕਿਸ ਚੂਹੀ ਦੀ ਗੱਲ ਕਰ ਰਹੇ ਹੋ? ਚੂਹੀ ਦੀ ਗੱਲ ਨਹੀਂ ਕਰ ਰਿਹਾ ਜੀ, ਚੰਗੀ ਤਰ੍ਹਾਂ ਸੁਣੋ। ਕਈ ਸਾਲਾਂ ਤੋਂ ਅਣਜਾਣ ਫਾਈਲਾਂ ਦੇ ਥੱਲੇ ਮੈਂ ਲੁਕੀ ਬੈਠੀ ਹਾਂ। ਸਰ, ਇਹਨਾਂ ਫਾਈਲਾਂ ਦੇ ਵਿੱਚ ਮੇਰੀ ਵੀ ਫਾਈਲ ਸ਼ਾਇਦ ਹੋਵੇ, ਮੈਨੂੰ ਬਹਾਲ ਕਰ ਦਿਓ ਛੇਤੀ ਪਲੀਜ਼। ਆਈ ਐਮ ਟ੍ਰਾਇੰਗ ਫੋਰ ਦੈਟ। ਮੈਂ ਤੁਹਾਡਾ ਕੇਸ ਥੱਲੇ ਮੰਗਵਾਇਆ ਔਰ ਹੋਪਫੁਲੀ ਤੁਹਾਡੀ ਬਹਾਲੀ ਹੋ ਜਾਏਗੀ। ਸਰ, ਜੀਜਾ ਜੀ ਨੂੰ ਕਹਿਣ ਦੀ ਲੋੜ ਤਾਂ ਨਹੀਂ, ਉਹ ਆਪਣੇ ਬੰਦੇ ਨੇ। ਨੋ ਨੋ, ਹੁਣ ਤੁਸੀਂ ਅਗਲੇ ਹਫ਼ਤੇ ਕੁੱਲੇ ਸ਼ਾਹ ਜੀ ਨੂੰ ਲੈ ਕੇ ਤਾਂ ਆਉਣਾ ਹੀ ਹੈ, ਨਾਲੇ ਹੁਣ ਤਾਂ ਸਾਡੀ ਸਾਥਿਕ ਸਾਂਝ ਹੋ ਗਈ ਹੈ। ਜੀਜਾ ਜੀ, ਟਿੰਮੀ ਦੇ ਵਿਆਹ ਦੇ ਕਾਰਡ ਲਾਲ ਰੰਗ ਦੇ ਸਿਵਾਈਏ ਕਿ ਹਰੇ ਰੰਗ ਦੇ? ਵੀ ਕਾਰਡ ਛਪਾਉਣੇ ਜਾਂ ਰੇਲਵੇ ਦੀਆਂ ਝੰਡੀਆਂ, ਨਾਲ ਮੈਨੂੰ ਕੀ, ਜਿੱਦਾਂ ਦੇ ਮਰਜ਼ੀ ਛਪਾਓ। ਕਿੱਦਾਂ ਦੀ ਗੱਲਾਂ ਕਰਦੇ ਜੀਜਾ ਜੀ, ਤੁਹਾਡੀ ਰਜ਼ਾਮੰਦੀ ਤੋਂ ਬਗੈਰ ਟਿੰਮੀ ਦਾ ਵਿਆਹ ਹੋ ਸਕਦਾ? ਲੈ, ਜਿਹੜਾ ਰਿਸ਼ਤਾ ਤੁਸੀਂ ਪੱਕਾ ਕੀਤਾ ਹੈ ਉਹ ਮੇਰੇ ਤੋਂ ਪੁੱਛ ਕੇ ਕੀਤਾ? ਜਿਸ ਦਿਨ ਮੁੰਡੇ ਵਾਲੇ ਆਏ ਸੀਗੇ ਤੁਹਾਨੂੰ ਕਿੰਨੀ ਇੱਜ਼ਤ ਨਾਲ ਵਿੱਚ ਬਿਠਾਇਆ ਸੀਗਾ ਤੇ ਤੁਸੀਂ ਮੁੰਡੇ ਦੇ ਪਿਓ ਨਾਲ ਹੀ ਲੜ ਪਏ? ਚਲੋ ਜੀ, ਸਾਰਾ ਕਸੂਰ ਮੇਰਾ ਹੈ, ਮੈਂ ਹੱਥ ਜੋੜ ਕੇ ਮਾਫ਼ੀ ਮੰਗ ਲੈਣਾ। ਪਰ ਇੱਕ ਗੱਲ ਪੱਕੀ ਹੈ, ਜੇ ਟਿੰਮੀ ਦਾ ਵਿਆਹ ਉਸ ਲਾਟਰੀ ਮਾਸਟਰ ਦੇ ਮੁੰਡੇ ਨਾਲ ਕੀਤਾ ਤਾਂ ਮੈਂ ਵਿਆਹ ਅਟੈਂਡ ਨਹੀਂ ਕਰਨਾ। ਨਵੇਂ ਪ੍ਰਾਹੁਣੇ ਦਾ ਤਾਂ ਅਜੇ ਪਤਾ ਨਹੀਂ, ਉਸ ਪਿੱਛੇ ਅਸੀਂ ਪੁਰਾਣੇ ਜਵਾਈ ਨੂੰ ਥੋੜ੍ਹੀ ਨਾ ਰਾਜ ਕਰ ਲੈਣਾ ਹੈ। ਛਿੰਦੀ ਪੁੱਤਰ, ਤੂੰ ਫਿਕਰ ਨਾ ਕਰ, ਤੇਰੀ ਖੁਸ਼ੀ ਦਾ ਸਾਨੂੰ ਪੂਰਾ ਖਿਆਲ ਹੈ। ਟਿੰਮੀ ਦਾ ਰਿਸ਼ਤਾ ਬਸ ਕੈਂਸਲ ਹੀ ਸਮਝੋ ਤੁਸੀਂ। ਹੁਣ ਅਸੀਂ ਭਜਨ ਸਿੰਘ ਨੂੰ ਕੀ ਮੂੰਹ ਖਾਵਾਂਗੇ? ਤੁਸੀਂ ਭਜਨ ਸਿੰਘ ਨੂੰ ਹੀ ਆਪਣਾ ਮੂੰਹ ਦਿਖਾਓ, ਮੇਰਾ ਕੀ ਹੈ ਜੀ, ਮੈਂ ਤਾਂ ਵੈਸੇ ਤੁਹਾਡੇ ਲੋਕਾਂ ਦਾ ਮੂੰਹ ਦੇਖਣਾ ਹੀ ਨਹੀਂ ਚਾਹੁੰਦਾ। ਹਾਏ ਹਾਏ, ਵਿਚਾਰੀ ਟਿੰਮੀ, ਉਹਦਾ ਤਾਂ ਦਿਲ ਟੁੱਟ ਜਾਏਗਾ। ਟਿੰਮੀ ਬੱਚੀ ਹੈ, ਉਹਨੂੰ ਮੈਂ ਆਪ ਸਮਝਾ ਲਾਂਗਾ, ਉਹਨੂੰ ਮੁੰਡਿਆਂ ਦਾ ਘੱਟ, ਮੁੰਡੇ ਜਿੰਨੇ ਕਹੇ। ਬਸ ਕਰੋ, ਇੱਕੋ ਹੀ ਮੁੰਡਾ ਚਾਹੀਦਾ ਹੁੰਦਾ। ਇਹ ਮੁੰਡੇ ਵਾਲੇ ਨੇ ਜਿਹੜੀ ਟਿੰਮੀ ਨੂੰ ਰਿੰਗ ਪਾਈ ਹੈ ਉਹ ਕਿੱਦਾਂ ਵਾਪਸ ਕਰਨੀ ਹੈ? ਬਾਈ ਪੋਸਟ ਵਾਪਸ ਕਰੋ ਜੀ, ਐਡਾ ਵੱਡਾ ਅਫਸਰ ਅਗਰ ਆਪ ਉੱਥੇ ਜਾਏਗਾ, ਲੋਕਾਂ ਨੇ ਕਹਿਣਾ ਪਤਾ ਨਹੀਂ ਲਾਟਰੀ ਪਾਉਣ ਆ ਗਿਆ। ਨਹੀਂ ਪੁੱਤਰ ਜੀ, ਇਸ ਤਰ੍ਹਾਂ ਨਾ ਕਰੋ, ਉਹਨਾਂ ਦਾ ਸਗਨ ਅਤੇ ਅੰਗੂਠੀ ਆਪ ਜਾ ਕੇ ਇੱਜ਼ਤ ਨਾਲ ਵਾਪਸ ਕਰਕੇ ਆਓ। ਉਹ ਤਾਂ ਇੱਜ਼ਤ ਵਾਲੇ ਕੰਮ ਤੁਸੀਂ ਮੇਰੇ ਤੇ ਛੱਡੋ ਨਾ। ਹਾਂ, ਕੋਈ ਬੇਇੱਜ਼ਤੀ ਵਾਲਾ ਕੰਮ ਹੁੰਦਾ ਤਾਂ ਮੇਰੇ ਕੋਲ ਕਰਵਾਉਂਦੇ ਨਾ ਤੁਸੀਂ। ਹੈਲੋ ਬਈ। ਹੈਲੋ ਲਾਟਰੀ ਮਾਸਟਰ, ਕੀ ਗੱਲ ਕਰ ਰਹੇ ਹੋ ਤੁਸੀਂ? ਯਾਰ ਮੈਨੂੰ ਗੱਲ ਤਾਂ ਕਰ ਲੈਣ ਦਿਓ। ਤੁਸੀਂ ਕੌਣ? ਮੈਂ ਸੋਸ਼ਲ ਵਰਕਰ ਜਸਪਾਲ ਭੱਟੀ ਬੋਲ ਰਿਹਾ। ਸਤਿ ਸ਼੍ਰੀ ਅਕਾਲ ਜੀ। ਬਈ ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਜਿਹੜੀ ਤੁਸੀਂ ਸਾਡੀ ਟਿੰਮੀ ਨੂੰ ਡਾਇਮੰਡ ਦੀ ਰਿੰਗ ਪਾਈ ਹੈ ਨਾ, ਉਹ ਜਰਾ ਵਾਪਸ ਮੰਗਾ ਲਿਓ। ਕੀ ਗੱਲ, ਡਾਇਮੰਡ ਪਸੰਦ ਨਹੀਂ ਹੈ? ਨਹੀਂ, ਡਾਇਮੰਡ ਤਾਂ ਪਸੰਦ ਹੈ, ਪਰ ਤੁਹਾਡਾ ਮੁੰਡਾ ਪਸੰਦ ਨਹੀਂ ਹੈਗਾ। ਮੁੰਡਾ ਕਿਹਨੂੰ ਪਸੰਦ ਨਹੀਂ ਆਇਆ? ਤੁਹਾਨੂੰ? ਨਾ, ਮੈਨੂੰ ਤਾਂ ਪਸੰਦ ਹੈ, ਪਬਲਿਕ ਨੂੰ ਪਸੰਦ ਨਹੀਂ ਹੈਗਾ, ਅਤੇ ਪਬਲਿਕ ਡਿਮਾਂਡ 'ਤੇ ਇਹ ਰਿਸ਼ਤਾ ਕੈਂਸਲ ਹੈ। ਦੇਖੋ ਭਾਈ ਸਾਹਿਬ, ਇੱਕ ਮਿੰਟ ਗੱਲ ਸੁਣਿਓ, ਉਹ ਮੇਰੀ ਸਿੱਧੂ ਸਾਹਿਬ ਨਾਲ ਗੱਲ ਕਰਾਇਓ। ਹਾਂਜੀ, ਤੁਸੀਂ ਆਪਣੀ ਤਸੱਲੀ ਵਾਸਤੇ ਸਿੱਧੂ ਸਾਹਿਬ ਨਾਲ ਵੀ ਗੱਲ ਕਰ ਲਓ। ਆ ਲਓ ਜੀ। ਹਾਂਜੀ ਭਜਨ ਸਿੰਘ ਜੀ। ਹਾਂਜੀ, ਬਸ ਇਹ ਸਮਝ ਲਓ ਕਿ ਮੇਰੀ ਵੀ ਕੋਈ ਮਜਬੂਰੀ ਹੈ ਜੀ। ਮਜਬੂਰੀ ਵਾਲੀ ਕੋਈ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਫੋਰਸ ਨਹੀਂ ਕਰ ਰਿਹਾ। ਬਸ ਭਜਨ ਸਿੰਘ ਜੀ, ਤੁਸੀਂ ਸਮਝੋ ਕਿ ਰਿਸ਼ਤਾ ਨਹੀਂ ਹੋ ਸਕਦਾ ਜੀ, ਬਸ ਗੱਲ ਨੂੰ ਇੱਥੇ ਖਤਮ ਸਮਝੋ। ਸਤਿ ਸ਼੍ਰੀ ਅਕਾਲ ਜੀ। ਲਓ ਜੀਜਾ ਜੀ, ਹੁਣ ਖੁਸ਼ ਹੋ? ਮੈਂ ਤਾਂ ਪਹਿਲਾਂ ਹੀ ਖੁਸ਼ ਹਾਂ, ਤੁਸੀਂ ਖੁਸ਼ ਹੋ ਨਾ? ਤੁਹਾਡੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਹੈ ਪੁੱਤਰ ਜੀ। ਚਲੋ, ਇਸ ਖੁਸ਼ੀ ਦੇ ਮੌਕੇ 'ਤੇ ਮੈਨੂੰ ਇੱਕ ਛੋਟਾ ਜਿਹਾ ਕੰਮ ਯਾਦ ਆ ਗਿਆ ਸਿੱਧੂ ਸਾਹਿਬ। ਉਹ ਤੁਸੀਂ ਸਿੰਗਲਾ ਪੇਪਰ ਮਿਲ ਵਾਲਿਆਂ ਦੇ ਰੇਡ ਮਾਰੀ ਸੀ, 5 ਲੱਖ ਦਾ ਉਹਨਾਂ ਨੂੰ ਫਾਈਨ ਕਰਤਾ ਸੀਗਾ, ਉਹ ਆਪਣੇ ਮਿੱਤਰ ਹੈ, ਅਗਰ ਉਹ ਫਾਈਨ ਮਾਫ਼ ਹੋ ਜਾਂਦਾ ਤਾਂ। ਬਸ ਕਰਿਆ ਕਰੋ ਭੱਟੀ ਸਾਹਿਬ, ਬਸ ਕਰਿਆ ਕਰੋ, ਇਹ ਦਫ਼ਤਰ ਦੀਆਂ ਗੱਲਾਂ ਦਫ਼ਤਰ ਜੀ ਕਰਿਆ ਕਰੋ ਜੀਜਾ ਜੀ। ਅਸੀਂ ਤਾਂ ਭੈਣ ਦੇ ਕੇ ਪਛਤਾਏ। ਹੈਲੋ ਮਾਈ ਡਾਰਲਿੰਗ, ਬਸ ਤੇਰੀ ਯਾਦ ਮੈਂ ਆਹੇ ਭਰਤਾ ਹੂੰ, ਸੁਬਹ ਸ਼ਾਮ ਸਵਿਮਿੰਗ ਕਰਤਾ ਹੂੰ। ਹੋਰ ਦੱਸੋ, ਕਿਸ ਤਰ੍ਹਾਂ ਯਾਦ ਕੀਤਾ? ਤੁਸੀਂ ਕਿੱਥੇ ਹੋ? ਇਸ ਵੇਲੇ ਮੈਂ ਪੂਲ ਦੇ ਵਿੱਚ ਪਾਣੀ ਹੋ ਰਿਹਾ। ਤੁਹਾਨੂੰ ਖੁਸ਼ਖਬਰੀ ਦੱਸਾਂ? ਹਾਂ ਦੱਸ। ਸਾਡੇ ਘਰਦਿਆਂ ਨੇ ਸਾਡਾ ਰਸਮੀ ਰਿਸ਼ਤਾ ਤੋੜਤਾ। ਕੀ? ਮੇਰੇ ਘਰਦਿਆਂ ਨੇ ਡੈਡ ਤੇ ਜੀਜਾ ਜੀ ਦੇ ਕਹਿਣ ਤੇ ਤੁਹਾਨੂੰ ਨਾ ਕਰ ਦਿੱਤੀ ਆ। ਕਿਵੇਂ ਹੈ, ਕੀ ਮਜ਼ਾਕ ਹੈ? ਓਏ ਮਜ਼ਾਕ ਨਹੀਂ, ਹਕੀਕਤ ਹੈ। ਹੈਰੀ, ਆ ਸਾਨੂੰ ਬਗਾਵਤ ਦਾ ਬਹੁਤ ਵਧੀਆ ਮੌਕਾ ਮਿਲਿਆ। ਤੂੰ ਐਂ ਕਰ, ਅੱਜ ਘਰ ਆ ਤੇ ਮੈਨੂੰ ਪੁਜਾ ਕੇ ਲੈ ਜਾ। ਟਿੰਮੀ ਦੇਖ, ਇਸ ਵੇਲੇ ਮੇਰੀਆਂ ਹੱਡੀਆਂ 'ਚ ਦਰਦ ਹੋ ਰਿਹਾ, ਇਹ ਭੱਜਣ ਵਾਲਾ ਸਿਲਸਿਲਾ 2-3 ਦਿਨ ਬਾਅਦ ਨਹੀਂ ਹੋ ਸਕਦਾ?
मेरी गल ध्यान ना सुन ले, 11 बजे मैं पिछली खिड़की तो निकल के दीवार टप्पांगी, तो तू कार लेके बाहर आ जाई, ठीक है? टिमी देख, डैड ना गल कर लीए, की पता सारा पंगा वैसे ही सॉल्व हो जाए। ये साडी मोहब्बत दा इम्तिहान है। एक तो मैं इम्तिहान दे दे के पागल हो गया, पहले MBBS दे इम्तिहान दिते, फिर IAS दे, हुण मोहब्बत दे। हाय ओ रब्बा। हेलो हैरी, तू कित्थे है? मैं सड़क ते खड़ी हां। मेरी गाड़ी मंदिर के सामने पंक्चर हो गई है, मैं 15 मिनट के अंदर अंदर तेरे को पहुंचा। हैरी, ते सड़क पे खड़ना बहुत खतरनाक है, जे घर दे ने पता लग गया तो मुसीबत हो जाओगी। ते फिर की होया, दोबारा घर दे अंदर चली जा, आधे घंटे बाद बाहर आ जाई। नहीं नहीं नहीं, तू मंदिर लगे खड़, मैं उथे पहुंच दिया, ठीक है? पर आप जावांगे किदा? अपने डैडी की गड्डी मंग लो। शट अप। ऑटो आ गया, ऑटो, ओने रोक रोक रोक। आटो, ओए आटो भाई साहब रुको। तेरा मीटर चलता है? हाँ जी, मीटर? ओ शुक्र करो जी, ऑटो चलता है। चल फिर जल्दी जल्दी बैठ। एक मिनट, जाना किधर है? असी मंदिर जाना है। अच्छा अच्छा अच्छा, मंदिर जाना है। भज के विआह कराउण लगे हो? कमाल है, तुहानू किवें पता? सानू की नहीं पता जी, उस मंदिर च बथेरे जोड़े भज के विआह कराउंदे है। मेरा विआह भी भज के होया उस मंदिर च। तू गल्ला ही करदा रहेगा कि सानू बिठाएगा भी? हाँ जी हाँ जी, बैठो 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 जी बैठो। आजो जी आजो। ओ एक मिनट, वैसे मैडम पूछना तो नहीं चाहिए, ये नमूना कौन है? मेरा मतलब भाई साहब कौन ने? असि इन्हों के नौकर होने। की नौकर? तुसी एक नौकर नाल व्याह करा लगे? ठीक है। मेरा मतलब है जी, व्याह तो बाद सारे नौकर ही बन जाते हैं ना, मैं तो वैसे ही पूछ रहा सी। चलो मंदिर चलिए जी, आओ। मैं कहती जल्दी उठो, टिम्मी करो नस गई है। मैडम तुसी ऐसे पीए नु नोट करा दो, फाइल फॉरवर्ड कर देंगे, कुछ पता लगेगा लेटर पा देंगे तुम्हें। मैं क्यों? उठो टिम्मी करो, भज गई है, किसी नाल दौड़ गई है। की गल कर रहे हो तुसी, हैं कितना दौड़ सकती है? तुसी चंगी तरह सारे कमरे चेक करो, बाहर मैं लॉन्च चेक करके आना, कितने कुत्ते नु कंगी ना कर दी होवे, बड़े कुत्ते कुत्ते काम कर दी है कुड़ी। ए टिम्मी है। हाय रब्बा, ए प्यो भी डिफरेंट है। मैं क्या? सुनो, राम राम बाबूजी। राम राम, राम राम। ए बाबूजी, तुमने हमको पहचाना नहीं? ओ मारे गए, सिद्धू साहब दी नौकरानी मारे गए, मारे गए। जेनू मेरे ते टिमी बारे पता लग गया, किते प्रॉब्लम ही ना खड़ी हो जाए, ये ना होवे भजन तो पहले फस जाइए। की करा की करा। हाँ टिमी नू फोन करदा। हैलो हैलो हैलो, एक ते सैलर फोन दी बैटरी भी होनी डेड होनी। अपना बैटरी हैगी तुहाडे कोल? का कहत हो ई साहिब, तुमको चुप परेशान से लगत रहे। हां देख मौसम कितना वधिया है। हां तारा एक भी नजर नहीं आ रहा, कितना अच्छा मौसम है। मैं इस तरह करदा कि आ मेरी गड्डी दे विच बैठ, मैं तन्नू स्टेशन तो आइसक्रीम खवा के लेना, तू आइसक्रीम खावी, मैं आधे घंटे बाद दोबारा तन्नू आके ले जाऊंगा, ठीक है? का कहत रहे बाबूजी, हम यहाँ से कहीं नहीं जात रही, हम यहाँ उसका इंतजार करत रही। हाँ समझदी क्यों नहीं, इथे प्लान बनाया पे पूरा सारा, पर प्लान तू चौपट कर देना मेरी, मेरे नाल चल, 15 मिनट दी गल है, मैं 15 मिनट बाद दोबारा तेनू छड़ देना, आ मेरे नाल आ जा। नहीं नहीं नहीं, कुछ नहीं साहब, अदर दरअसल असि वैसे खड़े सी इत्थे तारियां दी ठंडी ठंडी छां थले। ठंडी ठंडी छां थले? हां जी। ए औरत कौन है? ए जी बर्तन साफ करने वाली है। बर्तन साफ कर? और तू इत्थे की कर रही है? हम यहां हमार बॉयफ्रेंड का इंतजार करत रही, और ई बाबू हमका अपनी गाड़ी में जबरदस्ती लिए जात रहा।
ਚਲੋ ਥਾਣੇ ਮੈਂ ਤੁਹਾਨੂੰ ਦੱਸਾਂ ਉੱਥੇ ਚਲੋ ਬਸ ਫਸ ਗਏ ਨਾ ਚਲ ਹੈਲੋ ਫੋਨ ਵੱਜ ਰਿਹਾ ਫੋਨ ਬਹੁਤ ਚੁੱਕ ਲਓ ਨਾ ਓਹੋ ਇੱਕ ਵਜੇ ਕੋਈ ਫੋਨ ਕਰਨ ਦਾ ਟਾਈਮ ਹੈ ਰਾਤੀ ਜਿਹੜੇ ਗੱਲ ਤੁਸੀਂ ਮੈਨੂੰ ਸਮਝਾ ਰਹੇ ਹੋ ਜਿਹੜਾ ਬੰਦਾ ਫੋਨ ਕਰ ਰਿਹਾ ਉਹਨੂੰ ਦੱਸੋ ਨਾ ਉਹ ਤੂੰ ਇੱਦਾਂ ਕਰ ਉਹ ਫੋਨ ਚੁੱਕ ਕੇ ਕਹਿ ਦੇ ਕਿ ਸਾਹਿਬ ਸੁੱਤੇ ਹੋਏ ਆ ਕਿਹੜੇ ਸਾਹਿਬ ਮੈਂ ਹੀ ਸਾਹਿਬ ਆ ਹੋਰ ਕੌਣ ਓਹੋ ਇਹ ਗੱਲ ਤੁਸੀਂ ਵੀ ਤਾਂ ਕਹਿ ਸਕਦੇ ਹੋ ਉਹ ਵੀ ਮੈਂ ਤਾਂ ਸੁੱਤਾ ਹੋਇਆ ਮੈਂ ਕਿਵੇਂ ਕਹਿ ਸਕਦਾ ਅੱਛਾ ਦਿਓ ਫੋਨ ਫੜਾਓ ਫਿਰ ਹੈਲੋ ਚੰਗਾ ਤੁਸੀਂ ਫਿਕਰ ਨਾ ਕਰੋ ਅਸੀਂ ਵੀ ਲੱਭਦੇ ਹਾਂ ਉਹਨੂੰ ਚੰਗਾ ਕੀ ਹੋਇਆ ਟਿੰਮੀ ਪਤਾ ਨੀ ਕਿੱਥੇ ਚਲੀ ਗਈ ਹੈ ਅੱਛਾ ਤੂੰ ਫਿਰ ਜਾ ਕੇ ਕਿਤੇ ਪੁਲਿਸ ਸਟੇਸ਼ਨ ਵਗੈਰਾ ਪਤਾ ਕਰਨਾ ਤੁਸੀਂ ਜਾਓ ਨਾ ਸੋਸ਼ਲ ਵਰਕਰ ਤੁਸੀਂ ਹੀ ਗਏ ਹੋ ਮੰਦਰ ਆ ਗਿਆ ਆ ਗਿਆ ਜੀ ਹਾਂ ਜੀ ਉਹ ਰਿਹਾ ਮੰਦਰ ਹੈਰੀ ਹੈਰੀ ਤੈਨੂੰ ਦੇ ਰਿਹਾ ਹੈਰੀ ਤੈਨੂੰ ਦਿਖਾਈ ਨਹੀਂ ਦੇ ਰਿਹਾ ਭਾਜੀ ਕਾਰ ਦੇ ਰੇਡੀਏਟਰ ਚ ਪਾਣੀ ਹੈਗਾ ਕਿਉਂ ਕੀ ਗੱਲ ਜ਼ਰਾ ਕਿ ਪੈਗ ਲਾਉਣਾ ਸੀ ਯਾਰ ਤੁਹਾਨੂੰ ਪੈਗ ਲਾਉਣ ਦੀ ਲੱਗੀ ਹੈ ਅਸੀਂ ਪਹਿਲਾਂ ਪਾਣੀ ਬਣੀ ਹੋਏ ਪਏ ਹਾਂ ਚਲੋ ਜੀ ਆਓ ਭਾਜੀ ਆਟੋ ਠੀਕ ਆ ਕਿਉਂ ਤੁਸੀਂ ਮਕੈਨਿਕ ਹੋ ਨਹੀਂ ਯਾਰ ਮੈਂ ਤਾਂ ਚੁਗਲਖੋਰ ਅਖਬਾਰ ਦਾ ਐਡੀਟਰ ਆ ਸਵੇਰ ਦੀ ਖਬਰ ਕੋਈ ਮਿਲੀ ਨਹੀਂ ਤੇ ਖੱਜਲ ਖੁਆਰੀ ਪੂਰੀ ਆ ਪਹਿਲਾਂ ਮੈਂ ਬੱਸ 'ਚ ਬੈਠਿਆ ਬੱਸ ਖਰਾਬ ਹੋ ਗਈ ਫਿਰ ਕਿਸੇ ਤੋਂ ਮੋਪੜ ਮੰਗਿਆ ਮੋਪੜ ਖਰਾਬ ਹੋ ਗਈ ਭਾਈ ਸਾਹਿਬ ਤੁਸੀਂ ਜਾਣਾ ਕਿੱਥੇ ਆ ਭਾਂਡੇ ਵਾਲੀ ਗਲੀ ਦੇ ਬਾਹਰ ਜਾਣਾ ਜਰਾ ਜਲਦੀ ਕਰ ਯਾਰ ਅੱਛਾ ਅੱਛਾ ਜਾ ਕੇ ਅਖਬਾਰ ਵੀ ਛਪੜੀ ਯਾਰ ਚਲੋ ਲੱਦੋ ਇਹਨੂੰ ਚਲੋ ਜ਼ੋਰ ਲਾ ਕੇ ਜਰਾ ਜਨਾਬ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਮੇਰੀ ਕਾਰ ਦਾ ਪਹੀਆ ਖਰਾਬ ਹੋ ਗਿਆ ਸੀ ਮੈਂ ਪਹੀਆ ਬਦਲ ਲਿਆ ਸੀ ਇਹ ਉੱਥੇ ਮੈਨੂੰ ਮਿਲ ਗਈ ਅਸੀਂ ਭੱਜਣ ਦੀ ਬਿਲਕੁਲ ਤਿਆਰੀ ਨਹੀਂ ਕਰ ਰਹੇ ਸੀ ਤੁਸੀਂ ਸਮਝਦੇ ਕਿਉਂ ਨਹੀਂ ਤੁਸੀਂ ਇੱਥੇ ਕੀ ਕਰ ਰਹੇ ਹੋ ਤੁਸੀਂ ਵੀ ਟਿੰਮੀ ਨੂੰ ਲੱਭਣ ਆਏ ਹੋ ਹੈ ਟਿੰਮੀ ਗਵਾਚ ਗਏ ਇਹ ਟਿੰਮੀ ਕੌਣ ਨੇ ਇਹ ਨਾਮ ਪਹਿਲਾਂ ਵੀ ਮੈਂ ਕਦੇ ਸੁਣਿਆ ਸੁਣਿਆ ਕਿ ਨਹੀਂ ਸਰ ਉਹ ਜਿਹੜੇ ਆਪਣੇ ਸਿੱਧੂ ਸਾਹਿਬ ਨਾ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ ਹਾਂ ਹਾਂ ਜਿਨ੍ਹਾਂ ਕਰਕੇ ਤੁਹਾਡੀ ਸ਼ਾਇਦ ਥੋੜੀ ਬਹੁਤੀ ਇੱਜ਼ਤ ਹੈ ਮੇਰੀ ਇੱਜ਼ਤ ਤਾਂ ਇਸ ਕਰਕੇ ਹੈ ਕਿ ਮੈਂ ਆਪ ਇੱਕ ਸੋਸ਼ਲ ਵਰਕਰ ਹਾਂ ਤੁਸੀਂ ਕੰਮ ਦੀ ਗੱਲ ਕਰੋ ਸਰ ਸਿੱਧੂ ਸਾਹਿਬ ਦੀ ਕੁੜੀ ਘਰੋਂ ਭੱਜ ਗਈ ਹੈ ਆਪਣੇ ਨੌਕਰ ਦੇ ਨਾਲ ਇਹ ਕਿੱਦਾਂ ਹੋ ਸਕਦਾ ਉਹਨੇ ਤਾਂ ਮੇਰੇ ਨਾਲ ਭੱਜਣਾ ਸੀ ਕੀ ਮੇਰਾ ਮਤਲਬ ਕਹਿੰਦਾ ਜੇ ਕਦੀ ਭੱਜਦੀ ਤੇ ਮੇਰੇ ਨਾਲ ਭੱਜਣਾ ਸੀ ਨੌਕਰ ਨਾਲ ਕਿਵੇਂ ਭੱਜ ਗਈ ਉਹ ਮੈਨੂੰ ਕੁਝ ਸਮਝ ਨਹੀਂ ਆ ਰਹੀ ਆ ਰਹੀ ਹੈ ਕਿ ਨਹੀਂ ਜਨਾਬ ਤੁਹਾਨੂੰ ਕੋਈ ਸਮਝ ਆ ਰਹੀ ਹੁੰਦੀ ਤੇ ਸ਼ਹਿਰ 'ਚ ਕਾਨੂੰਨ ਦੀ ਹਾਲਤ ਇੰਨੀ ਖਰਾਬ ਨਹੀਂ ਹੋਣੀ ਸੀ ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਤੁਸੀਂ ਇੱਥੇ ਕੀ ਕਰਨ ਆਏ ਮੈਂ ਤਾਂ ਸਿਰਫ ਇੰਨਾ ਹੀ ਪਤਾ ਕਰਨ ਆਇਆ ਸੀ ਕਿ ਸਿੱਧੂ ਸਾਹਿਬ ਦੀ ਕੁੜੀ ਬਾਰੇ ਤੁਹਾਨੂੰ ਕੋਈ ਇਤਲਾਹ ਹੈ ਸਾਨੂੰ ਉਹਦੇ ਬਾਰੇ ਕੋਈ ਇਤਲਾਹ ਨਹੀਂ ਹੈਗੀ ਪਰ ਤੁਸੀਂ ਮੈਨੂੰ ਦੱਸੋ ਤੁਸੀਂ ਇਹਨਾਂ ਦੋਨਾਂ ਨੂੰ ਕਿਵੇਂ ਜਾਣਦੇ ਹੋ ਜੀ ਇਹ ਤਾਂ ਫੂਲਵਤੀ ਹੈਗੀ ਹੈ ਸਿੱਧੂ ਸਾਹਿਬ ਦੇ ਘਰ ਕੰਮ ਕਰਦੀ ਹੈਗੀ ਹੈ ਔਰ ਇਹ ਕਿਸੇ ਲਾਟਰੀ ਵਾਲੇ ਦਾ ਪੜ੍ਹਿਆ ਲਿਖਿਆ ਮੁੰਡਾ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਤੁਸੀਂ ਇਹਨਾਂ ਦੋਨਾਂ ਦੀ ਗਰੰਟੀ ਲੈਂਦੇ ਹੋ ਮੇਰੇ ਵੱਲੋਂ ਕੋਈ ਗਰੰਟੀ ਨਹੀਂ ਹੈਗੀ ਜੀ ਪਤਾ ਨਹੀਂ ਅੱਧੀ ਰਾਤ ਨੂੰ ਕਿਹੜੇ ਕੁਚੱਜੇ ਕੰਮ ਨਿਕਲਿਆ ਤੁਸੀਂ ਇਹਨਾਂ ਦੀ ਗਰੰਟੀ ਨਹੀਂ ਲੈਂਦੇ ਚਲੋ ਕੈਪਟਨ ਇੰਜੋਏ ਕਰ ਥੈਂਕ ਯੂ ਸਰ ਕਮਾਲ ਹੈ ਜੀ ਮੈਂ ਇਹਨਾਂ ਦੀ ਕੋਈ ਗਰੰਟੀ ਨਹੀਂ ਲਈ ਤੁਸੀਂ ਤਾਂ ਵੀ ਇਹਨਾਂ ਨੂੰ ਛੱਡਤਾ ਜਿਹੜੇ ਤੁਸੀਂ ਇਹਨਾਂ ਦੀ ਗਰੰਟੀ ਨਹੀਂ ਲੈ ਰਹੇ ਨਾ ਇਹਦਾ ਮਤਲਬ ਇਹ ਜ਼ਰੂਰ ਸ਼ਰੀਫ ਆਦਮੀ ਹੋਣੇ ਹੈ ਕਿ ਨਹੀਂ ਅੱਛਾ ਦੱਸ ਕਰੇ ਪੈਸੇ ਉਹ ਨਹੀਂ ਨਹੀਂ ਬਾਬੂ ਜੀ ਪੈਸੇ ਨੂੰ ਮਾਰੋ ਤੁਸੀਂ ਗੋਲੀ ਬਸ ਤੁਸੀਂ ਮੇਰਾ ਇੱਕ ਕੰਮ ਕਰ ਦਿਓ ਆਪਦੇ ਅਖਬਾਰ ਦੇ ਪਹਿਲੇ ਸਫ਼ੇ ਦੇ ਨਾ ਮੇਰੀ ਵਧੀਆ ਜਿਹੀ ਫੋਟੋ ਲਾ ਦਿਓ ਬਸ ਤੁਸੀਂ ਬੇਟੇ ਲੈ ਦਈਏ ਨਾ ਤੂੰ ਗੋਲਡ ਮੈਡਲਿਸਟ ਯਾਰ ਸਾਰੇ ਰਸਤੇ ਤੂੰ ਜਮਾਨੇ ਭਰ ਦੀਆਂ ਗੱਲਾਂ ਸੁਣਾਤੀਆਂ ਹੈ ਅਸਲੀ ਗੱਲ ਨਹੀਂ ਦੱਸੀ ਵੀ ਉਹ ਜਿਹੜੀ ਜੋੜੀ ਤੂੰ ਉੱਥੇ ਛੱਡ ਕੇ ਆਇਆ ਹੈ ਉਹ ਕੌਣ ਸੀ ਅਨੋਖੀ ਜੋੜੀ ਜੀ ਉਹ ਜੋੜੀ ਉਹ ਬਾਬੂ ਜੀ ਮੈਂ ਦੱਸਦਾ ਤੁਹਾਨੂੰ ਚੰਗੇ ਭਲੇ ਘਰ ਦੀ ਕੁੜੀ ਹੈ ਆਪਦੇ ਨੌਕਰ ਨਾਲ ਭੱਜ ਕੇ ਵਿਆਹ ਕਰਾ ਰਹੀ ਹੈ ਉਹ ਤੇਰੀ ਦੀ ਓਏ ਇਹ ਗੱਲ ਤੂੰ ਉੱਥੇ ਜੋੜੀ ਦੱਸੀ ਯਾਰ ਨਾ ਕਿ ਉਹ ਤੁਹਾਡੇ ਮਾਮੇ ਦੀ ਧੀ ਲੱਗਦੀ ਆ
नहीं यार फिर थोनू कादा दुख है भला ओ मेनू दुख नहीं मेनू तो खुशी है मैं अखबार का एडिटर हाँ ते अखबार वास्ते इस तो वधिया खबर खड़ी आ अब मंगत राय जी बड़ी अजीब खबर है अपने सिद्धू साहब की कुड़ी घर के नौकर नाल भज गई हाँ हाँ मैं भी पढ़ी है न्यूज फोन करके पता तो करो यार फोन ते यह जी गल पुछते चंगे लगेंगे कोई नहीं तुसी ता हौसला ही देना है तुसी कहना सिद्धू साहब जमाना बदल गया कुड़ियां भजदियां रहिंदियां तुसी आप ता सस्पेंड होए हो मैनू भी कराओगे ले हिम्मत नहीं पैंदी ते रहण दो फिर हैरी ने ता साडी नक कटा के रखती एक नौकरानी नु भजांदा फड़या गया मैनू ते इस खबर च कोई गड़बड़ लगदी है तुसी पुलिस स्टेशन जाके पता ता करो हुण पुलिस स्टेशन केड़े मुंह नाल जावा उत्थे ता होर बदनामी होएगी बदनामी ता जेड़ी होनी सी हो गई पर तुसी मुंडे नू लब्बन दी कोशिश ता करो जे तुसी रिश्ते चढ़ाउणी ना पांदे ना ते टिमी ने कदी भी करो नहीं भजना सीगा देखो जी जो भी है टिमी नू एटलीस्ट नौकर दे नाल नहीं भजना चाहिदा सीगा लोकां ने ते मैनू ताने मारने तुहानूं ते कुछ नहीं कहना उन्होंने मैनू कहना लो जी किद्दां दी फैमिली दा जवाई है ओहो जीजा जी अखबार च खबर गलत छपी हुई है नौकर फूलवती नू लैके भज्या दोनों खबरां मिक्स हो गई क्यों नहीं समझदे कोई गल नहीं एडिटर कोलों माफी मंगा लैने ਉਹਨੂੰ ਕਹਿੰਦੇ ਕਿ ਜਰਾ ਸਵਾਰ ਕੇ ਲਿਖੋ ਵੀ ਕੌਣ ਕਿਹਦੇ ਨਾਲ ਭੱਜਿਆ ਨਹੀਂ ਨਹੀਂ ਬੇਟੀ ਦੀ ਫੋਟੋ ਦਿਓ ਅਖਬਾਰ ਦੇ ਵਿੱਚ ਮੈਂ ਤਾਂ ਕਹਿੰਦਾ ਜੀਜਾ ਜੀ ਇੱਥੇ ਪ੍ਰੈਸ ਕਾਨਫਰੰਸ ਸੱਦੋ ਸਾਰੇ ਨਿਊਜ਼ ਚੈਨਲ ਸੱਦੋ ਪਤਾ ਲੱਗੇ ਸਿੱਧੂ ਸਾਹਿਬ ਦੀ ਬੇਟੀ ਘਰੋਂ ਭੱਜੀ ਹੈ ਕੰਪਲ ਕਰਦੇ ਹੋ ਯਾਰ ਤੁਸੀਂ ਉਹ ਤੁਸੀਂ ਹੌਸਲਾ ਰੱਖੋ ਸਿੱਧੂ ਸਾਹਿਬ ਇਹ ਸੋਸ਼ਲ ਵਰਕਰ ਹੁਣ ਤੁਹਾਡੇ ਕੰਮ ਨਾਲ ਆਇਆ ਤਾਂ ਕਦੋਂ ਆਏਗਾ ਇਹ ਜਰਾ ਅਖਬਾਰ ਫੜਾਓ ਜਰਾ ਮੈਨੂੰ ਚੁਗਲਖੋਰ ਇੰਨਾ ਗੱਲ ਕਰਦੇ ਐਡੀਟਰ ਨਾਲ ਐਸੀ ਕਿਹੜੀ ਗੱਲ ਆ ਹਾਂਜੀ ਹਾਂਜੀ ਚੁਗਲਖੋਰ ਅਖਬਾਰ ਦੱਸੋ ਜਿਹੜਾ ਐਡੀਟਰ ਸਾਹਿਬ ਨਾਲ ਗੱਲ ਕਰਾਓਗੇ ਐਡੀਟਰ ਸਾਹਿਬ ਤਾਂ ਮੀਟਿੰਗ 'ਚ ਬਿਜ਼ੀ ਨੇ ਜੀ ਤੁਸੀਂ ਕੌਣ ਮੈਂ ਜਸਪਾਲ ਭੱਟੀ ਬੋਲ ਰਿਹਾ IAS SS ਸਿੱਧੂ ਦਾ ਸੀਨੀਅਰ ਜੀਜਾ ਅੱਛਾ ਅੱਛਾ ਸਿੱਧੂ ਸਾਹਿਬ ਜਿਨ੍ਹਾਂ ਦੀ ਕੁੜੀ ਨੌਕਰ ਨਾਲ ਭੱਜ ਗਈ ਹੈ ਬਾਈ ਉਹ ਤਾਂ ਤੁਸੀਂ ਖਬਰ ਗੱਲ ਛਾਪੀ ਹੈ ਨੌਕਰ ਤਾਂ ਵਿਚਾਰਾ ਸ਼ਰੀਫ ਆਦਮੀ ਹੈ ਉਹ ਤਾਂ ਕਿਸੇ ਭਾਂਡੇ ਮਾਂਜਣ ਵਾਲੀ ਨਾਲ ਵਿਆਹ ਕਰਾਉਣ ਗਿਆ ਇਹ ਕੋਈ ਲਾਟਰੀ ਵਾਲੇ ਦਾ ਮੁੰਡਾ ਹਰਪ੍ਰੀਤ ਉਹ ਸਾਡੀ ਟਿੰਮੀ ਨੂੰ ਭਜਾ ਕੇ ਲੈ ਕੇ ਗਿਆ ਉਹ ਯਾਰ ਤੁਸੀਂ ਆਪਣੇ ਐਡੀਟਰ ਨਾਲ ਗੱਲ ਕਰਾਓ ਨਾ ਸਰ ਤੁਸੀਂ ਇੱਕ ਮਿੰਟ ਹੋਲਡ ਕਰੋ ਜੀ ਮੈਂ ਹੁਣੇ ਗੱਲ ਕਰਾਉਣਾ ਜੀ ਹੈਲੋ ਐਡੀਟਰ ਸਪੀਕਿੰਗ ਉਹ ਤੁਸੀਂ ਖਬਰ ਹੀ ਗੱਲ ਛਾਪਤੀ ਤੁਸੀਂ ਇਹ ਕਿੱਦਾਂ ਲਿਖਤਾ ਕਿ ਸਿੱਧੂ ਸਾਹਿਬ ਦੀ ਕੁੜੀ ਨੌਕਰ ਨਾ ਭੱਜੀ ਹੈ ਅਸੀਂ ਮਾਫੀ ਚਾਹੁੰਦੇ ਹਾਂ ਅਸੀਂ ਕੱਲ੍ਹ ਦੁਬਾਰਾ ਖਬਰ ਛਾਪ ਰਹੇ ਹਾਂ ਇੱਕ ਤਾਂ ਤੁਸੀਂ ਆਪਣੀ ਅਖਬਾਰ ਦਾ ਨਾਂ ਚੁਗਲਖੋਰ ਰੱਖਿਆ ਉੱਤੋਂ ਖਬਰਾਂ ਬਿਨਾਂ ਵੈਰੀਫਾਈ ਕੀਤੇ ਛਾਪ ਦਿੰਦੇ ਹੋ ਦੇਖੋ ਸਾਨੂੰ ਸਾਰੀ ਖਬਰ ਪਤਾ ਲੱਗ ਚੁੱਕੀ ਹੈ ਔਰ ਇਹ ਵੀ ਸੱਚਾਈ ਅਸੀਂ ਜਾਣਦੇ ਹਾਂ ਕਿ ਲੜਕੀ ਦੇ ਮਾਂ ਬਾਪ ਤਾਂ ਰਿਸ਼ਤੇ ਲਈ ਰਾਜ਼ੀ ਸੀ ਪਰ ਉਹਨਾਂ ਦਾ ਇੱਕ ਜੀਜਾ ਅੜੀਅਲ ਕਿਸਮ ਦਾ ਉਹਦੇ ਪਾਏ ਹੋਏ ਪੰਗਿਆਂ ਦੀ ਵਜ੍ਹਾ ਨਾਲ ਇਹ ਸਾਰਾ ਸਿਆਪਾ ਪਿਆ ਬਈ ਇਸ ਕੇਸ 'ਚ ਜੀਜੇ ਦਾ ਕੋਈ ਕਸੂਰ ਨਹੀਂ ਹੈਗਾ ਤੁਸੀਂ ਐਵੇਂ ਜੀਜੇ 'ਤੇ ਇਲਜ਼ਾਮ ਲਾਈ ਜਾਂਦੇ ਹੋ ਨਹੀਂ ਇਸ ਪੁਆਇੰਟ 'ਤੇ ਤਾਂ ਅਖਬਾਰ ਵਾਲੇ ਮੈਨੂੰ ਠੀਕ ਲੱਗਦੇ ਜਨਾਬ ਲੱਸੀ ਸਾਹਿਬ ਮੇਰਾ ਮਤਲਬ ਭੱਟੀ ਸਾਹਿਬ ਅਸੀਂ ਨੌਕਰ ਦੇ ਬਿਆਨ ਰਿਕਾਰਡ ਕੀਤੇ ਹੋਏ ਆ ਸਾਨੂੰ ਸਾਰੀ ਸੱਚਾਈ ਪਤਾ ਹੈ ਤੁਸੀਂ ਕੱਲ ਚੁਗਲਖੋਰ ਦੇ ਪਹਿਲੇ ਸਫ਼ੇ ਤੇ ਆਪੇ ਹੀ ਪੜ੍ਹ ਲਈ ਹੋ ਹਾਂ ਬੜਾ ਹੀ ਕੁੱਤਾ ਐਡੀਟਰ ਹੈ ਇਹ ਫਜ਼ੂਲ ਦੀਆਂ ਗੱਲਾਂ ਛੱਡੋ ਜੀਜਾ ਜੀ ਇਹ ਸੋਚੋ ਟਿੰਮੀ ਨੂੰ ਕਿੱਦਾਂ ਲੱਭਣਾ ਆਪਾਂ ਟਿੰਮੀ ਨੂੰ ਤੁਸੀਂ ਲੱਭੋ ਨਾ ਮੈਨੂੰ ਤਾਂ ਨੌਕਰ ਦਾ ਫਿਕਰ ਹੈ ਉਹ ਸਾਲਾ ਮੇਰੇ ਖਿਲਾਫ ਹੀ ਬਿਆਨ ਦੇਈ ਜਾ ਰਿਹਾ ਇੱਕ ਬੱਸ ਦੀ ਮਰੂਤੀ ਨਾਲ ਟੱਕਰ ਸ਼ੁਕਰ ਹੈ ਟਿਮੀ ਅੱਜ ਡੇਲੀ ਚੁਗਲਖੋਰ ਅਖਬਾਰ ਵਾਲਿਆਂ ਨੇ ਮਾਫੀ ਵੀ ਮੰਗ ਲਈ ਹੈ ਤੇ ਸਪਸ਼ਟੀਕਰਨ ਵੀ ਛਾਪਿਆ ਓ ਥੈਂਕ ਗੋਡ ਇੱਜ਼ਤ ਬਣ ਗਈ ਨਹੀਂ ਤਾਂ ਮੇਰੀ ਫਰੈਂਡ ਸੀ ਸੋਚਣਾ ਸੀ ਸ਼ਾਇਦ ਆਪਣੇ ਨੌਕਰ ਨਾਲ ਹੀ ਭੱਜ ਗਈ ਹੈ ਮੇਰਾ ਨਾਮ ਤਾਂ ਇੱਕ ਭਾਂਡੇ ਮਾਂਜਣ ਵਾਲੀ ਨਾਲ ਜੋੜ ਦਿੱਤਾ ਸੀ ਵੈਸੇ ਹੈ ਤਾਂ ਉਹ ਵੀ ਸੋਹਣੀ ਸੀ ਗੱਲ ਤੇਰੀ ਠੀਕ ਹੈ ਕਿਸੇ ਕਿਸੇ ਐਂਗਲ ਤੋਂ ਬਿਪਾਸਾ ਬਾਸੂ ਲੱਗਦੀ ਸੀ ਤੂੰ ਕਿਹੜੇ ਐਂਗਲ ਤੋਂ ਵੇਖ ਰਿਹਾ ਸੀ ਉਹ ਐਵੇਂ ਗੁੱਸਾ ਨਾ ਕਰ ਮੈਂ ਤਾਂ ਤੈਨੂੰ ਦੇਖ ਰਿਹਾ ਸੀ ਉਹ ਤਾਂ ਕਾਰ ਦੀ ਪਿਛਲੀ ਸੀਟ ਤੇ ਬੈਠੀ ਸੀ ਤੂੰ ਜ਼ਰੂਰ ਸ਼ੀਸ਼ੇ ਥਾਣੀ ਵੇਖ ਰਿਹਾ ਹੋਏਗਾ ਇਹ ਤਾਂ ਤੈਨੂੰ ਕਿਵੇਂ ਪਤਾ ਵੀ ਬੈਸ਼ਾ ਬਾਸੂ ਲੱਗਦੀ ਸੀ ਓਹੋ ਬਾਬਾ ਛੱਡ ਗੁੱਸੇ ਨੂੰ ਮੈਂ ਬਿਪਾਸਾ ਬਾਸੂ ਦੀ ਫਿਲਮ ਤੱਕ ਨਹੀਂ ਦੇਖੀ ਤੂੰ ਪੂਰੀ ਖਬਰ ਤੇ ਸੁਣ ਅੱਛਾ ਫਿਰ ਘਰਦਿਆਂ ਨੇ ਪੁਲਿਸ ਰਿਪੋਰਟ ਨਹੀਂ ਲਿਖਾਈ ਟਿੰਮੀ ਇਹ ਤਾਂ ਮੈਨੂੰ ਪਤਾ ਨਹੀਂ ਪਰ ਲਿਖਿਆ ਕਿ ਸਾਰੇ ਪੁਆੜੇ ਦੀ ਜੜ ਸਿੱਧੂ ਦਾ ਜੀਜਾ ਜਿਹਨੇ ਰਿਸ਼ਤੇ ਨੂੰ ਨਾ ਕਰ ਦਿੱਤੀ ਤੇ ਇਸੇ ਕਾਰਨ ਕੁੜੀ ਮੁੰਡਾ ਘਰੋਂ ਦੌੜ ਗਿਆ ਫਿਰ ਤੇ ਮੈਨੂੰ ਡੈਡ ਦੇ ਜੀਜੇ ਦਾ ਥੈਂਕਸ ਕਰਨਾ ਚਾਹੀਦਾ ਬੰਦਾ ਤੇ ਹੈ ਵੇਟਰ ਫੋਨ ਲਾਓ ਜ਼ਰਾ ਮੋਬਾਈਲ ਤੋਂ ਕਰ ਲੈ ਮੋਬਾਈਲ ਕਮਰੇ 'ਚ ਚਾਰਜ ਹੋ ਰਿਹਾ ਇਹ ਖਬਰ ਛਪਣ ਨਾਲ ਤੁਹਾਡੀ ਪਬਲਿਕ ਇਮੇਜ ਡਾਊਨ ਆ ਗਈ ਹੈ ਉਹ ਤਾਂ ਜੀ ਨੌਕਰ ਨੇ ਐਵੇਂ ਮੇਰਾ ਨਾਂ ਲਾਤਾ ਹੈਗਾ ਕੁੜੀ ਮੁੰਡਾ ਆਪਣੀ ਮਰਜ਼ੀ ਨਾਲ ਭੱਜੇ ਸੀਗੇ ਅਸੀਂ ਤੁਹਾਨੂੰ ਕਮਿਊਨਿਟੀ ਮੈਰਿਜ ਵਿੱਚ ਲਿਜਾਣ ਲਈ ਆਏ ਸੀ ਜਿੱਥੇ ਗਰੀਬ ਕੁੜੀਆਂ ਦਾ ਵਿਆਹ ਬਿਨਾਂ ਦਾਜ ਤੋਂ ਹੋ ਰਿਹਾ ਅੱਛਾ ਵੈਰੀ ਗੁੱਡ ਚਲੋ ਚੱਲਦੇ ਆ ਫਿਰ ਕਿੱਥੇ ਚੱਲਦੇ ਆ
ਤੁਹਾਡੀ ਖਬਰ ਤਾਂ ਰਿਸ਼ਤਾ ਤੁੜਵਾਉਣ ਵਾਲੀ ਛਪੀ ਹੈ, ਇਸ ਲਈ ਤੁਸੀਂ ਹਫ਼ਤਾ ਕੁ ਨਾ ਹੀ ਜਾਓ ਤਾਂ ਚੰਗਾ। ਕਮਾਲ ਹੈ। ਹੈਲੋ, ਸੋਸ਼ਲ ਵਰਕਰ ਜਸਪਾਲ ਭੱਟੀ। ਸਤਿ ਸ਼੍ਰੀ ਅਕਾਲ ਅੰਕਲ, ਮੈਂ ਟਿੰਮੀ ਬੋਲ ਰਹੀ ਹਾਂ। ਟਿੰਮੀ, ਤੂੰ ਕਿੱਥੇ ਆ? ਠੀਕ ਤਾਂ ਹੈ? ਹਾਂ, ਮੈਂ ਬਿਲਕੁਲ ਠੀਕ ਹਾਂ। ਮੈਂ ਤੁਹਾਨੂੰ ਥੈਂਕਸ ਕਰਨਾ ਸੀ, ਜੇ ਤੁਸੀਂ ਸਾਡੇ ਰਿਸ਼ਤੇ 'ਚ ਲੱਤ ਨਾ ਅੜਾਉਂਦੇ ਤਾਂ ਸਾਡਾ ਘਰੋਂ ਭੱਜਣ ਦਾ ਸੁਪਨਾ ਅਧੂਰਾ ਰਹਿ ਜਾਣਾ ਸੀ। ਓਹੋ, ਮੈਂ ਕਦੋਂ ਲੱਤ ਅੜਾਈਏ ਰਿਸ਼ਤੇ ਦੇ ਵਿੱਚ? ਮੈਂ ਤੈਨੂੰ ਕਦੋਂ ਘਰੋਂ ਭੱਜਣ ਲਈ ਕਿਹਾ? ਇਸਦਾ ਮਤਲਬ ਘਰੋਂ ਭੱਜਣ ਲਈ ਤੁਸੀਂ ਕਿਹਾ ਸੀ? ਓ ਨਹੀਂ ਨਹੀਂ, ਉਹ ਤਾਂ ਐਵੇਂ ਗਲਤ ਖਬਰ ਛਪ ਗਈ ਸੀਗੀ। ਤੁਹਾਡੀ ਰੈਪੂਟੇਸ਼ਨ ਹੀ ਬਹੁਤ ਮਾੜੀ ਹੈ। ਆਓ ਜੀ, ਆਪਾਂ ਚੱਲੀਏ, ਇਹਨਾਂ ਨੂੰ ਲੀਡ ਰੱਖਣਾ ਬੇਕਾਰ ਹੈ। ਆਓ। ਓ ਇੱਕ ਮਿੰਟ ਠਹਿਰੋ ਸਹੀ। ਹਾਂ, ਜੇ ਤੁਸੀਂ ਮੰਨ ਜਾਂਦੇ ਤੇ ਸਾਡਾ ਸਿੱਧਾ ਸਾਦਾ ਵਿਆਹ ਹੋ ਜਾਣਾ ਸੀ। I wanted something different. ਓ ਨਹੀਂ, ਤੇਰਾ ਡਿਫਰੈਂਟ ਤਾਂ ਠੀਕ ਹੈ ਬਈ, ਇੱਧਰ ਵੀ ਸਭ ਕੁਝ ਡਿਫਰੈਂਟ ਹੋਈ ਜਾ ਰਿਹਾ ਨਾ। ਤੂੰ ਇਦਾਂ ਕਰ, ਤੂੰ ਘਰ ਵਾਪਸ ਆ ਜਾ। ਹੈਲੋ ਹੈਲੋ ਹੈਲੋ, ਕੱਟੀ ਗਿਆ। ਓਹੋ, ਜਲਦੀ ਜਾਓ ਟਿੰਮੀ, ਵਾਰੀ ਹੋਟਲ ਤੋਂ ਨਿਕਲ ਹੀ ਨਾ ਜਾਣ। ਵੰਡਰਫੁਲ ਜੀਜਾ ਜੀ, ਕਮਾਲ ਕਰਤੀ। ਇੱਕ ਫੋਨ ਕਾਲ ਤੋਂ ਅੰਦਾਜ਼ਾ ਲਾ ਲਿਆ ਤੁਸੀਂ ਕਿ ਕਿਹੜੇ ਹੋਟਲ 'ਚ ਫੋਨ ਆਇਆ ਸੀ। ਤੁਸੀਂ ਟਿੰਮੀ ਨੂੰ ਬਹੁਤਾ ਝਿੜਕਿਓ ਨਾ, ਉਹਨੂੰ ਕਹਿ ਦਿਓ ਕਿ ਉਹਦਾ ਵਿਆਹ ਅਸੀਂ ਸ਼ਾਨੋ ਸ਼ੌਕਤ ਨਾਲ ਕਰਾਂਗੇ। ਕਿਉਂ ਸ਼ੌਕਤ ਨਾਲ ਕਰਾਂਗੇ ਜੀ? ਹਰਪ੍ਰੀਤ ਨਾਲ ਕਰਾਂਗੇ, ਜਿੱਥੇ ਉਹ ਚਾਹੁੰਦੀ ਹੈ। ਸ਼ੌਕਤ ਦਾ ਮਤਲਬ ਹੈ ਟੌਰ, ਪੂਰੀ ਟੌਰ ਨਾਲ ਕਰਾਂਗੇ। ਨਾਲੇ ਟਿੰਮੀ ਨੂੰ ਇਹ ਦੱਸ ਦੇਣਾ ਕਿ ਜੀਜਾ ਜੀ ਰਿਸ਼ਤੇ ਲਈ ਮੰਨ ਗਏ। ਉਹ ਮੈਂ ਤਾਂ ਪਹਿਲਾਂ ਹੀ ਮੰਨਿਆ ਹੋਇਆ, ਤੁਸੀਂ ਕਹਿ ਕਹਿ ਕੇ ਮੈਨੂੰ ਬਦਨਾਮ ਕੀਤਾ ਹੋਇਆ, ਮੇਰੀ ਪਬਲਿਕ ਇਮੇਜ ਖਰਾਬ ਕੀਤੀ ਹੋਈ ਹੈ। ਜੀਜਾ ਜੀ, ਜੀਜਾ ਜੀ, ਮੈਨੂੰ ਪਤਾ ਤੁਹਾਡੇ ਕੋਲ ਬੱਚਿਆਂ ਨਾਲ ਦੁਸ਼ਮਣੀ ਥੋੜ੍ਹਾ, ਤੁਸੀਂ ਤਾਂ ਲਾਟਰੀ ਮਾਸਟਰ ਤੋਂ ਨਾਰਾਜ਼ ਸੀ ਜ਼ਰਾ। ਤੁਸੀਂ ਮੰਨ ਗਏ, ਉਹਨਾਂ ਨੂੰ ਅਸੀਂ ਆਪੇ ਮਨਾ ਲੈਣਾ। ਦਲੇਰ ਸਿੰਘ, ਆ ਮੇਰੀ ਸੀਟ ਤੇ ਕੱਪੜਾ ਮਾਰਵੇ ਆ ਕੇ ਜ਼ਰਾ। ਇਹਨਾਂ ਦੀ ਸੀਟ ਤੇ ਕੱਪੜਾ ਮਾਰ ਦੇ ਤੇ ਮੇਰੀ ਤੇ ਮਿੱਟੀ ਪਾ ਦੇ। ਮਾਈਂਡ ਕਰ ਗਏ ਜੀਜਾ ਜੀ? ਇਹ ਬਈ ਦੋਵੇਂ ਗੰਦੀਆਂ ਰਹਿਣ ਦੇ। ਚਲੋ ਜੀਜਾ ਜੀ, ਖਾਨਦਾਨ ਦੀ ਇੱਜ਼ਤ ਚਾਹੇ ਮਿੱਟੀ 'ਚ ਮਿਲ ਜਾਏ, ਉਹਦਾ ਕੋਈ ਫਿਕਰ ਨਹੀਂ ਹੈ। ਸੀਟਾਂ ਤੇ ਮਿੱਟੀ ਨਹੀਂ ਪਈ ਹੋਣੀ ਚਾਹੀਦੀ। ਜਾਓ, ਜਲਦੀ ਜਾਓ, ਚਲੋ ਜੀਜਾ ਜਾਓ ਨਾ। ਕਿਉਂ ਨੀ ਚੱਲਾਂਗੇ? ਦੱਸੋ ਕਿੱਧਰ ਜਾਣਾ? ਚਲੋ ਚਲੋ ਚਲੋ, ਨੋ ਪ੍ਰੋਬਲਮ। ਦੇ ਰਸਤੇ ਯਾਰ, ਕਮਾਲ ਦੀ ਗੱਲ ਹੈ। ਚਲੋ ਚਲੋ, ਅਜੇ ਹੋਰ ਕਿੰਨਾ ਕੁ ਜਾਣਾ ਆਪਾਂ? ਕਿਉਂ, ਤੁਸੀਂ TADA ਕਲੇਮ ਕਰਨਾ? ਮੇਰੇ ਕਹਿਣ ਮਤਲਬ ਥਰੂ ਪੈਦਲ ਹੀ ਜਾਣਾ ਪਏਗਾ ਆਪਾਂ ਨੂੰ। ਹੋਰ ਤੁਹਾਡੇ ਸੇ ਬੱਗੀ ਬਣਾਈਏ। What the hell you doing being manner yaar? ਲੱਗਦਾ ਮੋਟੀਆਂ ਸਾਮੀ ਹੈ। ਮਾਈਸੈਲਫ ਜਸਪਾਲ ਭੱਟੀ, ਸੋਸ਼ਲ ਵਰਕਰ। ਅਸੀਂ ਵੀ ਸੋਸ਼ਲ ਵਰਕਰ ਹੁੰਨੇ ਆ, ਅਮੀਰਾਂ ਦਾ ਪੈਸਾ ਲੁੱਟ ਕੇ ਗਰੀਬਾਂ 'ਚ ਵੰਡਦੇ ਆ। ਸਿੱਧੂ ਸਾਹਿਬ ਬੜੇ ਅਮੀਰ ਆਦਮੀ ਆ ਜੀ, ਮੈਂ ਇਹਨਾਂ ਦਾ ਗਰੀਬ ਜਿਹਾ ਜੀਜਾ, ਕਾਰਵਾਈ ਸ਼ੁਰੂ ਕਰੋ। ਲੱਗਦਾ ਇਹਨਾਂ ਨੂੰ ਸਾਡਾ ਨਾਂ ਨਹੀਂ ਪਤਾ। ਕੀ ਗੱਲ ਕਰ ਰਹੇ ਡਾਕੂ ਸਾਹਿਬ? ਤੁਹਾਡੇ ਇੱਥੇ ਕੋਈ ਨੇਮ ਪਲੇਟ ਲੱਗੀ ਜਿਹੜਾ ਸਾਨੂੰ ਤੁਹਾਡਾ ਨਾਮ ਪਤਾ ਹੋਵੇ? ਓਕੇ, ਕੋਈ ਗੱਲ ਨਹੀਂ, ਤੁਹਾਡੇ ਕੋਲ ਤੁਹਾਡਾ ਵਿਜ਼ਿਟਿੰਗ ਕਾਰਡ ਹੋਏਗਾ। ਵਿਜ਼ਿਟਿੰਗ ਕਾਰਡ? ਤੁਸੀਂ ਇਹਨਾਂ ਦੀ ਫ੍ਰੈਂਚਾਈਜ਼ ਲੈਣੀ ਹੈ? ਕੀ ਗੱਲ ਕਰ ਰਹੇ ਹੋ ਭੱਟੀ ਸਾਹਿਬ? ਹੁਣ ਦੇਖੋ ਕਿੱਦਾਂ ਪਤਾ ਲੱਗੇਗਾ ਕਿੰਨੇ ਖਤਰਨਾਕ ਡਾਕੂ ਨੇ। ਕਮਾਲ ਦੀ ਗੱਲ ਕਰ ਰਹੇ ਡਾਕੂ ਸਾਹਿਬ, ਹੈ ਬੜੇ ਇਰਰਿਸਪੋਂਸੀਬਲ ਡਾਕੂ ਹੋ ਤੁਸੀਂ। ਆਪਣੇ ਸਾਥੀ ਦੀ ਲੱਤ 'ਚ ਗੋਲੀ ਮਾਰ ਦਿੱਤੀ, ਤੁਹਾਨੂੰ ਪਤਾ ਤੁਹਾਡੀ CR ਖਰਾਬ ਹੋ ਸਕਦੀ। ਜੇ ਮੈਂ ਆਪਣੇ ਸਾਥੀ ਦੀ ਲੱਤ 'ਚ ਗੋਲੀ ਮਾਰ ਸਕਦਾ ਤਾਂ ਤੇਰੇ ਸਿਰ 'ਚ ਗੋਲੀ ਮਾਰ ਸਕਦਾ। ਸਾਨੂੰ ਮਾਫ ਕਰ ਦਿਓ ਦਿਲਾਵਰ ਜੀ, ਅਸੀਂ ਤਾਂ ਪਹਿਲਾਂ ਹੀ ਬਹੁਤ ਦੁਖੀ ਹਾਂ ਜੀ। ਓਏ, ਲਿਜਾ ਕੇ ਇਹਨਾਂ ਦੋਨਾਂ ਨੂੰ ਅੰਦਰ ਬੰਨ ਦਿਓ, 20-20 ਲੱਖ ਰੁਪਏ ਲੈ ਕੇ ਛੱਡਾਂਗੇ। ਪਰ ਇਹ 'ਚ ਡਾਕੂ ਜੀ ਹੱਸਣ ਵਾਲੀ ਕਿਹੜੀ ਗੱਲ ਹੈ? ਓਏ, ਹੱਸਣ ਵਾਲੀ ਗੱਲ ਤਾਂ ਸਾਡੇ ਵਾਸਤੇ ਆ ਸੋਹਣਿਆ, ਤੁਹਾਡੇ ਲਈ ਤਾਂ ਰੋਣ ਵਾਲੀ ਗੱਲ ਹੈ। ਹੈਲੋ, ਕੌਣ ਬੋਲਦਾ? ਪੈਰੀ ਪੈਣਾ ਜੀ। ਸਰਦਾਰ, ਤੁਹਾਡੇ ਜੀਜਾ ਜੀ ਦਾ ਫੋਨ ਆ। ਜੀਜਾ ਜੀ ਦਾ? ਪੈਰੀ ਪੈਣਾ ਜੀਜਾ ਜੀ? ਨਹੀਂ ਨਹੀਂ ਜੀਜਾ ਜੀ, ਘੋੜੀ ਖਰਾਬ ਹੋ ਗਈ ਸੀ, ਆ ਹੁਣੇ ਹੁਣੇ ਜੀਪ ਲੁੱਟੀ ਹੈ, ਬਸ ਪਹੁੰਚ ਰਹੇ ਹਾਂ। ਨਾ ਨਾ ਜੀਜਾ ਜੀ, ਕੇਕ ਨਾ ਕੱਟਿਓ, ਬਸ 5 ਮਿੰਟ ਦੀ ਇੰਤਜ਼ਾਰ ਕਰ ਲਓ, ਅਸੀਂ ਪਹੁੰਚੇ। ਚੱਲੀ। ਕੀ ਹੋਇਆ ਸਰਦਾਰ? ਭਾਣ ਜੀ ਦਾ ਜਨਮ ਦਿਨ ਸੀਗਾ, ਭੁੱਲ ਗਏ? ਇਹਨਾਂ ਦਾ ਕੀ ਕਰੀਏ? ਉਹ ਇਹਨਾਂ ਨੂੰ ਫਿਰ ਕਦੇ ਫੜ ਲਾਂਗੇ, ਜੇ ਜੀਜਾ ਨਾਰਾਜ਼ ਹੋਏ ਕੱਚ ਕਲੇਸ਼ ਪੈ ਜਾਊਗਾ। ਸਰਦਾਰ, ਇੱਕ ਗੱਲ ਨਹੀਂ ਸਮਝ ਆਈ, ਤੁਹਾਡਾ ਜੀਜਾ ਇੱਕ ਛੋਟਾ ਅਜੇਬ ਗਤਰਾ, ਤੁਸੀਂ ਇੰਨੇ ਵੱਡੇ ਡਾਕੂ, ਤਾਂ ਉਹ ਜਦੋਂ ਡਰਦੇ ਹੋ? ਓਏ, ਡਰਨਾ ਪੈਂਦਾ ਹੈ, ਰਿਸ਼ਤਾ ਹੀ ਇਦਾਂ ਦਾ ਹੈ। ਉਹ ਬੰਦਾ ਜਿੰਨਾ ਮਰਜ਼ੀ ਤਾਕਤਵਰ ਹੋਵੇ, ਪਰ ਜੀਜੇ ਕੇ ਤਾਂ ਝੁਕਣਾ ਹੀ ਪੈਂਦਾ। ਖੁਸ਼ ਕੀਤਾ ਦਿਲਾਵਰਾ,
ਗਲੇ ਲੱਗ ਜਾ ਅੱਜ। ਚਲੋ ਚਲੋ ਚਲੋ, ਅਸੀਂ ਕੀ ਭਜਣਾ ਡਾਕੂ ਜੀ, ਸਾਡੀ ਤਾਂ ਅੱਗੇ ਕੁੜੀ ਭੱਜ ਗਈ। ਬੇਟੇ ਤੂੰ ਬਿਨਾਂ ਦੱਸੇ ਘਰੋਂ ਭੱਜ ਕੇ ਆ ਗਈ। ਉਹਨੇ ਦੱਸ ਕੇ ਭੱਜਣਾ ਸੀ ਕਿ ਅਸੀਂ ਭੱਜਣ ਲੱਗੇ। ਬੇਟੇ ਦੇਖ, ਤੁਹਾਨੂੰ ਪਤਾ ਤੁਹਾਡੀ ਸ਼ਾਦੀ ਦੇ ਅਗੇਂਸਟ ਨਹੀਂ ਹੈ ਮੈਂ, ਸਿਰਫ ਜੀਜਾ ਹੀ ਉਹਨਾਂ ਦਾ ਥੋੜਾ ਪੰਗਾ ਸੀ, ਉਹ ਵੀ ਸੋਰਟ ਆਊਟ ਹੋ ਗਿਆ, ਮੰਨ ਗਏ ਨੇ ਉਹ ਵੀ। ਆਪਣਾ ਸਿੱਧੂ ਸਾਹਿਬ, ਆਈ ਮੀਨ ਡੈਡ, ਅਸੀਂ ਮਾਫੀ ਚਾਹੁੰਦੇ ਹਾਂ ਕਿ ਸਾਡੇ ਕਾਰਨ ਤੁਹਾਡੀ ਅਖਬਾਰਾਂ ਦੇ ਵਿੱਚ ਕਾਫੀ ਬਦਨਾਮੀ ਹੋਈ ਹੈ। ਨਹੀਂ ਨਹੀਂ, ਉਹਦੀ ਕੋਈ ਗੱਲ ਨਹੀਂ ਹੈ, ਅੱਗੇ ਕਿਹੜਾ ਰੋਜ਼ ਇਹਨਾਂ ਦੀ ਪ੍ਰਸ਼ੰਸਾ ਹੋ ਰਹੀ ਹੈ ਅਖਬਾਰਾਂ 'ਚ। ਬੇਟੇ ਤੁਸੀਂ ਬਸ ਘਰ ਚੱਲੋ, ਬੜੀ ਧੂਮ ਧਾਮ ਨਾਲ ਤੁਹਾਡੀ ਸ਼ਾਦੀ ਕਰਾਂਗੇ ਅਸੀਂ। ਸਾਡਾ ਤੇ ਘਰੋਂ ਭੱਜ ਕੇ ਵਿਆਹ ਕਰਾਉਣ ਦਾ ਸੁਪਨਾ ਹੀ ਅਧੂਰਾ ਰਹਿ ਗਿਆ। ਸ਼ਟ ਅਪ, ਘੱਟੋ ਘੱਟ ਆਸ਼ਕੀ ਦੇ ਵਿੱਚ ਘਰੋਂ ਭੱਜਣ ਦਾ ਸੁਪਨਾ ਤਾਂ ਤੇਰਾ ਪੂਰਾ ਹੋ ਗਿਆ ਨਾ। ਦੇਖ, ਹੁਣ ਸਾਡਾ ਸਾਰੇ ਰਿਸ਼ਤੇਦਾਰਾਂ ਵਿੱਚ ਵਿਆਹ ਹੋਏਗਾ, ਕਿੰਨਾ ਚੰਗਾ ਲੱਗੇਗਾ। ਗੱਲ ਤਾਂ ਵੀ ਠੀਕ ਹੈ। ਬੇਟੇ ਹੁਣ ਤੁਸੀਂ ਆਪੋ 'ਚ ਕੀ ਸਲਾਮਾਂ ਕਰੀ ਜਾ ਰਹੇ? ਇਹ ਆਪਣੇ ਮੈਂ ਕਿਹਾ ਵਿਆਹ ਦੀ ਤਰੀਕ ਪੱਕੀ ਕਰ ਰਿਹਾ। ਵਿਆਹ ਦੀ ਤਰੀਕ ਤਾਂ ਡਿਸਾਈਡਿਡ ਹੈ ਬੇਟੇ, 18 ਮਾਰਚ। 18 ਨੂੰ ਵਿਹਲੇ ਹੋ? ਜਸ ਬੇਟੇ, ਫੋਨ ਬਾਅਦ ਚੋਂ ਕਰੀ, ਪਹਿਲੇ ਤੂੰ ਇਸ ਤਰ੍ਹਾਂ ਕਰ, ਬਾਜ਼ਾਰ ਚਲਾ ਜਾ ਤੇ 20 ਰੁਪਏ ਦੇ ਲੱਡੂ ਲੈ ਆ। 20 ਰੁਪਏ ਦੇ ਲੱਡੂ ਤੁਸੀਂ ਭੋਰ ਕੇ ਕਿੜੀਆਂ ਨੂੰ ਪਾਣੇ? ਉਹ ਭਾਈ, ਤੂੰ ਲੱਡੂ ਭਾਵੇਂ 200 ਦੇ ਲਿਆ ਤੇ ਭਾਵੇਂ 400 ਦੇ, ਪਰ ਜਲਦੀ ਲੈ ਕੇ ਆ, ਜਾ ਮੇਰਾ ਬੇਟਾ। ਅੱਛਾ ਜੀ, 200 ਰੁਪਏ ਦੇ ਲੱਡੂ ਮਿਲ ਜਾਣਗੇ, ਕਰਨੇ ਕੀ ਆ? ਉੱਤੇ ਨੂੰ ਪਾਣਾ ਯਾਰ, ਇਹ ਕੋਈ ਸਵਾਲ ਆ? ਫਿਰ ਬੇਲ ਆ ਜਾ, ਫਰੈਸ਼ ਕੀ ਕਰਨੇ ਆ, ਸਸਤੇ ਪਾਉਗੇ। ਉਹ ਕੁੱਤੇ ਨੂੰ ਲੱਡੂ ਕੌਣ ਪਾਉਂਦਾ, ਮੈਂ ਤਾਂ ਮਜ਼ਾਕ ਕਰ ਰਿਹਾ ਸੀਗਾ। ਆਪਣੇ ਕਮਿਸ਼ਨਰ ਹੈ ਨਾ ਸਿੱਧੂ ਸਾਹਿਬ, ਉਹਨਾਂ ਦੇ ਘਰ ਜਾਂਦੇ ਕੁੱਤੇ ਲਈ ਲੱਡੂ, ਉਹਨਾਂ ਦਾ ਬੜਾ ਹੀ ਸ਼ੌਕੀਨ ਆ ਕੁੱਤਾ, ਉਹਨੇ ਤਾਂ ਸਾਡੇ ਲੱਡੂ ਖਾ ਖਾ ਕੇ ਆਪਣੇ ਦੰਦ ਖਰਾਬ ਕਰ ਲਿਆ। ਇਹ ਲੱਡੂ ਵੀ ਸਿੱਧੂ ਸਾਹਿਬ ਦੇ ਘਰ ਹੀ ਜਾਣੇ ਆ? ਪਰ ਪਹਿਲਾਂ ਤਾਂ ਉਹਨਾਂ ਦਾ ਨੌਕਰ ਆਉਂਦਾ ਸੀ ਲੱਡੂ ਲੈਣ। ਮੈਂ ਉਹਨਾਂ ਦਾ ਜੀਜਾ। ਜੀਜਾ ਹੋ ਕੇ ਨੌਕਰਾਂ ਵਾਲੇ ਕੰਮ? ਗੱਲ ਤਾਂ ਠੀਕ ਹੈ, ਤੁਸੀਂ ਐਂ ਕਰੋ, ਉਹ ਕੁੱਤੇ ਵਾਲੇ ਲੱਡੂ ਹੀ ਪੈਕ ਕਰ ਦਿਓ। ਤੁਹਾਨੂੰ ਕੀ ਹੈ ਭਾਈ, ਦੇਖੀ ਬੰਦੇ ਨਾ ਬਿਮਾਰ ਕਰਦੀ। ਹੋ ਜਾਣ ਬਿਮਾਰ, ਅਸੀਂ ਤਾਂ ਬਦਲਾ ਹੀ ਲੈਣਾ। ਦੇਖੀ ਮੈਂ ਵੀ ਸਿੱਧੂ ਸਾਹਿਬ ਨੂੰ ਦੱਸ ਹੀ ਦੇਣਾ। ਅਮਰੀਕਾ ਤੋਂ ਆਈਆਂ ਨੇ ਲਾਲਾ ਟਾਕੀਆਂ, ਫਟੀਆਂ ਜੀਨਾ ਅਮਰੀਕਾ ਤੋਂ ਆਈਆਂ ਨੇ ਲਾਲਾ ਟਾਕੀਆਂ, ਲੱਤਾਂ ਮਸਾਂ ਲੁਕਾਈਆਂ ਨੇ। ਜੀਜਾ ਬਿਨਾਂ ਗੱਲੋਂ ਹੀ ਰਹਿੰਦਾ ਰੁੱਸਿਆ ਹੋਏ, ਕਾਲਾ ਡੋਰੀਆਂ ਕੁੰਡੇ ਵਿੱਚ ਫਸਿਆ ਹੀ ਹੋਏ, ਜੀਜਾ ਬਿਨਾਂ ਗੱਲੋਂ ਹੀ ਰਹਿੰਦਾ ਹੀ ਰੁੱਸਿਆ ਹੋਏ। ਉਹ ਆਲੂ ਬੜੇ ਕਰਾਰੇ, ਆਲੂ ਬੜੇ ਕਰਾਰੇ, ਲੱਡੂ ਖਾਇਓ ਨਾ, ਸ਼ਾਵਾ ਲੱਡੂ ਖਾਇਓ ਨਾ, ਬਦ ਹਜਮੇ ਅਤੇ ਬਿਕਾਰ ਲੱਡੂ ਖਾਇਓ ਨਾ, ਸ਼ਾਵਾ ਲੱਡੂ ਖਾਇਓ ਨਾ, ਜਿਹਨੂੰ ਦੇਖ ਕੇ ਚੜੇ ਬੁਖਾਰ ਲੱਡੂ ਖਾਇਓ ਨਾ, ਸ਼ਾਵਾ ਲੱਡੂ ਖਾਇਓ ਨਾ, ਜੀਜਾ ਸਾਡਾ ਦੋ ਘੁੱਟ ਪੀ ਕੇ ਜਾਵੇ ਚੱਲ ਖਿਲਾਰੇ, ਜੀਜਾ ਸਾਡਾ ਦੋ ਘੁੱਟ ਪੀ ਕੇ ਜਾਵੇ ਚੱਲ ਖਿਲਾਰੇ। ਚੱਲੀਏ ਅੱਜ ਕੱਲ ਏਸੇ ਨੂੰ ਹੀ ਕਹਿੰਦੇ ਨੇ ਸਰਦਾਰੀ, ਲੱਡੂ ਖਾਇਓ ਨਾ, ਸ਼ਾਵਾ ਲੱਡੂ ਖਾਇਓ ਨਾ, ਸ਼ਾਵਾ ਲੱਡੂ ਖਾਇਓ ਨਾ। ਜੀਜਾ ਸਾਡਾ ਕਾਰ ਲਿਆਇਆ, ਕਾਰ ਲਿਆਇਆ ਟਿਓਟਾ, ਜੀਜਾ ਸਾਡਾ ਕਾਰ ਲਿਆਇਆ, ਕਾਰ ਲਿਆਇਆ ਟਿਓਟਾ, ਤੇਲ ਦਾ ਖਰਚ ਬਚਾਵਣ ਦੇ ਲਈ ਅੱਗੇ ਬਣਿਆ ਛੋਟਾ, ਲੱਡੂ ਖਾਇਓ ਨਾ, ਸ਼ਾਵਾ ਲੱਡੂ ਖਾਇਓ ਨਾ।
ਮੁਬਾਰਕਾਂ ਸਰ ਮੁਬਾਰਕਾਂ ਮੈਂ ਸੋਚਿਆ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਟਾਈਟਲ ਵੀ ਕਿੱਡਾ ਕਮਾਲ ਦਾ ਹੈ ਪਾਵਰ ਆਫ ਜੀਜਾ ਪੀਐਮ ਰੁੱਸੇ ਪਾਵੇਂ ਸੀਐਮ ਰੁੱਸੇ ਪਰ ਰੁੱਸੇ ਨਾ ਕਿਸੇ ਦਾ ਜੀਜਾ ਇਹ ਕਵਿਤਾ ਤਾਂ ਤੁਹਾਨੂੰ ਮੈਂ ਵੈਸੇ ਸੁਣਾਈ ਸੀ
ਬਗੈਰ ਕਿਤਾਬ ਛਾਪੀ ਨਹੀਂ ਸੀ ਸਕਦੀ। ਇਹ ਤਾਂ ਤੁਹਾਨੂੰ ਮੈਂ ਉਹ ਵੀ ਸੁਣਾਈ ਸੀ ਵੈਸੇ ਬੈਠੇ ਬੈਠੇ ਕਿ ਜੀਜਾ ਮੇਰਾ ਪੂਨ ਪਟਾਕਾ। ਸਰ ਇਹ ਵੀ ਛਾਪੀ ਹੈ। ਓ ਮੇਰੇ ਰੱਬਾ ਸ਼ੁਕਰ ਹੈ ਕਿ ਤੁਹਾਨੂੰ ਮੈਂ ਉਹ ਕਵਿਤਾ ਨਹੀਂ ਸੁਣਾ ਬੈਠਾ ਕਿ ਅਫਸਰੀ ਮੇਰੀ ਧਰੀ ਰਹਿ ਗਈ ਜਦ ਜੀਜੇ ਅੱਖ ਮਿਲਾਈ। ਸਰ ਇਹ ਵੀ ਤੁਸੀਂ ਸੁਣਾਈ ਸੀ ਤੀਸਰੀ ਕਵਿਤਾ ਇਹੋ ਹੀ ਕਿਤਾਬ ਚ ਇਹ ਵੀ ਛਪ ਗਈ। ਇਮੀਡੀਏਟਲੀ ਇਮੀਡੀਏਟਲੀ ਸਾਰੀ ਕਿਤਾਬ ਮਾਰਕੀਟ ਦੇ ਵਿੱਚ ਵਾਪਸ ਮੰਗਾਓ। ਇਹ ਕਿਤਾਬ ਮੇਰੇ ਜੀਜੇ ਦੇ ਹੱਥ ਨਹੀਂ ਲੱਗਣੀ ਚਾਹੀਦੀ, ਸਾਰਾ ਬੇੜਾ ਗਰਕ ਹੋ ਜਾਏਗਾ। ਸਰ ਕਿਤਾਬ ਤੇ ਸੁਪਰ ਹਿੱਟ ਹੈ, ਤੁਹਾਨੂੰ ਤੇ ਖੁਸ਼ ਹੋਣਾ ਚਾਹੀਦਾ। ਮੇਰੀ ਬੇਟੀ ਦੀ ਸ਼ਾਦੀ ਹੈ, ਮੇਰੇ ਜੀਜੇ ਨੇ ਕਿਤਾਬ ਪੜ੍ਹ ਲਈ, ਸ਼ਾਦੀ ਦਾ ਬੇੜਾ ਗਰਕ ਕਰ ਦੇਗਾ ਸਾਰੀ ਦਾ। ਉਹ ਤੁਹਾਡਾ ਜਿਹੜਾ ਮੰਗਤਰ ਆਇਆ ਨਾ ਅੱਜ ਸਿਰਫ ਮੈਂ ਸਸਪੈਂਡ ਕੀਤਾ। ਅਗਰ ਇਹ ਕਿਤਾਬ ਆਖਿਰ ਦੇ ਵਿੱਚ ਤੁਸੀਂ ਵਾਪਸ ਨਾ ਮੰਗਾਈ, ਟਰਮੀਨੇਟ ਕਰ ਦੇਗਾ ਉਹਨੂੰ ਮੈਂ। ਟਰਮੀਨੇਟ ਸਮਝੇ, ਟਰਮੀਨੇਟ। ਜੀਜਾ ਜੀ, ਜੀਜਾ ਜੀ, ਜੀਜਾ ਜੀ, ਜੀਜਾ ਜੀ, ਜੀਜਾ ਜੀ, ਜੀਜਾ ਜੀ। ਆਰ ਕੰਟੀ ਵੱਜੀਏ। ਆ ਤੁਹਾਨੂੰ ਸੁਣ ਗਈ ਹੈ ਤਾਂ ਖੋਲ ਦੋ ਦਰਵਾਜ਼ਾ। ਓ ਹੋ ਤੁਸੀਂ ਖੋਲ ਦੋ ਨਾ, ਮੈਂ ਕੰਮ ਕਰ ਰਹੀ ਹਾਂ। ਹਾਂ ਮੈਂ ਵੀ ਕਿਤਾਬ ਪੜ੍ਹ ਰਿਹਾ ਸਿੱਧੂ ਸਾਹਿਬ ਦੀ। ਬਸ ਤੁਹਾਡੀ ਲਿਖੀ ਹੋਈ ਕਿਤਾਬ ਹੀ ਪੜ੍ਹ ਰਿਹਾ ਸੀ ਮੈਂ। ਮਤਲਬ ਕਿਤਾਬ ਪਹੁੰਚ ਗਈ ਤੁਹਾਡੇ ਕੋਲ? ਮੈਂ ਤਾਂ ਸੋਚਿਆ ਸੀਗਾ ਕਿ ਕਿਤਾਬ ਤੁਸੀਂ ਮੈਨੂੰ ਆਪ ਪ੍ਰੈਜੈਂਟ ਕਰਨ ਆਓਗੇ, ਪਰ ਮੈਨੂੰ ਬਾਜ਼ਾਰੋਂ ਖਰੀਦਣੀ ਪਈ ਹੈ। ਪਰ ਕੀ ਦੱਸੀਏ ਜੀਜਾ ਜੀ, ਨਹੀਂ ਨਹੀਂ ਚੰਗੀ ਟੀਚਰਬਾਜ਼ੀ ਕੀਤੀ ਹੈ। ਇਹ ਕਿਵੇਂ ਤੜੇ ਤੇ ਟੀਚਰਬਾਜ਼ੀ ਕਰ ਸਕਦੇ ਆ? ਭਾਜੀ ਤੇ ਤੁਹਾਡੀ ਇੱਜ਼ਤ ਹੀ ਬਹੁਤ ਕਰਦੇ ਨੇ। ਓ ਯੈਸ, ਇਹ ਤਾਂ ਜੀਜਾ ਜੀ ਐਵੇਂ ਬਸ ਇੱਕ ਜਨਰਲ ਜੀ ਕਿਤਾਬ ਹੈ ਬਸ। ਆ ਤਾਂ ਫਿਰ ਜਨਰਲ ਜੀ ਦੋ ਲਾਈਨਾਂ ਸੁਣੋ ਜਰਾ। ਇਰਸ਼ਾਦ। ਤਰੀ ਰਹਿ ਗਈ ਅਫਸਰੀ ਮੇਰੀ, ਤਰੀ ਰਹਿ ਗਈ ਅਫਸਰੀ ਮੇਰੀ ਜਦ ਜੀਜੀ ਅੱਖ ਮਲਾਈ। ਬੜਾ ਪਛਤਾਏ ਰੱਬਾ, ਕਿਉਂ ਇਹਦੇ ਨਾਲ ਭੈਣ ਵੀ ਆਈ? ਮਤਲਬ ਤੁਸੀਂ ਆਪਣੀ ਭੈਣ ਵੀ ਆ ਕੇ ਮੇਰੇ ਨਾਲ ਪਛਤਾ ਰਹੇ ਹੋ? ਨਹੀਂ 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 ਨਹੀਂ, ਜਦੋਂ ਮੈਂ ਤੁਹਾਡੇ ਦਫ਼ਤਰ ਆਉਣਾ ਤੇ ਤੁਹਾਡੇ ਤੇ ਮੈਂ ਪ੍ਰੈਸ਼ਰ ਪਾਣਾ। ਨਹੀਂ ਮਤਲਬ ਉਹ ਮਤਲਬ ਨਹੀਂ ਹੈ। ਮਤਲਬ ਹੈ ਕੀ ਹੈ? ਦੇਖੋ ਕਿਤਾਬ ਛਾਪੀ ਹੈ ਤੁਸੀਂ? ਉਹ ਨਹੀਂ ਹੈ। ਹੋਰ ਕੀ ਹੈ? ਕੀ ਹੈ? ਚਲੋ ਛੱਡੋ ਛੱਡੋ ਜੀਜਾ ਜੀ, ਇਹ 10 ਕਾਰਡ ਹੈਗੇ ਨੇ, ਤੁਸੀਂ ਦਫ਼ਤਰ ਚ ਆਪਣੇ ਦੋਸਤਾਂ ਮਿੱਤਰਾਂ ਜਿਨ੍ਹਾਂ ਨੂੰ ਦੇਣੇ ਦੇ ਦੇਣਾ। 18 ਤਰੀਕ ਨੋਟ ਕਰ ਲਓ। 18 ਤਰੀਕ ਨੂੰ ਮੈਂ ਤਾਂ ਵਿਹਲਾ ਹੀ ਨਹੀਂ ਹਾਂ। ਕੀ ਗੱਲ ਕਰਦੇ ਹੋ? ਕਿਉਂ, ਕੀ ਕਰ ਰਹੇ ਹੋ ਉਸ ਦਿਨ? ਮੈਂ ਉਦੋਂ ਦਿੱਲੀ ਜਾਣਾ ਸਰਕਸ ਦੇਖਣ, ਔਰ ਬਾਅਦ ਵਿੱਚ ਸਰਕਸ ਦੇ ਜੋਕਰਾਂ ਨਾਲ ਮੇਰਾ ਡਿਨਰ ਹੈਗਾ। ਲੈ ਜੀਜਾ ਜੀ, ਸਰਕਸ ਤੁਸੀਂ 2 ਦਿਨ ਬਾਅਦ ਚਲੇ ਜਾਣਾ ਨਾ, ਤੁਸੀਂ ਵਿਆਹ 2 ਦਿਨ ਬਾਅਦ ਰੱਖ ਲੈਣਾ। ਦੇਖੋ ਜੀਜਾ, ਗੱਲ ਦਰਅਸਲ ਇਹ ਨਾ ਕਿ ਉੱਧਰ ਸਾਰੇ ਪੈਲਸ ਪੁਲਸ ਬੁੱਕ ਹੋ ਗਏ ਨੇ, ਵਾਜਾ ਘੋੜੀ ਸਭ ਬੁੱਕ ਹੈ, ਹੁਣ ਘੋੜੀ ਨੂੰ ਕੀ ਜਵਾਬ ਦੇ? ਮੇਰਾ ਮਤਲਬ ਮੁੰਡਿਆਂ ਵਾਲਿਆਂ ਨੂੰ ਕੀ ਜਵਾਬ ਦੇਣਗੇ ਹੈ ਨਾ ਜੀ? ਕਾਰਡ ਉੱਧਰ ਵੀ ਛਪ ਗਏ, ਕਾਰਡ ਇੱਧਰ ਵੀ ਛਪ ਗਏ ਹੋਏ। ਅੱਜ ਜਿੱਥੋਂ ਇਹ ਕਿਤਾਬ ਛਪਵਾਈ ਹੈ ਨਾ, ਉੱਥੋਂ ਕਾਰਡ ਦੁਬਾਰਾ ਛਪ ਜਾਣਗੇ। ਬਈ ਮੈਂ 18 ਨੂੰ ਵਿਹਲਾ ਨਹੀਂ ਆ, ਨਹੀਂ ਆ, ਬਸ ਫਾਈਨਲ ਹੈ। ਇਹਨਾਂ ਦਾ ਹਮੇਸ਼ਾ ਇੱਕੋ ਹੀ ਕੰਮ ਹੈ, ਕੰਮ 'ਚ ਕੜਾਮ। ਭਾਜੀ ਤੁਸੀਂ 18 ਦੀ ਡੇਟ ਪੱਕੀ ਕਰੋ, ਜੇ ਆਉਂਦੇ ਆ ਤਾਂ ਠੀਕ ਹੈ, ਨਹੀਂ ਆਉਂਦੇ ਤਾਂ ਨਾ ਸਹੀ। ਬੇਟੇ ਤੁਸੀਂ ਭਜਨ ਸਿੰਘ ਜੀ ਨਾਲ ਗੱਲ ਕਰਕੇ ਦੇਖੋ, ਜੇ ਆਪਾਂ 18 ਦੀ ਜਗ੍ਹਾ 21 ਤਰੀਕ ਰੱਖ ਲਈਏ। ਕੀਤੀ ਸੀ ਗੱਲ ਭਜਨ ਸਿੰਘ ਹੋਣਾ ਨਾਲ, ਮੈਂ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਾਰਡ ਦੁਬਾਰਾ ਛਪਾ ਲਓ, ਕਾਰਡ ਛਪਾਉਣ ਦਾ ਜਿਹੜਾ ਖਰਚਾ ਆਏਗਾ ਉਹ ਖਰਚਾ ਵੀ ਅਸੀਂ ਦੇ ਦੇਵਾਂਗੇ, ਨਹੀਂ ਮੰਨੇ ਅਗਲੇ? ਇਹ ਵੀ ਗੱਲ ਠੀਕ ਹੈ, ਆਖਿਰ ਉਹ ਮੁੰਡੇ ਵਾਲੇ ਭਲਾ ਕਿਉਂ ਮੰਨਣਗੇ? ਸਾਰਾ ਸਿਆਪਾ ਇਸ ਕਿਤਾਬ ਦਾ ਪਾਇਆ ਹੋਇਆ, ਇਸ ਕਿਤਾਬ ਕਰਕੇ ਨਾਰਾਜ਼ ਹੋ ਗਏ ਨੇ। ਲਿਖੀ ਹੈ ਵੱਡੀ ਕਿਤਾਬ ਜੀਜਾ ਜੀ। ਬਾਬਰਾ ਜੀਜਾ, ਉਹ ਬੰਦਾ ਜਿੰਨਾ ਮਰਜ਼ੀ ਤਾਕਤਵਰ ਹੋਵੇ ਪਰ ਜੀਜੇ ਅੱਗੇ ਤਾਂ ਝੁਕਣਾ ਹੀ ਪੈਂਦਾ ਹੈ। ਉਹ ਬੰਦਾ ਜਿੰਨਾ ਮਰਜ਼ੀ ਤਾਕਤਵਰ ਹੋਵੇ ਪਰ ਜੀਜੇ ਅੱਗੇ ਤਾਂ ਝੁਕਣਾ ਹੀ ਪੈਂਦਾ ਹੈ। ਯੈਸ ਯੈਸ, ਆਈ ਗਾਟ ਦ ਪੁਆਇੰਟ। ਕੱਦੂਆਂ ਨੂੰ ਸੁੰਡੀਆਂ ਨੇ ਖਾ ਲਿਆ, ਆਲੂਆਂ ਨੂੰ ਲੱਗੀਆਂ ਬਿਮਾਰੀਆਂ, ਬੈਂਗਣਾਂ ਦੀ ਮੰਡੀ ਵਿੱਚ ਪੁੱਛਣੀ ਕਰਨੇ ਕੀ ਪਿੰਡੀਆਂ ਵਿਚਾਰੀਆਂ, ਭਵਿੱਖਣਾ ਕੀ ਆਵ ਤੋਰੀਏ। ਮੈਂ ਨਹੀਂ ਵਜਾਉਂਦਾ ਬੇਟੇ, ਮੈਂ ਸਿੱਧੂ ਆਈਐਸ। ਉਹ ਜਦ ਪਤਾ ਤੁਸੀਂ ਇੱਧਰ ਬੈਠਾ ਸੀ, ਕੁਰਸੀ ਤੇ ਲੋ, ਚੇਅਰ ਲੋ, ਚੇਅਰ ਲੋ। ਉਸਤਾਦ ਜੀ ਤੁਸੀਂ ਇੱਥੇ ਬੈਠੋ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਸੀਂ ਸਾਡੇ ਗਰੀਬ ਖਾਨੇ 'ਚ ਅੱਜ ਚਰਨ ਕਿਵੇਂ ਪਾਏ? ਬਸ ਪਹਿਲਾਂ ਸਾਹਿਬ ਤੁਹਾਡੀ ਲੋੜ ਪੈ ਗਈ, ਔਰ ਲੋੜ ਵੇਲੇ ਤਾਂ ਫਿਰ ਨਾਰਾਇਣ ਆਪ ਚੱਲ ਕੇ ਕੀੜੀ ਦੇ ਘਰ ਆਉਂਦੇ ਹੁੰਦੇ ਆ ਕਿ ਨਹੀਂ? ਵੈਸੇ ਕੀੜੀ ਨੇ ਭੌਣ ਚੰਗੀ ਪਾਈ ਹੈ। ਵੇਖੋ ਜੀ, ਜੁੱਤੀ ਤੰਗ ਅਤੇ ਜਵਾਈ ਨੰਗ ਸਾਰੀ ਉਮਰ ਮੱਤ ਮਾਰ ਲੈਂਦੇ ਆ। ਤੁਸੀਂ ਹੁਕਮ ਕਰਦੇ, ਕੀੜੀ ਖੁਦ ਨਾਰਾਇਣ ਦੇ ਦਫ਼ਤਰ ਆ ਜਾਂਦੀ। ਅੱਛਾ ਇਹ ਦੱਸੋ ਵੀ ਤੱਤਾ ਲਾਉਂਗੇ ਕਿ ਠੰਡਾ? ਬਸ ਕੋਸਾ ਕੋਸਾ ਚੱਲ ਜਾਏਗਾ। ਲੈ ਹੁਣ ਹੀ ਕੋਸੀ ਕੋਸੀ ਪਰੋਡੀ ਆਈ ਆ। ਨਹੀਂ ਨਹੀਂ ਗੀਤ ਨਹੀਂ, ਗੀਤ ਨਹੀਂ, ਗਾਉਣ ਵਜਾਉਣ ਉਦੋਂ ਨਹੀਂ ਸੁਣਾ ਗਿਆ, ਸ਼ਾਦੀ ਵਾਲੇ ਦਿਨ। ਸ਼ਾਦੀ 'ਤੇ? ਹਾਂ, ਉਸੇ ਲਈ ਤਾਂ ਆਇਆ ਮੈਂ। ਦੇਖੋ ਬਿਟੀਆ ਦੀ ਸ਼ਾਦੀ ਰੱਖੀ ਹੈ ਨਾ। ਓ, ਬਿਟੀਆ ਦੀ ਸ਼ਾਦੀ ਆ? ਲਓ ਸਿੱਧੂ ਸਾਹਿਬ, ਤੁਸੀਂ ਚਿੰਤਾ ਹੀ ਨਾ ਕਰੋ, ਪੂਰਾ ਰੰਗ ਬੰਨ ਦਿਆਂਗੇ। ਬਾਕੀ ਸਭ ਗੱਲਾਂ ਵੀ ਕਲੀਅਰ ਹੋ ਜਾਣ ਭਲਾ ਸਾਹਿਬ, ਤਾਂ ਵਧੀਆ ਗੱਲ ਹੈ। ਦੰਦ ਕਸਾਈ ਦੱਸ ਦਿਓ ਕਿੰਨੀ ਹੋਏਗੀ? ਸਿੱਧੂ ਸਾਹਿਬ, ਗੱਲ ਇਹ ਹੈ ਕਿ ਲੋਕਾਂ ਕੋਲੋਂ 1.5 ਲੱਖ, ਆਪਣਾ ਰਿਸ਼ਤੇਦਾਰੀ ਦਾ ਮਾਮਲਾ, ਅਤੇ ਤੁਹਾਡੇ ਕੋਲੋਂ ਸਿਰਫ 1 ਲੱਖ। ਲੱਖ ਰੁਪਏ ਕੋਈ ਜ਼ਿਆਦਾ ਨਹੀਂ ਭਲਾ ਸਾਹਿਬ, ਰੇਟ ਥੋੜ੍ਹਾ ਸੈੱਟ ਕਰ ਲਓ, ਗੀਤ 2 ਘੱਟ ਗਾ ਦਿਓ। ਸਿੱਧੂ ਸਾਹਿਬ, ਐਕਚੁਲੀ ਗੀਤ ਤਾਂ ਮੈਂ 2 ਹੀ ਗਾਉਣਾ ਹੁੰਦਾ, ਉਹ ਤੋਂ ਬਾਅਦ ਮੈਂ ਸਟੇਜ ਦੇ ਥੱਲੇ ਉੱਤਰ ਆਉਣਾ ਹੁੰਦਾ। ਉਹ ਕਿਉਂ ਜੀ? ਕਿਉਂਕਿ ਉਹ ਤੋਂ ਬਾਅਦ ਸ਼ਰਾਬੀ ਹੋਈ ਬਰਾਤ ਜਨਰੇਟਰ ਦੀ ਆਵਾਜ਼ 'ਤੇ ਆਪਣੇ ਆਪ ਨੱਚੀ ਜਾਂਦੀ ਹੁੰਦੀ ਹੈ, ਫਿਰ ਮੇਰੀ ਲੋੜ ਨਹੀਂ ਪੈਂਦੀ। ਸੋ ਫਨੀ। ਤੁਸੀਂ ਡੇਟ ਦੱਸੋ, ਡੇਟ ਕਿਹੜੀ ਹੈ? 18 ਤਰੀਕ ਹੈ ਜੀ। ਕਾਕਾ ਚੈੱਕ ਕਰ, 18 ਖਾਲੀ ਆ। ਅੱਛਾ ਉਸਤਾਦ ਜੀ, ਇੱਕ ਖਾਲੀ ਆ ਉਸਤਾਦ ਜੀ। ਸਿੱਧੂ ਸਾਹਿਬ, ਲੋਕ ਕੁਦਰਤੀ 18 ਵੀ ਖਾਲੀ ਹੈ। ਕੁਦਰਤੀ ਦਾ ਕਾਨੂੰਨ ਜੀ, ਤੁਹਾਡਾ ਤਾਂ ਪੂਰਾ ਮਹੀਨਾ ਹੀ ਖਾਲੀ ਹੁੰਦਾ ਵੈਸੇ। ਕੀ ਕਿਹਾ? ਮੇਰੇ ਮਤਲਬ ਥੈਂਕ ਗੋਡ, ਦੇਖੋ ਤੁਹਾਡੀ ਡੇਟ ਖਾਲੀ ਹੈ, ਪਰ ਅਨਫੋਰਚੁਨੇਟਲੀ ਤੁਹਾਡੇ ਸਾਲਾ ਸਾਹਿਬ ਜਸਪਾਲ ਭੱਟੀ ਸਾਹਿਬ ਵੀ ਡੇਟ ਖਾਲੀ ਨਹੀਂ। ਤਾਂ ਕੀ ਅਜੇ ਖਾਲੀ ਨਹੀਂ? ਭੱਟੀ ਨੇ ਕਿਹੜਾ ਆ ਕੇ ਉੱਥੇ ਸਾਡੇ ਨਾਲ ਢੋਲ ਵਜਾਉਣਾ? ਦੇਖੋ, ਤੁਹਾਡੇ ਨਾਲ ਰਿਸ਼ਤੇਦਾਰੀ ਹੋਰ ਹੈ ਭੱਲਾ ਸਾਹਿਬ ਉਹਨਾਂ ਦੀ, ਪਰ ਸਾਡੇ ਲੱਗਦੇ ਆ ਜੀਜਾ ਜੀ, ਔਰ ਜੀਜਾ ਜੀ ਸ਼ਾਦੀ ਵਿੱਚ ਨਾ ਹੋਣ ਤਾਂ ਪੋਸੀਬਲ ਹੀ ਨਹੀਂ ਨਾ ਸ਼ਾਦੀ ਹੋ ਜਾਵੇ, ਹੈ ਨਾ ਜੀ? ਔਰ ਦੇਖੋ, 3 ਫਲੋਰ ਥੱਲੇ ਭਰੇ ਪਏ ਸਿੰਗਰਾਂ ਦੇ, ਮੈਂ 4th ਫਲੋਰ 'ਤੇ ਚੜ੍ਹ ਕੇ ਤੁਹਾਡੇ ਕੋਲ ਸਪੈਸ਼ਲੀ ਆਇਆ। 1 ਲੱਖ ਰੁਪਈਆ ਦੇ ਰਿਹਾ ਤੁਹਾਨੂੰ ਮੈਂ, ਜਦਕਿ ਤੁਹਾਨੂੰ ਕੋਈ 10,000 ਨਾ ਦੇਵੇ। ਕੀ ਕਿਹਾ? ਨਹੀਂ ਨਹੀਂ, ਦੇਖੋ ਮਾਇੰਡ ਨਹੀਂ ਕਰਨਾ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਦੇਖੋ ਪਬਲਿਕ ਕੰਟਰੋਲ ਤਾਂ ਸਾਰੇ ਸਿੰਗਰ ਕਰ ਲੈਂਦੇ ਆ, ਭੱਲਾ ਸਾਹਿਬ ਤੁਹਾਨੂੰ ਸਪੈਸ਼ਲੀ ਇਸ ਕਰਕੇ ਬੁੱਕ ਕਰਨ ਆਇਆ ਮੈਂ ਕਿ ਤੁਸੀਂ ਉੱਦਣ ਜੀਜਾ ਕੰਟਰੋਲ ਕਰਨ 'ਤੇ ਜ਼ੋਰ ਦੇਣਾ ਜ਼ਰਾ, ਕਿਉਂਕਿ ਭੱਟੀ ਸਾਹਿਬ ਥੋੜ੍ਹੇ ਅੜੀਅਲ ਸੁਭਾਅ ਦੇ। ਅੜੀਅਲ ਸੁਭਾਅ ਹੋਊ ਤਾਂ ਤੁਹਾਡੇ ਲਈ, ਮੇਰੇ ਲਈ ਤਾਂ ਹੋਰ ਰਾਮ ਗਊ ਆ, ਜੇ ਕਹੋ ਤੁਹਾਡੇ ਸਾਹਮਣੇ ਘੂਰਦਾ। ਹਾਂਜੀ ਪਲੀਜ਼ ਹੁਣੇ ਲਓ। ਹੈਲੋ, ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀਜਾ ਜੀ। ਸਤਿ ਸ਼੍ਰੀ ਅਕਾਲ ਨਾ, ਤੂੰ ਮੈਨੂੰ ਦੱਸਿਆ ਨਹੀਂ ਤੇਰੀ ਸਾਲੀ ਦੀ ਕੁੜੀ ਦਾ 18 ਤਰੀਕ ਦਾ ਵਿਆਹ? ਉਹ ਤਾਂ ਜੀਜਾ ਜੀ ਅਜੇ ਡੇਟ ਫਿਕਸ ਨਹੀਂ ਨਾ ਹੋਈ। ਤੂੰ ਕਹਿੰਦਾ ਡੇਟ ਫਿਕਸ ਨਹੀਂ ਹੋਈ, ਮੇਰੇ ਮੂਹਰੇ ਕਾਰਡ ਪਿਆ, ਨਾਲੇ ਉਦਣ ਉਹਨਾਂ ਨੇ ਗਾਉਣ ਵਜਾਉਣ ਦੀ ਜ਼ਿੰਮੇਵਾਰੀ ਵੀ ਮੇਰੇ 'ਤੇ ਹੀ ਲਾਈ ਆ। ਅੱਛਾ ਜੀ, ਇੱਕ ਗੱਲ ਹੋਰ, ਉਦਣ ਢੋਲੀ ਕੋਲ ਅਤੇ ਸਾਡੇ ਗਿਟਾਰ ਵਾਲੇ ਕੋਲ ਕੋਈ ਗੱਡੀ ਨਹੀਂ ਹੈਗੀ, ਤੇ ਉਹਨਾਂ ਨੂੰ ਉੱਥੇ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਜਨਾਬ ਦੀ ਹੈ। ਪਰ ਮੈਂ ਤਾਂ ਉਦੋਂ ਇੱਥੇ ਹੋਣਾ ਨਹੀਂ, ਮੈਂ ਉਸ ਦਿਨ ਦਿੱਲੀ ਹਾਂ ਜੀ। ਤੈਂ ਦਿੱਲੀ, ਉੱਥੇ ਜਾ ਕੇ ਝੰਡਾ ਚਲਾਉਣਾ, ਇੱਥੇ ਤੇਰੇ ਜੀਜੇ ਦਾ ਪ੍ਰੋਗਰਾਮ ਆ। ਅੱਛਾ ਜੀ, ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਲੈਂਦੇ ਆ। ਕੀ ਹੋਇਆ, ਤੁਸੀਂ ਕੀ ਸੋਚ ਰਹੇ ਹੋ? ਕੁਛ ਨਹੀਂ, ਮੈਂ ਸੋਚ ਰਿਹਾ ਸੀ ਕਿ 18 ਤਰੀਕ ਨੂੰ ਟਿੰਮੀ ਦਾ ਵਿਆਹ ਅਟੈਂਡ ਕਰ ਹੀ ਲਵਾਂ। ਕਿਉਂ, ਉਸ ਦਿਨ ਤੁਹਾਡੇ ਸਰਕਸ ਦੇ ਜੋਕਰਾਂ ਨਾਲ ਡਿਨਰ ਨਹੀਂ ਹੈਗਾ, ਜੋਕਰ ਵਿਚਾਰੇ ਕੀ ਸੋਚਣਗੇ? ਕੋਈ ਗੱਲ ਨਹੀਂ, ਸੋਚਣਾ ਉਹਨਾਂ ਨੇ ਕੀ ਹੈ, ਸਰਕਸ ਤਾਂ ਹਰ ਸਾਲ ਲੱਗਦੀ ਰਹਿੰਦੀ ਹੈ, ਟਿੰਮੀ ਦਾ ਵਿਆਹ ਹਰ ਸਾਲ ਤਾਂ ਹੋਣਾ ਨਹੀਂ ਹੈ। ਹਾਏ, ਸੋ ਸਵੀਟ, ਮੈਨੂੰ ਪਹਿਲਾਂ ਹੀ ਪਤਾ ਸੀ ਤੁਹਾਡਾ ਅੰਦਰੋਂ ਦਿਲ ਬਹੁਤ ਹੀ ਸੌਫਟ ਹੈਗਾ, ਇੰਨਾ ਵਧੀਆ ਫੈਸਲਾ ਲਿੱਤਾ ਤੁਸੀਂ। ਤਾਣੀ ਡਾਰਲਿੰਗ, ਬਹੁਤ ਗਜ਼ਬ ਢਾ ਰਹੇ ਹੋ ਅੱਜ, ਹੈਂ, ਮੈਨੂੰ ਕਨਫਿਊਜ਼ ਕਰਤਾ ਦਰਅਸਲ ਤੂੰ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਮੈਂ ਕੁੜੀ ਤੋਰਨ ਲੱਗਾ ਕਿ ਵਹੁਟੀ ਤੋਰਨ ਲੱਗਾ। ਤੁਸੀਂ ਵੀ ਨਾ ਬਸ। ਡਾਕਟਰ ਸਾਹਿਬ ਵੈਲਕਮ। ਇਹ ਮਿਠਾਈ ਦੇ ਡੱਬੇ ਕਾਰ 'ਚ ਰਖਾਵੇ, ਸ਼ਗਨ ਲਈ ਦੇਰ ਹੋ ਰਹੀ ਹੈ। ਹਾਂ, ਜਲਦੀ ਕਰ ਲਓ, ਕਿਤੇ ਮੁੰਡੇ ਵਾਲਾ ਦਾ ਮੂਡ ਹੀ ਨਾ ਬਦਲ ਜਾਏ। ਹਨੀ, ਇਹ ਫਰੂਟ ਦੇ ਟੋਕਰੀਆਂ ਦਾ ਕੀ ਕਰਨਾ? ਕਰਨਾ ਕੀ ਹੈ, ਕੱਟ ਕੇ ਗਰੀਬਾਂ ਹੀ ਵਰਤਾ ਦਿਓ। ਉਹ ਪੈਸੇ ਦੇ ਲਿਫਾਫੇ ਕਿੱਥੇ ਨੇ? ਉਹ ਭਾਜੀ ਨੇ ਰੱਖੇ ਸੰਭਾਲ ਕੇ। ਉਹ ਆਪਣੇ ਕੋਲ ਸੰਭਾਲ ਕੇ ਰੱਖਦੇ ਆ ਨਾ, ਉਹ ਬਾਰ ਬਾਰ ਗਿੰਦੇ ਰਹਿੰਦੇ ਆ, ਕਿਤੇ ਸ਼ਗਨ ਜ਼ਿਆਦਾ ਹੀ ਨਾ ਚੱਲ ਜਾਏ। ਮਾਮਾ, ਲੱਗ ਰਹੀ ਨੇ ਬਿਲਕੁਲ ਡਿਫਰੈਂਟ। ਹਾਂ ਹਾਂ ਹਾਂ, ਬਿਲਕੁਲ ਡਿਫਰੈਂਟ। ਲਓ, ਮਾਮਾ ਮਾਮੀ ਜੀ ਵੀ ਆ ਗਏ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਓ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮਾਮਾ ਜੀ, ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਵੈਸੇ ਆਉਣ ਤੋਂ ਪਹਿਲਾਂ ਕੋਈ ਚਿੱਠੀ ਚੁੱਟੀ ਪਾ ਦਿੰਦੇ, SMS ਹੀ ਕਰ ਦਿੰਦੇ, ਜਾਂ ਫਿਰ ਈਮੇਲ ਕਰ ਦਿੰਦੇ ਇੰਟਰਨੈਟ ਤੇ। ਓਏ, ਤੈਨੂੰ ਈਮੇਲ ਕਾਹਦੀ ਪਾਉਣੀ ਇਹਨਾਂ ਨੇ? ਬਈ, ਅਸੀਂ ਇਸ ਘਰ ਦੇ ਜ਼ਿੰਮੇਵਾਰ ਨੌਕਰ ਹੁੰਦੇ ਆ, ਸਾਰਾ ਕੰਮ ਧੰਦਾ ਅਸੀਂ ਸਾਂਭਣਾ ਹੁੰਦਾ, ਸਾਨੂੰ ਪਤਾ ਤਾਂ ਲੱਗੇ ਕਿਹੜਾ ਮਹਿਮਾਨ ਕਿੰਨਾ ਖਾਊਗਾ ਤੇ ਕਿੰਨਾ ਸ਼ਗਨ ਪਾਊਗਾ। ਲੈ ਉੱਥੇ ਰੱਖ ਦੇ। ਕੀ ਕਰ ਰਹੇ ਹੋ ਤੁਸੀਂ? ਇੱਥੇ ਬੈਠ ਕੇ ਅਖਬਾਰ ਪੜ੍ਹ ਰਹੇ ਹੋ? ਉੱਥੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਆ, ਉਹਨਾਂ ਨੂੰ ਜਾ ਕੇ ਮਿਲੋ, ਕਿੰਨਾ ਖੁਸ਼ੀ ਦਾ ਮੌਕਾ ਹੈ। ਖੁਸ਼ੀ ਦਾ ਮੌਕਾ ਸਵਾ ਹੈ, ਸਵੇਰ ਤੋਂ ਇੱਥੇ ਮੈਨੂੰ ਕਿਸੇ ਨੇ ਨਾਸ਼ਤਾ ਤੱਕ ਪੁੱਛਿਆ ਨਹੀਂ। ਲਓ, ਨਾਸ਼ਤਾ ਤਾਂ ਆਪਾਂ ਹੁਣ ਮੁੰਡੇ ਵਾਲਿਆਂ ਦੇ ਘਰ ਕਰਾਂਗੇ ਜਾ ਕੇ ਜੀਜਾ ਜੀ, ਆਖਰ
ਜਦੋਂ ਮੇਰੇ ਘਰ ਵੀ ਤੁਸੀਂ ਸ਼ਗਨ ਲੈ ਕੇ ਆਏ ਸੀ ਨਾ, ਸ਼ਗਨ ਘੱਟ ਪਾਇਆ ਸੀ, ਨਾਸ਼ਤਾ ਜ਼ਿਆਦਾ ਡਕਾਰ ਗਏ ਸੀਗੇ। ਮੈਂ ਤਾਂ ਮਜ਼ਾਕ ਕਰ ਰਹੀ ਸੀ ਜੀਜਾ ਜੀ। ਲਓ ਮੈਂ ਨਾਸ਼ਤਾ ਹੁਣੇ ਬਣਾ ਦਿੰਦੀ ਹਾਂ, ਸ਼ਗਨ ਦਾ ਕੀ ਹੈ, ਅਸੀਂ ਅੱਧੇ ਘੰਟੇ ਬਾਅਦ ਚਲੇ ਜਾਵਾਂਗੇ। ਨਹੀਂ ਨਹੀਂ, ਮੈਂ ਵੀ ਮਜ਼ਾਕ ਹੀ ਕਰ ਰਿਹਾ ਸੀਗਾ, ਮੇਰੇ ਕਰਕੇ ਸ਼ਗਨ ਲੇਟ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੇਰਾ ਕੀ ਹੈ, ਮੈਂ ਤਾਂ ਮਾਰਕੀਟ ਤੋਂ ਜਾ ਕੇ ਬ੍ਰੈਡ ਆਮਲੇਟ ਖਾ ਲਾਂਗਾ। ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ। ਜੁੱਤੀ ਤੰਗ ਤੇ ਜਮਾਈ ਨੰਗ, ਸਾਰੀ ਉਮਰ ਮੱਤ ਮਾਰ ਲੈਂਦੇ ਆ, ਕਿੱਥੇ ਚੱਲਿਆ ਜਨਾਬ? ਕੁਛ ਨਹੀਂ, ਮੈਂ ਜਰਾ ਬ੍ਰੈਡ ਆਮਲੇਟ ਖਾਣ ਚੱਲਿਆ ਸੀਗਾ। ਵਾਹ, ਆਂਡੇ ਨੂੰ ਹੱਥ ਲਾਇਆ, ਭੁਰਜੀ ਦਾ ਚੇਤਾ ਆਇਆ। ਬਾਈ, ਆਂਡਿਆਂ ਦੀ ਭੁਰਜੀ ਤੇ ਅਸੀਂ ਵੀ ਜ਼ਰੂਰ ਛਕਾਂਗੇ। ਜੀਜਾ ਜੀ, ਚਲੋ ਮੈਂ ਫਿਰ ਤੁਹਾਨੂੰ ਬਾਜ਼ਾਰੋਂ ਖਵਾ ਲਿਆ ਨਾ। ਨਾ, ਬਾਜ਼ਾਰੋਂ ਖਵਾਉਣ ਨੂੰ ਮੈਂ ਮਿਲਾਂਗਾ ਵਾਂ, ਜੇ ਖਵਾਉਣਾ ਘਰੋਂ ਬਣਾ ਕੇ ਖਵਾ, ਘਰ ਦਾ ਜੀਜਾ ਹੈ। ਜੀਜਾ ਤਾਂ ਹਾਂ, ਪਰ ਇਸ ਵਕਤ ਮੈਂ ਥੋੜ੍ਹਾ ਜਿਹਾ ਰੁੱਸਿਆ ਹੋਇਆ। ਜੁੱਤੀ ਤੰਗ ਤੇ ਜਮਾਈ ਨੰਗ, ਸਾਰੀ ਉਮਰ ਮੱਤ ਮਾਰ ਲੈਂਦੇ ਆ। ਉਹ ਜਿਹਾ ਰੁੱਸਿਆ ਹੋਇਆ, ਫਿਰ ਆਪ ਸੋਚ ਖੜ ਕੇ ਬਣਾ। ਆਮਲੇਟ ਮੈਂ ਆਪ ਬਣਾਵਾਂ? ਦੇਖ ਲਾ, ਜੇ ਨਹੀਂ ਬਣਾਏਗਾ ਫਿਰ ਮੈਂ ਰੁੱਸ ਜੂੰਗਾ। ਤੁਸੀਂ ਇਹਨਾਂ ਨੂੰ ਕਾਹਨੂੰ ਤਕਲੀਫ ਦਿੰਦੇ ਹੋ, ਮੈਂ ਬਣਾ ਦਿੰਦੀ ਹਾਂ। ਓਏ, ਤੁਸੀਂ ਆਪਣੇ ਸ਼ਗਨ ਦੀ ਤਿਆਰੀ ਕਰੋ ਜੀ, ਇਹ ਆਪਣੇ ਜੀਜੇ ਲਈ ਆਮਲੇਟ ਨਹੀਂ ਬਣਾ ਸਕਦਾ। ਕਿਉਂ? ਜੁੱਤੀ ਤੰਗ ਤੇ ਜਵਾਈ ਮਲੰਗ। ਮਲੰਗ ਨਹੀਂ ਨੰਗ। ਉਹ ਇੱਕੋ ਹੀ ਗੱਲ ਆ, ਸਾਰੀ ਉਮਰ ਮੱਤ ਮਾਰ ਕੇ ਰੱਖ ਦਿੰਦੇ ਆ। ਮੈਨੂੰ ਲੱਗਦਾ ਆਮਲੇਟ ਬਣਾਉਣਾ ਹੀ ਪੈਣਾ। ਹੈਲੋ, ਹਾਂਜੀ, ਕੀ ਹੋ ਰਿਹਾ ਫਿਰ? ਮਹਾਰਾਜ ਦਾ ਇੰਤਜ਼ਾਰ ਹੋ ਰਿਹਾ ਬੇਸਬਰੀ ਨਾਲ। ਦਰਅਸਲ ਮੈਂ ਵੀ ਬੜਾ ਐਕਸਾਈਟਿਡ ਹਾਂ, ਪਹਿਲੀ ਵਾਰੀ ਹੋ ਰਿਹਾ ਨਾ। ਹੈਰੀ, ਯੂ ਨੋ ਆਈ ਵਾਂਟ ਸਮਥਿੰਗ ਡਿਫਰੈਂਟ। ਡਿਫਰੈਂਟ? ਬਈ ਹੁਣ ਕੀ ਫਤੂਰ ਚੜਿਆ ਜਨਾਬ ਦੇ ਦਿਮਾਗ 'ਚ? ਮੈਂ ਸੋਚ ਰਹੀ ਹਾਂ ਮੈਂ ਘੋੜੇ ਤੇ ਬਹਿ ਕੇ ਆਵਾਂ ਤੇ ਤੁਸੀਂ ਸਾਡੀ ਬਰਾਤ ਰਿਸੀਵ ਕਰੋ, ਤੇ ਉਸ ਤੋਂ ਬਾਅਦ ਤੂੰ ਵਿਆਹ ਕੇ ਮੈਨੂੰ ਆਪਣੇ ਘਰ ਲੈ ਜਾਵੇਂ ਤੇ ਸਾਰੀ ਉਮਰ ਮੈਂ ਘਰ ਜਵਾਈ ਬਣ ਕੇ ਰਵਾਂ। ਨਹੀਂ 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 ਨਹੀਂ, ਮੈਂ ਲਾਵਾਂ ਤੋਂ ਬਾਅਦ ਉੱਥੇ ਆ ਜਾਵਾਂਗੀ, ਆਪਾਂ ਘੋੜੀ ਵਾਪਸ ਭੇਜ ਦਾਂਗੇ। ਯਾਰ, ਟਵਿਸਟ ਟਵਸਟ ਕੁਛ ਨਹੀਂ, ਆ ਟਵਿਸਟ ਦੇ ਚੱਕਰ ਦੇ ਵਿੱਚ ਕੋਈ ਨਵਾਂ ਪੰਗਾ ਨਾ ਪਾ ਕੇ ਬਹਿ ਜਾਈਂ। ਕਾਰਡ ਛਪ ਚੁੱਕੇ ਆ ਤੇ ਬਰਾਤ ਲੈ ਕੇ ਮੈਂ ਹੀ ਆ ਰਿਹਾ, ਫਾਈਨਲ। ਨਹੀਂ ਹੈਰੀ, ਕੁਛ ਤਾਂ ਵੱਖਰਾ ਕਰ ਲਈਏ। ਚੇਂਜ ਕੀ ਕਰਾਂ, ਮਤਲਬ ਬਰਾਤ ਲੈ ਕੇ ਤੇਰੇ ਗੁਆਂਢੀਆਂ ਦੇ ਘਰ ਚੱਲ ਜਾਵਾਂ? ਨਹੀਂ, ਤੂੰ ਇਸ ਤਰ੍ਹਾਂ ਕਰ, ਹਾਂ ਤੂੰ ਸਾਈਕਲ ਤੇ ਬਰਾਤ ਲੈ ਕੇ ਆ। ਸਾਈਕਲ ਤੇ? ਯਾਰ, ਤੇਰੇ ਡੈਡੀ ਐਡੇ ਵੱਡੇ ਅਫਸਰ ਆ, ਮੈਂ ਸਾਈਕਲ ਤੇ ਬਰਾਤ ਲੈ ਕੇ ਆਉਂਦਾ ਚੰਗਾ ਲੱਗਾਂਗਾ? ਫਰਿਆਦ ਦੇ ਸ਼ਰੀਰ ਦੀ ਨਹਿਰ ਪੁੱਟ ਦਿੱਤੀ ਤੇ ਆਪਣੇ ਪੱਟ ਦਾ ਮਾਸਕ ਖਵਾਇਆ, ਤੂੰ ਮੇਰੇ ਵਾਸਤੇ ਸਾਈਕਲ ਤੇ ਬਰਾਤ ਨਹੀਂ ਲੈ ਕੇ ਆ ਸਕਦਾ। ਅੱਛਾ ਅੱਛਾ, ਰੋ ਨਾ, ਮੈਂ ਸਾਈਕਲ ਤੇ ਬਰਾਤ ਲੈ ਕੇ ਆ ਰਿਹਾ, ਹੁਣ ਖੁਸ਼ ਹੈ? ਹਾਂ, ਬਹੁਤ ਖੁਸ਼ ਆ। ਓਕੇ। ਅਜੀਬ ਕੁੜੀ ਆ ਯਾਰ, ਰੋਣ ਦੀ ਆਵਾਜ਼ ਆ ਰਹੀ ਸੀ, ਕੌਣ ਰੋ ਰਿਹਾ ਸੀਗਾ? ਓਹ ਕੁਛ ਨਹੀਂ ਭੂਆ ਜੀ, ਮੈਂ ਡੋਲੀ ਵਾਸਤੇ ਰੋਣ ਦੀ ਪ੍ਰੈਕਟਿਸ ਕਰ ਰਹੀ ਸੀ। ਓਏ ਸੋ ਸਵੀਟ, ਦਿਲ ਖੋਲ ਕੇ ਰੋ, ਹੈ ਆਰਾਮ ਨਾਲ ਖੋ, ਇੱਕ ਵਾਰੀ ਰੋ ਕੇ ਦਿਖਾ। ਵੰਡਰਫੁਲ, ਇੱਦਾਂ ਹੀ ਪ੍ਰੈਕਟਿਸ ਕਰਦੀ ਰਹੇ, ਮੈਂ ਜ਼ਰਾ ਤਿਆਰ ਹੋ ਕੇ ਆਈ ਹਾਂ, ਬਰਾਤ ਆਉਣ ਦਾ ਟਾਈਮ ਹੋਇਆ। ਪੱਟੀ ਸਾਹਿਬ, ਮੈਂ ਕਹਿੰਦਾ ਇਸ ਘਰ 'ਚ ਤੁਹਾਡੀ ਕੋਈ ਇੱਜ਼ਤ ਨਹੀਂ ਹੈਗੀ। ਨਹੀਂ ਨਹੀਂ, ਐਸੀ ਕਿਹੜੀ ਗੱਲ ਹੈ ਯਾਰ? ਗੱਲ ਕਿੱਦਾਂ ਨਹੀਂ ਮਹਾਰਾਜ, 2 ਮਹੀਨੇ ਹੋ ਗਏ ਮੈਨੂੰ ਸਸਪੈਂਡ ਹੋਏ ਨੂੰ, ਤੁਸੀਂ ਕਹਿੰਦੇ ਸੀ ਵਿਆਹ ਤੋਂ ਪਹਿਲਾਂ ਮੈਨੂੰ ਬਹਾਲ ਕਰਾ ਦੋਗੇ, ਮੈਂ ਕਹਿੰਦਾ ਲੱਖ ਲਾਣੇ ਤਾਂ ਤੁਹਾਡੇ ਜੀਜਾ ਹੋਣ। ਬਈ, ਤੇਰੀ ਗੱਲ ਕੁਛ ਹੱਦ ਤੱਕ ਤਾਂ ਠੀਕ ਹੈ, ਜੇ ਅੱਜ ਦੇ ਦਿਨ ਵੀ ਮੈਂ ਦੱਬਿਆ ਗਿਆ ਤਾਂ ਦੁਨੀਆ ਭਰ ਦੇ ਸਾਰੇ ਜੀਜਿਆਂ ਦਾ ਸਿਰ ਸ਼ਰਮ ਨਾਲ ਝੁਕ ਜਾਣਾ। ਹੋਰ ਕੀ, ਸਾਰੇ ਜੀਜੇ ਤੁਹਾਡੇ 'ਤੇ ਥੂ ਥੂ ਕਰਨਗੇ। ਓਏ ਮੰਗਤ ਰਾਏ, ਉਹ ਤੂੰ ਘਬਰਾ ਨਾ, ਅੱਜ ਤਾਂ ਸਿਰਫ ਬਰਾਤ ਹੀ ਆਈ ਹੈ ਨਾ, ਅਜੇ ਮਿਲਣੀ ਤਾਂ ਨਹੀਂ ਹੋਈ। ਗੱਲਾਂ ਮਾਰਦਾ ਤੂੰ। ਜਸਪਾਲ ਜੀ, ਉਧਰ ਮਿਲਣੀ ਹੋ ਰਹੀ ਹੈ, ਤੁਹਾਨੂੰ ਬੁਲਾ ਰਹੇ ਨੇ, ਚਲੋ ਚੱਲੀਏ।
ਇੰਨੇ ਬੰਦੇ ਆ, ਆਪਣੇ ਆਪ ਕਰ ਲੈਣਗੇ ਮਿਲਣੀ। ਨਹੀਂ ਪਰ ਫੁੱਫੜ ਦੀ ਮਿਲਣੀ ਤੇ ਫੁੱਫੜ ਦੇ ਨਾਲ ਹੀ ਹੋਣੀ ਹੈ ਨਾ। ਪਹਿਲਾਂ ਪਤਾ ਕਰਕੇ ਆਓ ਉੱਥੇ ਕੋਈ ਮੇਰੇ ਬਰਾਬਰ ਦਾ ਬੰਦਾ ਹੈ ਵੀ ਹੈ ਕਿ ਨਹੀਂ। ਸਾਡੇ ਘਰ 'ਚ ਜਿਹੜੇ ਸਾਰੇ ਵਿਆਹ ਹੋਏ ਆ ਨਾ, ਤੁਸੀਂ ਉਹਦੇ ਜ਼ਰੂਰ ਕੋਈ ਨਾ ਕੋਈ ਸਿਆਪਾ ਪਾ ਕੇ ਬੈਠੇ ਰਿਹਾ ਕਰੋ। ਸਰਦਾਰ ਜੀ, ਮਿਲਣੀ ਹੋ ਰਹੀ ਹੈ, ਜੇ ਮੇਰੀ ਮਿਲਣੀ ਕਰਾਉਣ ਦੇ ਤਾਂ। ਮੈਂ ਆਪ ਮਿਲਣੀ ਨਹੀਂ ਕਰ ਰਿਹਾ, ਤੇਰੀ ਕਿੱਥੋਂ ਕਰਾ ਦਾਂ? ਨਾਲ ਪਹਿਲਾਂ ਮੈਨੂੰ ਪਤਾ ਤਾਂ ਲੱਗ ਜਾਏ ਕਿ ਮੇਰੇ ਉੱਧਰ ਬਰਾਬਰ ਦਾ ਕੋਈ ਬੰਦਾ ਹੈ ਵੀ ਹੈ ਜਾਂ ਨਹੀਂ। ਪਰ ਮੇਰੇ ਬਰਾਬਰ ਦੇ ਤਾਂ ਬਹੁਤ ਹੈਗੇ ਜੀ। ਯਾਰ ਤੂੰ ਦਫਾ ਹੋ, ਕਿਤੇ ਮੇਰਾ ਮੂਡ ਹੀ ਨਾ ਠੀਕ ਕਰ ਦੀ। ਜੁੱਤੀ ਤੰਗ ਤੇ ਜਵਾਈ ਨੰਗ, ਸਾਰੀ ਉਮਰ ਮੱਤ ਮਾਰ ਲੈਂਦੇ ਆ, ਹੁਣ ਤੇਰੇ ਬਰਾਬਰ ਦਾ ਬੰਦਾ ਕਿੱਥੋਂ ਲੱਭੀ? ਸਾਰੇ ਬੰਦੇ ਤਾਂ ਤੇਰੇ ਨਾਲ ਉੱਚੀ ਔਕਾਤ ਦੇ ਬੰਦੇ। ਉੱਚੀ ਇਹਦਾ ਸਿਰਫ ਕਹਿਣ ਦਾ ਇੰਨਾ ਮਤਲਬ ਸੀਗਾ ਕਿ ਇੰਨਾ ਕੁ ਵੇਰੀਫਾਈ ਕਰ ਲਓ ਕਿ ਜਿਹੜਾ ਮੁੰਡੇ ਦਾ ਫੁੱਫੜ ਹੈ ਉਹ ਥੋੜ੍ਹਾ ਪੜ੍ਹਿਆ ਲਿਖਿਆ ਵੀ ਹੈ ਕਿ ਨਹੀਂ। ਆਪ ਤਾਂ ਤੂੰ BA ਫੇਲ, ਇਹੀ ਗੱਲ ਪਿੱਛੇ ਮੁੰਡੇ ਦਾ ਫੁੱਫੜ ਰੁੱਸਿਆ ਫਿਰਦਾ। ਉਹਨੂੰ ਬੜੀ ਮੁਸ਼ਕਲ ਨਾਲ ਮਨਾਇਆ ਕਿ ਭਰਾਵਾ ਉਹ ਫੇਲ ਨਹੀਂ ਹੈ, ਉਹਦੀ ਕੰਪਾਰਟਮੈਂਟ ਆਈ ਸੀ। ਸੋ ਤੁਸੀਂ ਮਿਲਣੀ ਕਰਾ ਲਓ, ਅਸੀਂ ਪੇਪਰ ਦਵਾ ਦਿਆਂਗੇ। ਇਹ ਤੁਹਾਡੇ ਨਾਲ ਵਾਅਦਾ ਰਿਹਾ, ਕੁੜੀ ਭਾਵੇਂ ਵਸੇ ਭਾਵੇਂ ਨਾ ਵਸੇ, ਪਰ ਫੁੱਫੜ ਨੂੰ ਅਗਲੇ ਸਾਲ BA ਜ਼ਰੂਰ ਕਰਾ ਦਿਆਂਗੇ। ਜੀਜਾ ਜੀ, ਮੈਨੂੰ ਥੋੜ੍ਹਾ ਥੋੜ੍ਹਾ ਇਹ ਮਹਿਸੂਸ ਹੋ ਰਿਹਾ ਕਿ ਤੁਸੀਂ ਕਿਤੇ ਮੇਰੀ ਬੇਇੱਜ਼ਤੀ ਤਾਂ ਨਹੀਂ ਕਰ ਰਹੇ। ਕਮਲਿਆ, ਜੀਜਾ ਤਾਂ ਆਉਂਦਾ ਹੀ ਦੋ ਕੰਮ ਹੁੰਦਾ। ਕਿਹੜੇ ਕਿਹੜੇ ਜੀਜਾ ਜੀ? ਇੱਕ ਤਾਂ ਵਿਆਹ 'ਚ ਮਿਲਣੀ ਕਰਾਉਣ ਦੇ, ਅਤੇ ਦੂਜਾ ਬੇਇੱਜ਼ਤੀ ਕਰਾਉਣ ਦੇ। ਉਹ ਜੀਜਾ ਜੀ, ਇੰਨਾ ਕੁ ਤਾਂ ਪਤਾ ਕਰ ਲਓ ਕਿ ਜਿੰਨਾ ਮੇਰੀ ਮਿਲਣੀ ਹੋ ਰਹੀ ਹੈ ਉਹ ਕੋਈ ਮਸ਼ਹੂਰ ਬੰਦਾ ਤਾਂ ਹੈ। ਹੁਣ ਦੇਖੋ ਨਾ, ਮੈਂ ਇੱਕ ਸੋਸ਼ਲ ਵਰਕਰ ਹਾਂ, ਮੇਰਾ ਆਪਣਾ ਇੱਕ ਸਟੇਟਸ ਹੈ, ਲੈਵਲ ਹੈ। ਅਗਲਾ ਤੇਰੇ ਨਾਲੋਂ ਵੱਧ ਮਸ਼ਹੂਰ ਹੈ, ਤੂੰ ਤਾਂ ਸਿਰਫ ਮਹੱਲੇ ਲੈਵਲ ਦਾ ਵਰਕਰ ਆ ਨਾ, ਅਗਲਾ ਨੈਸ਼ਨਲ ਲੈਵਲ ਦਾ ਰੈਸਲਰ ਆ, ਜਾਣੀ ਕਿ ਭਲਵਾਨ ਹੈ। ਭਲਵਾਨ ਹੈ? ਹਾਂ, ਫੇਰ ਨਹੀਂ ਮੈਂ ਕਰਾਉਂਦਾ ਮਿਲਣੀ। ਬਸ ਡਰ ਗਿਆ, ਤੁਹਾਡੇ ਨਾਲ ਤਾਂ ਮੁੰਡੇ ਦੀ ਭੂਆ ਦਲੇਰ ਆ। ਨਹੀਂ ਨਹੀਂ, ਐਸੀ ਗੱਲ ਨਹੀਂ, ਮੈਂ ਕੋਈ ਡਰਪੋਕ ਤਾਂ ਨਹੀਂ ਹੈਗਾ। ਸ਼ਕਲੋਂ ਤਾਂ ਡਰਪੋਕ ਹੀ ਲੱਗ ਰਹੇ ਹੋ, ਜੇ ਡਰਪੋਕ ਨਹੀਂ ਤਾਂ ਉੱਠੋ ਸ਼ੇਰ ਬਣੋ। ਹਾਂ ਤਾਂ ਮੈਂ ਤਾਂ ਸ਼ੇਰ ਹੀ ਹਾਂ, ਤੁਸੀਂ ਚੱਲੋ। ਚਾਵਾ ਚਾਹੀਦੀ, ਮੈਂ ਚੱਲਾਂ ਮਿਲਣੀ, ਮੈਂ ਕਰਨੀ ਹੈ ਕਿ ਤੈਂ ਕਰਨੀ ਆ? ਉੱਠੋ ਉੱਠੋ, ਸ਼ਾਬਾਸ਼, ਜਲਦੀ ਕਰੋ, ਉੱਠੋ ਉੱਠੋ ਉੱਠੋ, ਚੱਲ ਬੰਦੇ ਬਣ ਕੇ ਚੱਲੋ ਚੱਲੋ ਚੱਲ, ਹੁਣ ਸ਼ੇਰ ਬਣ, ਕੱਢੋ ਫੁੱਫੜ ਵੀ ਬਾਹਰ। ਸ਼ਾਬਾਸ਼ ਜੀ, ਬਸ ਬਸ, ਆਮਲੇਟ ਬਣ ਜੂ, ਆਂਡੇ ਬਾਹਰ ਆ ਗਏ। ਸ਼ਗਨਾਂ ਦੀ ਰਾਤ ਆ ਗਈ, ਰਾਤ ਇਹ ਖਾਸ ਆ ਗਈ। ਸ਼ਗਨਾਂ ਦੀ ਰਾਤ ਆ ਗਈ, ਰਾਤ ਇਹ ਖਾਸ ਆ ਗਈ। ਹੱਥ ਪਲੇਟਾਂ ਨੂੰ ਲਾਉਣ ਤੋਂ ਪਹਿਲਾਂ 2 ਮਿੰਟ ਰੁਕਣਾ ਬਈ, ਹੱਥ ਪਲੇਟਾਂ ਨੂੰ ਲਾਉਣ ਤੋਂ ਪਹਿਲਾਂ 2 ਮਿੰਟ ਰੁਕਣਾ ਬਈ। ਪਹਿਲਾਂ 501 ਫੜਾ ਦਿਓ, ਸ਼ਗਨ ਜੋੜੀ ਨੂੰ ਪਾ ਦਿਓ, ਫੇਰ ਪਲੇਟਾਂ ਚੁੱਕਣਾ ਬਈ। 501 ਫੜਾ ਦਿਓ, ਫੇਰ ਪਲੇਟਾਂ ਚੁੱਕਣਾ ਬਈ। ਸ਼ਗਨ ਜੋੜੀ ਨੂੰ ਪਾ ਦਿਓ, ਫੇਰ ਪਲੇਟਾਂ ਚੁੱਕਣਾ ਬਈ। ਵਧਾਈ ਦੇਣ ਦੀ ਲੋੜ ਕੋਈ ਨਾ, ਉਹ ਤਾਂ ਕਰੇ ਬਥੇਰੀ। ਸ਼ਗਨ ਪਾਏ ਬਿਨਾਂ ਜੇ ਤੁਰ ਗਿਆ ਹੋਊ ਬੇਇੱਜ਼ਤੀ ਤੇਰੀ। ਵੀਡੀਓ ਦੇ ਵਿੱਚ ਸਭ ਦਿਖ ਜਾਂਦਾ ਹੈ, ਵੀਡੀਓ ਦੇ ਵਿੱਚ ਸਭ ਦਿਖ ਜਾਂਦਾ ਹੈ, ਨਹੀਂ ਲੁਕਾਇਆ ਲੁਕਣਾ ਬਈ। ਸ਼ਗਨ ਜੋੜੀ ਨੂੰ ਪਾ ਦਿਓ, 501 ਫੜਾ ਦਿਓ, ਸ਼ਗਨ ਜੋੜੀ ਨੂੰ ਪਾ ਦਿਓ, ਫੇਰ ਗਲਾਸੀ ਚੁੱਕਣਾ ਬਈ। 501 ਫੜਾ ਦਿਓ, ਫੇਰ ਗਲਾਸੀ ਚੁੱਕਣਾ ਬਈ। ਸ਼ਗਨ ਜੋੜੀ ਨੂੰ ਪਾ ਦਿਓ, ਫੇਰ ਗਲਾਸੀ ਚੁੱਕਣਾ ਬਈ। ਮਾਮੇ ਚਾਚੇ ਭੁੱਖੜ ਸਾਰੇ ਕਿਵੇਂ ਜਾਂਦੇ ਲੁੱਟ ਪਾਈ, ਵੇਟਰਾਂ ਦੇ ਹੱਥਾਂ ਚੋਂ ਖੋ ਕੇ ਜਾਣ ਚਿਕਣ ਉਹ ਖਾਈ। ਮਾਮੇ ਚਾਚੇ ਭੁੱਖੜ ਸਾਰੇ ਕਿਵੇਂ ਜਾਂਦੇ ਲੁੱਟ ਪਾਈ, ਵੇਟਰਾਂ ਦੇ ਹੱਥਾਂ ਚੋਂ ਖੋ ਕੇ ਜਾਣ ਚਿਕਣ ਉਹ ਖਾਈ। ਅਸੀਂ ਸੋਚਿਆ ਸੀ 10 ਕਿਲੋ, ਅਸੀਂ ਸੋਚਿਆ ਸੀ 10 ਕਿਲੋ, ਚਿਕਨ ਕਦੇ ਨਾ ਮੁੱਕਣਾ ਬਈ। 501 ਫੜਾ ਦਿਓ, ਸ਼ਗਨ ਜੋੜੀ ਨੂੰ ਪਾ ਦਿਓ, 501 ਫੜਾ ਦਿਓ, ਫੇਰ ਗਲਾਸੀ ਚੁੱਕਣਾ ਬਈ। ਸ਼ਗਨ ਜੋੜੀ ਨੂੰ ਪਾ ਦਿਓ, ਫੇਰ ਗਲਾਸੀ ਚੁੱਕਣਾ ਬਈ। 2.5 ਲੱਖ ਚਲਾ ਗਿਆ ਕੈਟਰਿੰਗ ਵਾਲਿਆਂ ਨੂੰ, 1.5 ਲੱਖ ਚਲਾ ਗਿਆ ਟੈਂਟ ਵਾਲਿਆਂ ਨੂੰ, ਔਰ 1.25 ਲੱਖ ਚਲਾ ਗਿਆ ਡੈਕੋਰੇਸ਼ਨ ਵਾਲਿਆਂ ਨੂੰ। ਹੋਰ ਕੋਈ ਖਾਸ ਖਰਚਾ ਤਾਂ ਨਹੀਂ ਰਹੇਗਾ ਕਿਸੇ ਦਾ ਦੇਣ ਵਾਲਾ?
एक 22 रुपए मैं रेड़े वाले दिते सी पल्यों ਉਹਦਾ ਚੈੱਕ ਵੀ ਲੈ ਜਿਓ ਆ ਕੇ ਸਵੇਰੇ ਸਿੱਧੂ ਸਾਹਿਬ ਭੱਲਾ ਸਾਹਿਬ ਦੀ ਵੀ ਕੁਝ ਪੇਮੈਂਟ ਰਹਿ ਗਈ ਸੀ ਉਹ ਵੀ ਕਰਵਾ ਦਿਓ ਹਾਂ ਆਓ ਆਓ ਭੱਲਾ ਸਾਹਿਬ ਆਓ ਕਿੰਨੀ ਪੇਮੈਂਟ ਆਪਣੀ ਹੈ ਬਹੁਤ ਅੱਛਾ ਪ੍ਰੋਗਰਾਮ ਸੀ ਕਿੰਨੀ ਬਣਦੀ ਪੇਮੈਂਟ ਆਪਣੀ ਵੈਸੇ ਤਾਂ ਜੀ ਜੁੱਤੀ ਤੰਗ ਤੇ ਜਵਾਈ ਲੰਘ ਸਾਰੀ ਉਮਰ ਮਤ ਮਾਰ ਲੈਂਦੇ ਆ ਤੁਸੀਂ ਜੋ ਮਰਜ਼ੀ ਦੇ ਦਿਓ ਨਹੀਂ ਨਹੀਂ ਦੇਖੋ ਸ਼ਰਮਾਉਣ ਵਾਲੀ ਗੱਲ ਨਹੀਂ ਭੱਲਾ ਸਾਹਿਬ ਜਿੰਨੀ ਪੇਮੈਂਟ ਬਣਦੀ ਹੈ ਦੱਸੋ ਨਾਲੇ ਜੇ ਤੁਸੀਂ ਲੋਕ ਸ਼ਰਮਾਉਣ ਲੱਗ ਪਏ ਤਾਂ ਕੰਮ ਕਿੱਦਾਂ ਚੱਲਣਗੇ ਅੱਛਾ ਜੀ ਇਹ ਗੱਲ ਆ ਫਿਰ 3 ਲੱਖ ਦੇ ਦਿਓ ਕੀ ਗੱਲ ਕਰ ਰਹੇ ਹੋ ਤੁਸੀਂ 3 ਲੱਖ 1 ਲੱਖ ਦੀ ਗੱਲ ਹੋਈ ਸੀ ਆਪਣੀ ਅੱਛਾ ਜੀ ਮਹਾਰਾਜ ਜੀ 1 ਲੱਖ ਸੀ ਗੀਤਾ ਨਾਲ ਬੋਰ ਕਰਨ ਦੇ ਤੇ 2 ਲੱਖ ਸੀ ਤੁਹਾਡੇ ਜੀਜੇ ਨੂੰ ਕੰਟਰੋਲ ਕਰਨ ਦੇ ਇਹ ਜੀਜਾ ਕੰਟਰੋਲ ਚਾਰਜਸ ਕੋਈ ਜ਼ਿਆਦਾ ਨਹੀਂ ਲਾ ਰਹੇ ਤੁਸੀਂ ਭਲਾ ਸਰ ਚਲੋ ਪੈਸੇ ਛੱਡੇ ਫਿਰ ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦਿਓ ਹਾਂ ਕੰਮ ਕਰ ਦਿੰਦੇ ਹਾਂ ਨੋ ਪ੍ਰੋਬਲਮ ਐਡਾ ਵੱਡਾ ਕੰਮ ਹੋ ਗਿਆ ਗੁਰੂ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ ਬੱਚੀ ਦੀ ਸ਼ਾਦੀ ਹੋ ਗਈ ਹੈ ਮਨ ਤੋਂ ਬੋਝ ਲੱਥ ਗਿਆ ਸਰ ਤੁਹਾਡੀ ਗੱਲ ਜੀਜਾ ਕੰਟਰੋਲ 'ਚ ਰਿਹਾ ਅੱਜ ਕੰਮ ਦੱਸੋ ਕੰਮ ਕੰਮ ਤਾਂ ਕਮਿਸ਼ਨਰ ਸਾਹਿਬ ਛੋਟਾ ਜਿਹਾ ਹੀ ਆ ਮੰਗਤ ਰਾਏ ਨੂੰ ਬਹਾਲ ਕਰ ਦਿਓ ਇਹ ਮੇਰੇ ਲਈ ਬਹੁਤ ਜ਼ਰੂਰੀ ਹੈ ਜ਼ਰੂਰੀ ਹੈ ਬਸ ਇਹ ਸਮਝ ਲਓ ਇਹ ਮੇਰੀ ਬੜੀ ਵੱਡੀ ਮਜਬੂਰੀ ਹੈ ਦੇਖੋ ਭੱਲਾ ਜੀ ਇੱਕ ਤਾਂ ਅੱਜ ਮੈਨੂੰ ਤੁਹਾਡੇ ਕੋਲ ਗਾਣਾ ਨਹੀਂ ਜੇ ਸਮਝ ਆਇਆ ਉਤੋਂ ਮੈਨੂੰ ਇਹ ਨਹੀਂ ਸਮਝ ਆ ਰਿਹਾ ਤੁਹਾਡੀ ਕੀ ਮਜਬੂਰੀ ਹੈ ਮੇਰੀ ਮਜਬੂਰੀ ਇਹ ਹੈ ਕਿ ਮੰਗਤ ਰਾਏ ਮੇਰਾ ਜੀਜਾ